हमदर्द टीवी देख रहे सारे दर्शकों का स्वागत है। मैं अमन मोहन लैके हाजिर हाँ प्रोग्राम हैलो पंजाब। सो दर्शको, ये प्रोग्राम असं थोड़े लिए शुरू किया। जे तुहानू किसी तरह की भी कोई मुश्किल आती है, तुसी चंगा कोई सुझाव देना चाहते हो तो स्क्रीन के उत्ते जो नंबर चल रहे हैं उस उत्ते कॉल करके दे सकते हो। जे बीते हफ्ते की गल करिए, सानू एक फोन कॉल आई सी राहत बारा यूनीवर्सिटी के किसी प्रोफेसर की। उन्होंने दस्या कि उन्होंने तनखा नहीं मिल रही। उस तो बाद अगले प्रोग्राम में सानू लगातार फोन कॉल आनिया शुरू हो गई, तो पता लग्या कि लगभग 500 अजे बंदे ने, मुलाजम ने, प्रोफेसर ते होर जिहड़े स्टाफ मैंबर उत्थे काम करते हैं उन्होंने तनखावां नहीं मिल रही। उन्होंने कईयों ने यह कहा कि सानू 3 महीने हो गए, कईयों ने दस्या कि सानू 6 महीने हो गए, तो कई का कहना सीगा कि सानू 1.5 साल तो तनखा नहीं मिली। इस करके उन्होंने काफ़ी नाराजगी पाई जा रही थी। नाल ही उन्होंने यह कहा कि राहत बारा यूनीवर्सिटी दे जिहड़े मालक ने वो इस समस्या के वाल कोई ध्यान ही नहीं दे रहे, तो कोरोना संकट के करके उन्हों का जीवन बसर करना औखा होया पै, घर के खर्चे चुकने चलाना घर बहुत औखा होया पै। सो इस मुद्दे नूं हमदर्द टीवी ने गंभीरता नाल लिया, तो पंजाब के कैबिनेट मंत्री नाल भी गलबात की। तृप्त रजिंदर सिंह बाजवा होर नाल भी गल हुई सी, बीते दिन चरणजीत सिंह चन्नी होर नाल, ते कैप्टन संदीप संधु नाल भी गल हुई सी। उस तों बाद बाजवा साहब ने कहा सीगा कि क्योंकि एडवोकेट सुनील मल्लन जी इसकी अगवाई कर रहे सन विद्यार्थियों की, तो उन्होंने सद्या सीगा कि एडवोकेट सुनील मल्लन जी तृप्त रजिंदर सिंह बाजवा जी होरों नूं मिले, तो उत्थे की गलबात हुई है, उस तो बाद जांच हुण किधर नूं चली है वाली, इस सारे मुद्दे उत्ते गलबात करांगे। सो रियात बारा यूनीवर्सिटी के जिहड़े विद्यार्थी प्रोफेसर ते होर खास तौर पर असी जिहड़े उत्थे दे अधिकारी ने, वाइस चांसलर हो गए, मालक हो गए, वह भी प्रोग्राम देख रहे होणगे। जे वह भी कोई भी अपनी गल रखना चाहते हैं तो उन्हां लई खुला सद्दा है, स्क्रीन के उत्ते नंबर चल रहे हैं उस उत्ते कॉल करके। सो इन तमाम समस्या के उत्ते चर्चा करांगे, पर साडे नाल फोन कॉल कॉलर जुड़ चुके हैं, पहला उन्होंने सुन लैने। हैलो हैलो, सो जी फोन कटिया गया। सो सुनील मल्लन जी, तुहाडा स्वागत है हमदर्द टीवी ते। नमस्कार जी, सारे दर्शकों का भी मैं धन्यवादी हाँ जी। जी जी, बड़ा प्यार दे रहे हैं सारे जी। सो सुनील मल्लन जी, क्योंकि एक वड्डा मुद्दा बन चुका है, पंजाब सरकार दी नज़रों के आ चुका है राहत बारा यूनीवर्सिटी जिहड़े जिन्हें भी इन्होंने कैंपस चल रहे हैं, सो साडे नाल फोन कॉल जुड़ चुके हैं, उन्होंने गल सुन लैंदे हां पहला। हैलो हैलो, नमस्कार सर। नमस्कार जी, कौन बोल रहे, कितों बोल रहे जी? सर राहत बारा यूनीवर्सिटी मोहाली से बोल रहे सर। जी जी, हां जी हां जी सर, दसो जी की कहना चाहते हो? सर मेरा मेरा एक सवाल था सर। जी जी सर, ये दिसंबर 2019 में मेल डिपार्टमेंट के जो HOD सर हैं डॉक्टर CP गांधी जी जी और रजिस्ट्रार सर मिस्टर बैद हैं जो डॉक्टर बैद जी जी, उन्होंने सर स्टाफ की जो इलीगल टर्मिनेशन की है सर, मुझे उसके बारे में बताना था सर आपको। बोलिए सर बोलिए, उसके बारे में। हाँ जी, हाँ जी सर बोलो जी, सुन रहे थोड़ी आवाज जी। हाँ जी सर, वो इलीगल जो टर्मिनेशन की है सर स्टाफ की ना जी, उसके बारे में करना थी सर। बोलो, बताओ क्या हुई है, मतलब कैसे हुई है वो इलीगल टर्मिनेशन? सर वो इलीगल टर्मिनेशन कर दी थी ना इन्होंने बिना बताए, वो कर दिया था इन्होंने डॉक्टर बैद ने और स्मृति गांधी सर ने। कितने इसके बारे में इन्फॉर्म करना था सर कि ये भी घटना है? किन्ना नु कड्या गया उनका नाम? कितने टीचर्स कड्डे गए, कुछ आईडिया, कोई आंकड़ा दोगे? हां जी, कितने के टीचर कड्डे गए सर, कितने टीचर यानी यहां जो भी मुलाजिम है निकाले गए? लगभग 4-5 टीचर निकाले गए सर इन्होंने। ठीक है सर, हमने मुद्दा नोट कर लिया है, ये भी अपने इस बात में एड्रेस करेंगे कि इलीगल टर्मिनेशन ना हो। धन्यवाद सर, थैंक यू। हेलो हेलो, नमस्कार जी। नमस्कार जी, कौन बोल रहे, कितों बोल रहे जी? सर जी मैं रजिंदर सर ना गल कर रहा हूं जी, नाभा तो जी। जी सर बोलो। सर मैं पटियाला कैंप्स के विच काम करता सीगा जी। जी जी सर, उत्थे मेरी 8 महीने की सैलरी है, इन्होंने ना हजे तक मेरा प्रेविडेंट फंड कटिया सीगा, मैं गरीब आदमी सी, 4 बच्चे मेरे नाल, मतलब घर दे सीगे मेंबर जिहड़े मेरे नाल सीगे जी, मैं कल्ले ही घर दे आना था जी, मतलब वो हालत इन्होंने वो भी करती, हुण तक मैंने कोई सैलरी जां मेरा प्रेविडेंट फंड भी क्लीयर नहीं किया जी। तुसी सर अपने पटियाला कैंपस च जिहड़े भी तुहाडे बंदियां ने एक व्हाट्सएप ग्रुप बनाया है, उहदे च आगू बणे हैं, काइंडली उहनां नाल मिलो, अपना क्लेम फॉर्म बनाओ भी तुसी की लैणा, एक लिखती पत्र ਉਹਨੂੰ ਸਾਈਨ ਕਰਕੇ ਸਾਡੇ ਤੱਕ ਪਹੁੰਚਾਓ, ਅਸੀਂ ਤੁਹਾਡੇ ਲਈ ਉਹ ਕਲੇਮ ਫਾਈਲ ਕਰਾਵਾਂਗੇ, ਲੈ ਕੇ ਦੇਵਾਂਗੇ ਸਰ। ਜੀ ਧੰਨਵਾਦ ਜੀ ਤੁਹਾਡਾ। ਰਾਈਟ ਸਰ, ਥੈਂਕ ਯੂ ਜੀ, ਥੈਂਕ ਯੂ ਜੀ। ਹਾਂ ਸੋ ਸੁਨੀਲ ਮੱਲਨ ਜੀ। ਜੀ ਸਰ, ਮੈਂ ਤੁਹਾਡੇ ਤੋਂ ਜ਼ਰੂਰ ਜਾਣਨਾ ਚਾਹੁੰਦਾ ਕਿ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਹੋਰਾਂ ਜੋ ਹਾਇਰ ਐਜੂਕੇਸ਼ਨ ਮਿਨਿਸਟਰ ਹੈਗੇ ਨੇ, ਉਹਨਾਂ ਦੇ ਅੰਡਰ ਆਉਂਦਾ ਮਹਿਕਮਾ, ਅੱਜ ਤੁਹਾਡੀ ਉਹਨਾਂ ਨਾਲ ਮੁਲਾਕਾਤ ਹੋਈ ਹੈ ਰਾਤ ਬਾਰਾ ਯੂਨੀਵਰਸਿਟੀ ਦੇ ਰਿਗਾਰਡਿੰਗ। ਜੀ ਸਰ। ਤੇ
ਕਿਹੋ ਜਿਹੀ ਮੁਲਾਕਾਤ ਹੋਈ, ਕੀ ਗੱਲਾਂ ਹੋਈਆਂ ਉੱਥੇ ਤੇ ਕੀ? ਮੈਂ ਪਹਿਲਾਂ ਸਭ ਤੋਂ ਪਹਿਲਾਂ ਬਾਜਵਾ ਸਰ ਦਾ ਬਹੁਤ ਬਹੁਤ ਧੰਨਵਾਦੀ ਹਾਂ। ਆਪਣਾ ਪਰਸਨਲ ਨੰਬਰ ਵੀ ਉਹਨਾਂ ਨੇ ਸਾਡੇ ਨਾਲ ਸ਼ੇਅਰ ਕੀਤਾ, ਮੈਂ ਇੱਕ ਕਾਲ ਕੀਤੀ, ਅਟੈਂਡ ਕੀਤੀ। ਅਟੈਂਡ ਕਰਨ ਤੋਂ ਬਾਅਦ ਟਾਈਮ ਦਿੱਤਾ ਕਿ ਬੇਟਾ ਸਵੇਰੇ 9 ਵਜੇ ਆ ਜਾਓ, ਅਤੇ 9 ਵਜੇ ਉਹ ਸੀਟ 'ਤੇ ਸੀ। ਜਾਂਦਿਆਂ ਸਭ ਤੋਂ ਪਹਿਲਾਂ ਅਟੈਂਡ ਕੀਤਾ, ਉਹਨਾਂ ਨੇ ਕਿਹਾ ਦੱਸੋ ਕੀ ਪ੍ਰੋਬਲਮ ਹੈ, ਅਤੇ ਉਹਨਾਂ ਨੂੰ ਯਾਦ ਸੀ ਮਾੜੀ ਜੀ। ਉਹਨਾਂ ਨੇ ਉਸੇ ਵੇਲੇ ਆਪਣੇ ਜਿਹੜੇ IAS ਨੇ ਸੈਕਟਰੀ ਸਰ ਸ਼੍ਰੀ ਰਾਹੁਲ ਭੰਡਾਰੀ ਜੀ, ਉਹਨਾਂ ਨੂੰ ਕਾਲ ਕੀਤੀ ਕਿ ਮੈਂ ਵਕੀਲ ਸਾਹਿਬ ਨੂੰ ਭੇਜ ਰਿਹਾ, ਕੁਛ ਰਿਆਤ ਬਾਰਾ ਦੇ ਰਿਲੇਟਿਡ ਕੁਛ ਇਨਫੋਰਮੇਸ਼ਨ ਹੈਗੀ ਹੈ, ਕੁਛ ਡਿਸਕ੍ਰੀਪੈਂਸਿਸ ਨੇ, ਇਹਨੂੰ ਮਤਲਬ ਕਲੋਜ਼ਲੀ ਇਹਨੂੰ ਵਾਚਿਆ ਜਾਵੇ ਅਤੇ ਦੇਖੋ ਆਪਾਂ ਕੀ ਕੁਛ ਕਰ ਸਕਦੇ ਹਾਂ, ਅਤੇ ਸੈਲਰੀਆਂ ਜਲਦੀ ਤੋਂ ਜਲਦੀ ਦਵਾਈਆਂ ਜਾਣ। ਅਤੇ ਉੱਦਾਂ ਕੋਲੋਂ ਵੀ ਅਪੁਆਇੰਟਮੈਂਟ ਉਹਨਾਂ ਨੇ ਲੈ ਕੇ ਦਿੱਤੀ, ਈਵਨ ਸਾਨੂੰ ਸੈਕਟਰੀਏਟ ਦਾ ਇਮੀਡੀਏਟ ਪਾਸ ਵਗੈਰਾ ਦੀ ਅਰੇਂਜਮੈਂਟ, ਸਾਰੀ ਫੈਸਿਲਿਟੀਆਂ ਕਰਾ ਕੇ ਅਸੀਂ ਪਹੁੰਚੇ ਉੱਥੇ, ਅਤੇ ਉਹਨਾਂ ਨੇ ਵੀ ਜਾਂਦੇ ਹਾਂ ਸਾਨੂੰ ਆਊਟ ਆਫ ਕਿਊ ਫਟਾਫਟ ਮਿਲੇ ਆ, ਅਤੇ ਅਸੀਂ ਉੱਥੇ ਜਿਹੜਾ ਵੀ ਰੀਪ੍ਰਜੈਂਟੇਸ਼ਨ ਮੇਰੇ ਕੋਲ ਪਹੁੰਚੀ ਸੀ ਇੰਪਲੋਈਜ਼ ਦੀ, ਉਹਦੇ ਪੁਆਇੰਟਸ ਬਣਾਏ ਹੋਏ ਸੀ, ਉਹ ਰੀਪ੍ਰਜੈਂਟੇਸ਼ਨ ਅਸੀਂ ਉਹ ਸਾਰੇ ਪੁਆਇੰਟਸ ਦੀ ਦਿੱਤੀ ਸੀ। ਆਲਮੋਸਟ ਲਗਭਗ ਜੀ 24 ਪੁਆਇੰਟ ਨੇ ਜਿਨ੍ਹਾਂ ਦੇ ਉੱਤੇ ਸਟਾਫ ਨੇ ਗੱਲਾਂ ਦੱਸੀਆਂ ਸੀ, ਜਿਹਦੇ ਵਿੱਚ ਬਈ ਮੇਨ ਪੁਆਇੰਟ ਕਿਹੜੇ ਨੇ? ਮੇਨ ਪੁਆਇੰਟ ਸਭ ਤੋਂ ਪਹਿਲਾਂ ਤਾਂ ਸਰ ਸੈਲਰੀਜ਼ ਦਾ ਹੀ ਹੈ। ਸੈਲਰੀਜ਼ ਦੇ 2 ਤਰ੍ਹਾਂ ਦੇ ਇੰਪਲੋਈਜ਼ ਨੇ, ਰਾਧਾ 3 ਤਰ੍ਹਾਂ ਦੇ ਮੈਂ ਕਹੂੰਗਾ। ਕੁਛ ਜਿਹੜੇ ਰਿਜ਼ਾਈਨ ਕਰ ਚੁੱਕੇ ਨੇ 2010 'ਚ, 22 ਸਾਲ ਪੁਰਾਣੀ ਆਲਮੋਸਟ ਹੈ ਇੰਸਟੀਟਿਊਸ਼ਨ ਹੈ, ਅਤੇ ਜਿਹੜੇ ਅੱਜ ਤੋਂ 10-12 ਸਾਲ ਪਹਿਲਾਂ ਰਿਜ਼ਾਈਨ ਕਰ ਚੁੱਕੇ ਸੀ। ਮੈਨੂੰ USA ਤੋਂ ਕਾਲਸ ਆਈਆਂ, ਬੈਂਗਲੋਰ ਤੋਂ, ਬੰਬੇ ਤੋਂ, ਪੁਣੇ ਤੋਂ, ਅਲੱਗ ਅਲੱਗ ਕੰਟਰੀਜ਼ ਤੋਂ ਕਾਲ ਆਈਆਂ ਕਿ ਸਰ ਮੇਰੀ 6 ਮਹੀਨੇ ਦੀ ਪੈਂਡਿੰਗ ਹੈ, ਮੇਰੀ 7 ਮਹੀਨੇ ਦੀ ਪੈਂਡਿੰਗ ਹੈ, ਮੇਰੀ ਇੰਨੀ ਪੈਂਡਿੰਗ ਹੈ, ਅਤੇ ਉਹਨਾਂ ਸਾਰਿਆਂ ਨੇ ਹੁਣ ਆਪਣੇ ਕਲੇਮ ਫਾਰਮ ਬਣਾ ਕੇ ਭੇਜੇ ਨੇ। ਤੋ ਇੱਕ ਰਿਜ਼ਾਈਨ ਜਿਹੜੇ ਕਰਕੇ ਜਾ ਚੁੱਕੇ ਉਹਨਾਂ ਦੀਆਂ ਸੈਲਰੀਜ਼ ਨੇ, ਉਹਨਾਂ ਦੀ ਕੋਈ ਗ੍ਰੈਚੁਟੀ ਜਾਂ ਫੰਡ ਜਾਂ ਬਾਕੀ ਚੀਜ਼ਾਂ ਨੇ ਜੀ। ਇੱਕ ਜਿਹੜੇ ਇਸ ਵੇਲੇ ਐਕਸਪੈਲਡ ਜਾਂ ਟਰਮੀਨੇਟਿਡ ਕੈਂਡੀਡੇਟਸ ਨੇ ਜਾਂ ਜਿਹੜੇ ਅੰਡਰ ਪ੍ਰੋਸੈਸ ਆਫ ਟਰਮੀਨੇਸ਼ਨ ਹੈ, ਅਤੇ ਉਹ ਬੰਦੇ ਨੇ, ਔਰ ਕੁਛ ਜਿਹੜੇ ਮਤਲਬ ਵਲੰਟੀਅਰਸ ਸਾਹਮਣੇ ਆਏ ਨੇ ਉਹਨਾਂ ਨੇ ਰਲ ਕੇ ਆ। ਅੱਛਾ, ਹੋਰ ਮਜ਼ੇਦਾਰ ਗੱਲ ਸਰ ਮੈਂ ਦੱਸ ਦਿੰਦਾ ਕਿ ਮੈਨੂੰ ਕੁਛ ਇਹੋ ਜਿਹੇ ਇੰਪਲੋਈਜ਼ ਦੇ ਵੀ ਫੋਨ ਆਏ ਨੇ ਜਿਹੜੇ ਐਗਜ਼ਿਸਟਿੰਗ ਹੈ ਜੀ, ਪਰ ਉਹ ਇੰਨਾ ਕੁ ਡਰੇ ਹੋਏ ਨੇ, ਕਹਿੰਦੇ ਕਿ ਸਾਨੂੰ ਵੀ ਥ੍ਰੈਟ ਆ ਰਿਹਾ ਸਰ ਕਿ ਜੇ ਅਸੀਂ ਵੀ ਵਿੱਚ ਆਏ ਤਾਂ ਸਾਨੂੰ ਦਿੱਕਤ ਹੋ ਜਾਏਗੀ। ਔਰ ਮੈਂ ਸਭ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਸ ਬੰਦੇ ਦਾ ਸਾਡੇ ਤੱਕ ਕਲੇਮ ਫਾਰਮ ਆਏਗਾ, ਜਿਸ ਬੰਦੇ ਦੀ ਸਾਡੇ ਤੱਕ ਅਥਾਰਟੀ ਲੈਟਰ ਆਏਗੀ, ਅਸੀਂ ਸਿਰਫ ਉਸ ਬੰਦੇ ਦੀ ਪ੍ਰੋਸੈਸਿੰਗ ਕਰਨੀ ਹੈ। ਇਹਦੇ ਵਿੱਚ ਸੈਲਰੀਜ਼ ਦਾ ਇਸ਼ੂ ਆ ਗਿਆ ਜੀ। ਈਵਨ ਉਹਨਾਂ ਨੇ ਇਹ ਕਿਹਾ ਕਿ 4,000 ਰੁਪਇਆ, 5,000 ਰੁਪਇਆ ਸਟੂਡੈਂਟਸ ਕੋਲੋਂ ਸਿਕਿਉਰਿਟੀ ਵੀ ਲਿੱਤੀ ਹੋਈ ਹੈ। ਠੀਕ ਹੈ ਜੀ ਸਰ, ਜੇ 4,000 ਰੁਪਇਆ ਸਿਕਿਉਰਿਟੀ ਲਿੱਤੀ ਹੈ ਅਤੇ ਜੇ 20,000 ਬੱਚਾ ਵੀ ਜੇ ਪੜ੍ਹਦਾ ਹੋਵੇ ਜਾਂ 50,000 ਬੱਚੇ ਦੀ ਸਿਕਿਉਰਿਟੀ ਹੋਵੇ, ਤਾਂ ਤੁਸੀਂ ਹਿਸਾਬ ਲਾ ਲਓ 20 ਕਰੋੜ ਰੁਪਇਆ ਵੀ ਸਪੇਅਰ ਇਹਨਾਂ ਕੋਲ ਪਿਆ ਜਿਹੜਾ ਬੱਚਿਆਂ ਨੇ ਅਜੇ ਤੱਕ ਕਲੇਮ ਹੀ ਨਹੀਂ ਕੀਤਾ। ਠੀਕ ਹੈ ਜੀ, ਉਹ ਪੈਸਾ ਵੀ ਇਹਨਾਂ ਕੋਲ ਹੋਣਾ ਚਾਹੀਦਾ। ESI ਅਤੇ PF ਕਈ ਕੈਂਡੀਡੇਟਸ ਦਾ ਇਹਨਾਂ ਨੇ ਕੱਟਿਆ ਹੀ ਨਹੀਂ ਹੈ। ESI PF ਦਾ ਬੜਾ ਸਿੰਪਲ ਰੂਲ ਹੈ ਕਿ 20 ਤੋਂ ਵੱਧ ਇੰਪਲੋਈ ਹੈ ਤਾਂ ਕੱਟਣਾ ਪੈਂਦਾ, ਅਤੇ 6,000 ਇੰਪਲੋਈ ਹੈ ਇਸ ਪੂਰੇ ਇੰਸਟੀਟਿਊਸ਼ਨ 'ਚ, ਉਹਦੇ ਵਾਸਤੇ ਉਹ ਡਿਪਾਰਟਮੈਂਟ। ਫੋਨ ਆ ਗਿਆ ਸਰ, ਪਹਿਲਾਂ ਫੋਨ ਲੈ ਲਈਏ ਮੇਰੇ ਖਿਆਲ। ਬਿਲਕੁਲ ਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਜੀ? ਮੈਂ ਦਿਆਲ ਸਿੰਘ ਬੋਲ ਰਿਹਾ ਜੀ, ਸਾਹਿਬਾ ਤੋਂ ਜੀ। ਹਾਂਜੀ ਹਾਂਜੀ, ਦੱਸੋ ਜੀ। ਮੈਂ ਇੱਕ ਟਿਕਟ ਬੁੱਕ ਕਰਾਈ ਸੀ ਪਹਿਲਾਂ, ਪਹਿਲੀ ਪ੍ਰਿਆਲੀ ਦੀ, ਫਿਰ 18 ਮਾਰਚ ਦੀ ਹੋਈ ਸੀ, ਅਤੇ ਉਦੋਂ ਸਾਰੀਆਂ ਸਰ ਟਿਕਟ ਵਾਲਾ ਅੱਜ ਸਾਡਾ ਮਸਲਾ ਨਹੀਂ ਗਾ ਜੀ। ਟਿਕਟ ਵਾਲਾ ਤੁਸੀਂ ਸਵੇਰੇ ਕਾਲ ਕਰਿਓ, ਸਵੇਰੇ 6:30 ਜਿਹੜਾ ਭਾਰਤ ਦੇ ਸਮੇਂ ਮੁਤਾਬਕ ਚੱਲਦਾ, ਅਤੇ ਆਈ ਥਿੰਕ ਕੈਨੇਡਾ ਦੇ ਸਮੇਂ ਮੁਤਾਬਕ ਚੱਲੂਗਾ ਪ੍ਰੋਗਰਾਮ ਇਹ ਰਾਤ 9 ਵਜੇ, ਤੁਸੀਂ ਉਸ ਵਿੱਚ ਕਰਿਓ। ਅੱਜ ਸਾਡਾ ਟੋਪਿਕ ਕੁਛ ਹੋਰ ਚੱਲ ਰਿਹਾ। ਥੈਂਕ ਯੂ ਜੀ, ਆਪਣੀ ਗੱਲ ਆਪਣੀ ਗੱਲ ਵਿੱਚ ਸੀ ਅਤੇ ਹੈਲੋ ਹੈਲੋ ਸਰ, ਇਹ ਕੀ ਕਰਦੇ ਆ ਕਿ MD ਸਰ ਨੂੰ ਬੋਲੋ ਤਾਂ ਇਹ ਕਹਿ ਦਿੰਦੇ ਆ ਕਿ ਠੀਕ ਹੈ ਅਸੀਂ ਦੇ ਦੇਵਾਂਗੇ ਸੈਲਰੀ, ਤੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਸਰ ਪ੍ਰੈਗਨੈਂਸੀ ਚ ਬਹੁਤ ਵਾਰ ਚੱਕਰ ਕਟਵਾਇਆ, ਬਟ ਮੈਨੂੰ ਹਾਲੇ ਤੱਕ ਨਹੀਂ ਪਤਾ ਕਿ ਮੈਨੂੰ ਕਦੋਂ ਸੈਲਰੀ ਮਿਲੇਗੀ। ਹਾਂਜੀ, ਪੂਰੀ ਮਿਲੀ ਹੈ, ਜਿੰਨੀ ਇਹਨਾਂ ਨੇ ਮੈਨੂੰ ਦਿੱਤੀ ਹੋਈ ਸੀਗੀ ਉਸ ਹਿਸਾਬ ਨਾਲ ਤਾਂ ਸਾਰੀ ਦਿੱਤੀ ਹੈ ਇਹਨਾਂ ਨੇ ਮੈਨੂੰ। ਠੀਕ ਹੈ ਮੈਡਮ, ਇਹਦੇ ਵਿੱਚ ਸਾਡੀ ਰਿਕੁਐਸਟ ਹੈ ਕਿ ਤੁਸੀਂ ਆਪਣਾ ਜਿਹੜਾ ਵੀ ਕਲੇਮ ਹੈ ਬਣਾਓ, ਤੇ ਸਕਰੀਨ ਤੇ ਮੇਰਾ ਨੰਬਰ ਵੀ ਆ ਰਿਹਾ, ਮੇਰੇ ਕੋਲ ਈਮੇਲ ID ਲੈ ਲੈਣਾ, ਉੱਥੇ ਕਲੇਮ ਭੇਜੋ ਆਪਣਾ। ਤੇ ਪਟਿਆਲਾ 'ਚ ਹੋਰ ਵੀ ਕੁਛ ਇੰਪਲੋਈਜ਼ ਜੁੜੇ ਨੇ ਸਾਡੇ ਨਾਲ, ਉਹਨਾਂ ਨਾਲ ਰਾਬਤਾ ਕਾਇਮ ਕਰੋ, ਅਤੇ ਪ੍ਰੋਪਰ ਤਰੀਕੇ ਨਾਲ ਆਪਾਂ ਚੱਲ ਕੇ ਆਪਾਂ ਆਪਣਾ ਕਲੇਮ ਪਾਉਂਦੇ ਹਾਂ। ਔਰ ਹੁਣੇ ਸਾਡਾ ਪ੍ਰੋਗਰਾਮ ਦੇਖਦੇ ਰਹੋ, ਅਸੀਂ ਤੁਹਾਨੂੰ ਪੂਰਾ ਪ੍ਰੋਸੀਜਰ ਸਮਝਾਉਂਦੇ ਹਾਂ
कि हाउ वी आर मूविंग। देखो वी आर नॉट अगेंस्ट एनीवन जी, असी एक न्यूट्रल प्लेटफॉर्म से बैठे हाँ, हर एक नूं मौका दिता जाए अपनी गल रखन दा, पर प्लेटफॉर्म बहुत वड्डा है, ये जनता की अदालत च आप बैठे हाँ, इसलिए असी भी जवाब दे हां, तुसी भी जवाब दो, तो रात बारह भी जवाब दे, आप मिल के अपनी गल नूं एड्रैस करना है। साड़ी अज सरकार तक गल पहुंची है, इस गल का मसला का हल होएगा, यह श्योरिटी है जी। आप सर गल कर रहे सी क्लेम दे दर्शक खोज रहे, हेलो जी, हेलो हेलो, सत श्री अकाल जी, कौन बोल रहे, कितों बोल रहे जी? हाँ जी सत श्री अकाल जी, अनुशी बोल रही हूं मैं, हुशियारपुर कैंपस तो रात बारह। हाँ जी हाँ जी हाँ जी, दसो जी प्रॉब्लम। हाँ जी लाइव है क्या ना, तो आप शो से मतलब गल कर सकते? हाँ जी हाँ जी बिल्कुल, लाइव से ही गल कर रहे हो। हाँ जी हेलो जी, मैम बोलो जी, अपनी समस्या दसो जी, की कहना चाहते हो? हाँ जी सर, मैं मैटरनिटी लीव लिए अप्लाई किया था, तो मैंने उन्होंने पोस्ट किया कि तुम रिजाइन दे दो, तो मेरी 8 months की सैलरी पेंडिंग है, तो मैं बार बार कॉल कर रही हूँ, मेरा फोन नहीं करते, मैसेजेस का भी रिप्लाई नहीं करते। तुसी इत्थे असिस्टेंट प्रोफेसर हो? नहीं मैं आईएलटीएस डिपार्टमेंट ਦੇ ਵਿੱਚ ਸੀਗੀ ਤੇ ਮੈਂ ਆਈਐਲਟੀਐਸ ਸੈਟ ਸੀਗੀ ਉੱਥੇ। ਅੱਛਾ ਜੀ, ਹੁਸ਼ਿਆਰਪੁਰ ਕੈਂਪਸ ਵਿੱਚ। ਸੈਲਰੀ ਤੁਹਾਨੂੰ ਕਿੰਨੇ ਸਮੇਂ ਤੋਂ ਦਿੱਤੀ ਇਹਨਾਂ ਨੇ? 8 ਮਹੀਨੇ। ਮੇਰੀ ਸੈਲਰੀ 2017 ਦੀ ਵੀ ਪੈਂਡਿੰਗ ਆ, 2018 ਦੀ ਵੀ ਪੈਂਡਿੰਗ ਆ, ਤੇ 19 ਦੀ ਪੈਂਡਿੰਗ। ਤੁਹਾਨੂੰ ਤਨਖਾਹ ਨਹੀਂ ਮਿਲ ਰਹੀ ਸੀ, ਤੁਸੀਂ ਫਿਰ ਇੰਨਾ ਸਮਾਂ ਇੱਥੇ ਕੰਮ ਕਿਉਂ ਕਰਦੇ ਰਹੇ? ਜ਼ਰੂਰ ਤੁਹਾਡੀ ਮਦਦ ਕਰਾਂਗੇ ਜੀ। ਧੰਨਵਾਦ ਜੀ ਤੁਹਾਡਾ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਜੀ? ਹਾਂਜੀ ਮੈਂ ਭਾਜੀ, ਮੈਂ ਕੈਨੇਡਾ ਤੋਂ ਬੋਲਦੀ ਹਾਂ। ਬਰਾੜ ਭਾਜੀ ਬੋਲਦੇ? ਮੈਂ ਅਮਨ ਮੋਹਨ ਬੋਲ ਰਿਹਾ ਮੈਮ। ਬੁਲਾ ਸਕਦੇ ਆ? ਨਹੀਂ, ਦੋਤੀ ਤੁਹਾਡੀ ਇੰਡੀਆ ਚ ਹੈ ਤੇ ਉਹਦੇ ਮਾਂ ਬਾਪ? ਉਹਦਾ ਡੈਡੀ ਤਾਂ ਹੈ ਨੀਗਾ, ਤੇ ਮੇਰੀ ਬੇਟੀ ਦਾ ਵੱਡੀ ਆ ਤਾਂ ਵੀਜ਼ਾ ਲੱਗੀ, ਉਹ ਤਾਂ ਆ ਕੇ ਮੁੜ ਗਈ ਸੀ। ਇਹਦੀ ਵੱਡੀ ਕੁੜੀ ਆ ਮੇਰੀ ਦੋਤੀ, ਦੋਤੀਆਂ ਨਾ ਮੇਰੀਆਂ ਇੰਡੀਆ ਵਾਂ ਮੁੜ ਗਈ ਜੀ ਜੀ। ਤੇ ਉਹ ਹਾਂਜੀ, ਉਹ ਭਾਜੀ ਮੈਂ ਡਾਕਟਰ ਕੀਤੀ ਹੋਈ ਆ ਵੱਡੀ। ਮੈਡਮ ਇਹਨਾਂ ਟੌਪਿਕ ਥੋੜਾ ਜਿਹਾ ਸਾਡਾ ਚੇਂਜ ਹੈਗਾ, ਤੁਸੀਂ ਨਾ ਮੈਡਮ ਮੇਰਾ ਨੰਬਰ ਥੱਲੇ ਆ ਰਿਹਾ ਐਡਵੋਕੇਟ ਦੇ ਨੀਚੇ, ਤੁਸੀਂ ਮੈਨੂੰ 9:30 ਰਾਤ ਦੇ ਹਿਸਾਬ ਨਾਲ ਇੰਡੀਆ 'ਚ ਫੋਨ ਕਰ ਲਿਓ, ਮੈਂ ਤੁਹਾਨੂੰ ਅਡੋਪਸ਼ਨ ਐਕਟ ਤੇ ਬੱਚਾ ਕਿਵੇਂ ਲਿਜਾ ਸਕਦੇ ਆ ਉਹਦੇ 'ਤੇ ਸਾਰੀ ਗਾਈਡੈਂਸ ਦੇ ਦੂੰਗਾ ਜੀ। ਜੀ ਧੰਨਵਾਦ ਜੀ। ਹੈਲੋ ਹੈਲੋ, ਆਪਣੀ ਗੱਲ ਚੱਲਦੀ ਪਈ ਸੀ ਕਿ ਫਿਰ ਇੰਪਲੋਈਜ਼ ਨੇ ਵੀ ਲਿਖਿਆ ਕਿ ਗ੍ਰੈਚੁਟੀ ਤੇ ਕੋਈ ਕਲੈਰਿਟੀ ਨਹੀਂ ਗੀ ਕਿ ਗ੍ਰੈਚੁਟੀ ਸਾਨੂੰ ਮਿਲਣੀ ਹੈ ਕਿ ਨਹੀਂ ਮਿਲਣੀ। ਇਹਦੇ 'ਚ ਮੈਂ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਜਿਹੜਾ ਗ੍ਰੈਚੁਟੀ ਦੇ ਉੱਤੇ ਲਾਅ ਹੈ, ਆਨਰੇਬਲ ਸੁਪਰੀਮ ਕੋਰਟ ਨੇ ਇੱਕ ਜੱਜਮੈਂਟ ਆਈ ਸੀ ਬਿਰਲਾ ਇੰਸਟੀਚਿਊਟ ਆਫ ਟੈਕਨੋਲੋਜੀ ਵਰਸਿਸ ਸਟੇਟ ਆਫ ਝਾਰਖੰਡ ਐਂਡ ਅਦਰਸ ਜੀ ਜੀ, ਦੈਟ ਦਾ ਪੇਮੈਂਟ ਆਫ ਗ੍ਰੈਚੁਟੀ ਐਕਟ ਸ਼ੈਲ ਆਲਸੋ ਬੀ ਐਕਸਟੈਂਡਿਡ ਟੂ ਦਾ ਟੀਚਰਸ ਫਰੋਮ 3/4/1997 ਜੀ ਜੀ। ਯਾਨੀ ਕਿ ਆਨਰੇਬਲ ਸੁਪਰੀਮ ਕੋਰਟ ਨੇ ਕਿਹਾ ਸੀ ਵੀ 3/4/1997 ਤੋਂ ਜਿਹੜੀ ਗ੍ਰੈਚੁਟੀ ਆ ਉਹਦੇ ਵਿੱਚ ਟੀਚਰਸ ਵੀ ਫਾਲ ਕਰਨਗੇ। ਫਿਰ ਇੱਕ ਹੋਰ ਜੱਜਮੈਂਟ ਆਈ ਸੀ, ਉਹਦੇ ਵਿੱਚ ਪਾਰਲੀਮੈਂਟ ਅਮੈਂਡਮੈਂਟ ਹੋਈ ਸੀ, ਕਹਿੰਦੇ ਅਹਿਮਦਾਬਾਦ ਪ੍ਰਾਈਵੇਟ ਪ੍ਰਾਈਮਰੀ ਟੀਚਰ ਐਸੋਸੀਏਸ਼ਨ ਵਰਸਿਸ ਐਡਮਿਨਿਸਟ੍ਰੇਟਿਵ ਆਫੀਸਰਸ ਐਟਸੈਟਰਾ, ਪਾਰਲੀਮੈਂਟ ਅਮੈਂਡਡ ਦਾ ਡੈਫੀਨੇਸ਼ਨ ਆਫ ਇੰਪਲੋਈ, ਜਿਹੜੀ ਇੰਪਲੋਈ ਦੀ ਡੈਫੀਨੇਸ਼ਨ ਹੈ ਅੰਡਰ ਸੈਕਸ਼ਨ 2E ਆਫ ਦੀ ਪੇਮੈਂਟ ਆਫ ਗ੍ਰੈਚੁਟੀ ਐਕਟ ਐਕਟ, ਜਿਹਦੀ ਕਿ ਅਮੈਂਡਮੈਂਟ ਹੋਈ ਐਕਟ ਨੰਬਰ 47 ਆਫ 2009 ਵਿਦ ਰੈਟਰੋਸਪੈਕਟਿਵ ਇਫੈਕਟ ਫਰੋਮ 3/4/97। ਯਾਨੀ ਕਿ ਜਿਹੜੀ ਪਾਰਲੀਮੈਂਟ ਨੇ ਵੀ ਅਮੈਂਡਮੈਂਟ ਕੀਤੀ ਸੀ 2009 ਚ, ਉਹਨਾਂ ਨੇ ਕਿਹਾ ਜਿਹੜੇ ਇੰਪਲੋਈ 1997 ਤੋਂ ਹੈਗੇ ਨੇ ਉਹਨਾਂ ਸਾਰਿਆਂ ਨੂੰ ਇਹ ਗ੍ਰੈਚੁਟੀ ਦਾ ਬੈਨੀਫਿਟ ਮਿਲੇਗਾ। ਫਿਰ ਕਲਕੱਤਾ ਵਿੱਚ, ਕਲਕੱਤਾ ਦਾ ਇੱਕ ਕੇਸ ਸੀ, ਆਨਰੇਬਲ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਐਸਸੀ ਹੈਲਡ ਦੈਟ ਗ੍ਰੈਚੁਟੀ ਇਜ਼ ਏ ਰਿਵਾਰਡ ਆਫ ਗੁੱਡ ਐਂਡ ਐਫੀਸ਼ੀਐਂਟ ਐਂਡ ਫੇਥਫੁਲ ਸਰਵਿਸ ਰੈਂਡਰਡ ਫੋਰ ਦੀ ਕੰਸੀਡਰੇਬਲ ਪੀਰੀਅਡ। ਮੀਨਸ ਜਿੰਨੇ ਟੀਚਰਸ ਵੀ ਨੇ ਜਾਂ ਜਿੰਨੇ ਹੋਰ ਇੰਪਲੋਈਜ਼ ਨੇ ਗ੍ਰੈਚੁਟੀ ਐਕਟ ਮੁਤਾਬਕ ਇਹਦੇ 'ਚ ਫਾਲ ਕਰਦੇ ਨੇ ਜੀ ਜੀ, ਹੁਣ ਉਹ ਰਿਆਤ ਬਾਰਾਂ ਨੇ ਦਿੱਤੀ ਹੈ ਨਹੀਂ ਦਿੱਤੀ ਇਜ਼ ਏ ਸਰ ਆਪਣੀ ਗੱਲਬਾਤ ਜਾਰੀ ਰਹੇਗੀ ਜੀ ਸਰ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਜੀ? ਹਾਂ ਜੀ, ਮੈਂ ਰਿਆਤ ਬਾਰਾਂ ਦੀ ਅਸਿਸਟੈਂਟ ਪ੍ਰੋਫੈਸਰ ਗੱਲ ਕਰ ਰਹੀ ਹਾਂ। ਨਾਮ ਦੱਸੋ ਜੀ ਆਪਣਾ। ਹਾਂ ਜੀ, ਮੇਰਾ ਨਾਮ ਨੇਹਾ ਹੈ। ਹਾਂ ਜੀ ਨੇਹਾ ਜੀ,
हां जी मैं कहना चाहती हूं जिवें असि सारेयां ने सुनील मिलन जी नाल अपना एक ग्रुप ऐड कीता सारेयां नूं सारेयां ने अपनी प्रॉब्लम दसी है ठीक है जी इस दे जा मतलब जो भी चल रहा है बहुत वधिया चल रहा है ठीक है इस दे रिगार्डिंग कल मैनेजमेंट ने सारे जेडे डिमोट कीते सी एचओडी सारे बुलाए ने ठीक है जी उन्हां नूं बुला के ये कहा जेडे छड्ड गए आपां उन्हां नूं उन्हां दी वी विद इंटरेस्ट सैलरी दे दांगे सारा कुछ कर दांगे है ना जी ते एवें दा कुछ होण दा वाला है नहीं ये तो सानूं पता है ठीक है जी बट उन्हां नूं यही कहा गया कि तुसीं एडमिशन करो पेपर दो ठीक है क्योंकि साडी डेडलाइन निकल चुकी है 10 तरीक की कि असीं फाइनल पेपर सबमिट करवाने सीगे देखो असि घर चलाना कि बहुत वे बैंक बैलेंस नहीं चल रहे ने तनखावा परेशान करने वाली है की हाले एक होर आई थिंक रात बारा यूनिवर्सिटी होर नवी बनवा दी 1500 करोड़ श्रोता ने पहला भी दसिया कि हुण सानू कहिंदे पए कि एचओडीज़ नूं बुला के कि असी पैसे देना चाहुंदे आ रब करे गल सच्ची होवे आपां लड़ाई च ना पईए जे सानू प्यार नाल पैसे मिलदे होण इंस्टीट्यूशन चलाना है जॉब करनी है अज इन्हां नाल करोगे कल किते होर करोगे मतलब हर चीज देखांगे जे इमानदारी नाल पैसे आ रहे ने Sir, I'm speaking from Hyderabad. I'm a faculty member of the Hyderabad University. जी ठीक है जी. Sir, इसे हमदर्द की है ना? Yes, sir. You are speaking live. Live पहुंच पहुंच कर रहे हो तो सी.
हाँ सर, एक्चुअली नो सर, आई डिडंट गेट द सैलरी फ्रॉम लास्ट जनवरी एंड ड्यू टू लॉकडाउन आई वाज स्टेड टिल लास्ट वीक इन चंडीगढ़. नहीं, जनवरी 2020 और जनवरी 2019 यू आर टॉकिंग अबाउट. आई एम वर्किंग फ्रॉम अगस्त 2019. ओके, एंड यू I didn't get the salary from January 2020. Okay, January 2022 till date, you can say. Yeah, till date. And I was staying in a room in Chandigarh. Okay. During the lockdown time also. Okay. My parents are dependent on, I just informed the management, even though they didn't help me during their lockdown time also. Now I suggest you just raise your claim. You make a claim. Email them and kindly mark CC to me, right? Okay. So okay. You have my contact number down on the screen on my under my photograph. Contact me after 9 o'clock today or tomorrow morning at 10 o'clock. I'll suggest you the way. We'll go in a good way, and I'm hopeful we'll get all the salaries of all the faculties or support staff. We are under the process. Thank you very much for calling. ਸੋ ਮੈਂ ਤੁਹਾਡੇ ਤੋਂ ਅੱਜ ਇਹ ਜਾਣਨਾ ਚਾਹੁੰਦਾ ਕਿ ਤੁਸੀਂ ਪੁਆਇੰਟਸ ਦੱਸ ਦਿੱਤੇ ਕਾਫੀ, ਤੇ ਬਾਜਵਾ ਸਾਹਿਬ ਨਾਲ ਜਦੋਂ ਤੁਹਾਡੀ ਬੈਠਕ ਹੋਈ ਉਹਨਾਂ ਨੇ ਕੀ ਕਿਹਾ ਤੇ ਉਸ ਤੋਂ ਬਾਅਦ ਅੱਗੇ ਤੁਹਾਡਾ ਕੀ ਹੋਇਆ? ਸੋ ਉਸ ਤੋਂ ਪਹਿਲਾਂ ਬਾਜਵਾ ਲੈ ਲੈਣੇ ਜੀ ਆਪਾਂ ਬਾਜਵਾ ਸਰ ਤੇ ਫੋਨ ਕਾਲ ਲੈ ਲਈਏ ਕਾਲ ਲਈਏ ਸਰ. ਹੈਲੋ ਸਪੋਰਟ ਸਰ. ਹੈਲੋ, ਸਤਿ ਸ਼੍ਰੀ ਅਕਾਲ ਜੀ. ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਜੀ? ਮੈਂ ਮਨਜੀਤ ਬੋਲ ਰਹੀ ਹਾਂ, ਰਿਆਤ ਬਾਰਾ ਪਟਿਆਲਾ ਕੈਂਪ. ਹਾਂਜੀ ਜੀ, ਮੈਂ ਬੋਲੋ ਜੀ. ਹਾਂਜੀ ਸਰ, ਐਕਚੁਅਲੀ ਮੇਰਾ ਮੈਂ ਨਾ ਇਹਨਾਂ ਦੇ ਕੰਪਲੇਨ ਵਿੱਚ ਸੀ ਲੇਬਰ ਕੋਰਟ ਵਿੱਚ. ਹਾਂਜੀ, ਕੰਪਲੇਟ ਲੇਬਰ ਕੋਰਟ ਹੀ ਕੀਤੀ ਤੁਸੀਂ? ਹਾਂ ਹਾਂਜੀ ਸਰ. ਸਰ ਮੇਰਾ 6 ਮੰਥਸ ਮੈਂ ਉੱਥੇ ਜੌਬ ਕੀਤੀ, 1 ਮੰਥ ਦੀ ਮੈਨੂੰ ਸੈਲਰੀ ਹੈ. ਸਰ ਮੈਂ 2 ਵਾਰ ਜੰਮੂ ਕਸ਼ਮੀਰ ਐਂਡ ਪ੍ਰੋਮੋਸ਼ਨਿਕ ਜੰਮੂ ਕਸ਼ਮੀਰ ਗਈ ਸੀਗੀ. ਅੱਛਾ ਜੀ. ਤੇ ਹਾਂਜੀ, ਤੇ ਸਰ ਮੇਰਾ ਮਤਲਬ ਕਿ ਪੀਐਡੀਏ ਵਿੱਚ ਹੈ ਨਾ, ਇਹਨਾਂ ਨੇ ਪੀਐਡੀਏ ਵਿੱਚ ਤੇ ਨਾ ਹੀ ਸਰ ਮੇਰੀ 6-5 ਮੰਥ ਦੀ ਸੈਲਰੀ. ਜਿੱਥੋਂ ਤੱਕ ਮੈਨੂੰ ਖਿਆਲ ਹੈ ਤੁਹਾਡੀ ਮੇਰੀ ਗੱਲ ਹੋਈ ਸੀ, ਤੁਸੀਂ ਮੈਨੂੰ ਦੱਸਿਆ 42,000 ਰੁਪਏ ਤੁਹਾਡਾ ਟੀਐਡੀਏ ਪੈਂਡਿੰਗ ਹੈ ਤੇ ਪਲੱਸ 5 ਜਾਂ 6 ਮਹੀਨੇ ਦੀ ਤੁਹਾਡੀ ਸੈਲਰੀ ਵੀ ਪੈਂਡਿੰਗ ਹੈ. ਹਾਂਜੀ ਬਿਲਕੁਲ ਸਰ. ਹਾਂਜੀ, ਕੋਈ ਗੱਲ ਨਹੀਂ ਮੈਡਮ, ਆਪਾਂ ਤੁਹਾਡੇ ਨਾਲ ਆ, ਇਹ ਕੰਮ ਕਰਾ ਰਹੇ ਆ, ਧੀਰੇ ਧੀਰੇ ਇਹਨੂੰ ਵਧੀਆ ਰੂਪ ਦੇਵਾਂਗੇ ਔਰ ਕੋਸ਼ਿਸ਼ ਕਰਾਂਗੇ ਲੜਾਈ ਤੋਂ ਬਿਨਾ ਕੋਈ ਹੱਲ ਨਿਕਲੇ, ਸਭ ਨੂੰ ਸਭ ਦੇ ਪੈਸੇ ਮਿਲਣ. ਥੈਂਕ ਯੂ. ਥੈਂਕ ਯੂ ਮੈਮ. ਹੈਲੋ ਹੈਲੋ, ਦੇਖੋ ਇੱਕ ਲੇਡੀ ਜੰਮੂ ਕਸ਼ਮੀਰ ਜਾਂਦੀ ਹੈ. ਫੋਨ ਕਾਲਸ ਆ ਰਹੀਆਂ ਆਪਾਂ ਨੂੰ ਜੀ, ਕੱਟ ਗਈ. ਇਹਨਾਂ ਦੇ ਸਵਾਲ ਸੁਣ ਲੈਣੇ, ਉਸ ਤੋਂ ਬਾਅਦ ਆਪਾਂ ਪੂਰੇ ਆਪਾਂ ਨਾਲ ਨਾਲ ਚੱਲੇ ਜਾਂਦੇ ਜੀ. ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ. ਕੌਣ ਬੋਲ ਰਹੇ ਤੋਂ ਬੋਲ ਰਹੇ ਜੀ? ਮੈਂ ਰਿਆਤ ਬਾਰਾ ਤੋਂ ਬੋਲ ਰਹੀ ਹਾਂ ਸਰ. ਜੀ ਜੀ ਬੋਲੋ ਮੈਮ. ਹਾਂਜੀ ਸਰ, ਮੇਰਾ ਨਾ ਇੱਕ ਕੁਐਸਚਨ ਹੈ. ਐਕਚੁਅਲੀ ਅਸੀਂ ਨਾ ਥੋੜੀਆਂ ਕੰਪਲੇਂਟਸ ਲਾਂਚ ਕੀਤੀਆਂ ਸੀਗੀਆਂ ਰਿਆਤ ਬਾਰਾ ਦੇ ਅਗੇਂਸਟ, ਏਐਲਸੀ ਦੇ ਆਫਿਸ, ਡੀਸੀ ਆਫਿਸ ਔਰ ਐਸਡੀਐਮ ਆਫਿਸ. ਜੀ ਜੀ ਜੀ. ਤੇ ਉਸ ਤੋਂ ਬਾਅਦ ਸਾਨੂੰ ਇਹ ਸੁਣਨ ਨੂੰ ਮਿਲ ਰਿਹਾ ਕਿ ਮਿਸਟਰ ਬਾਰਾ ਕਹਿ ਰਿਹਾ ਕਿ ਜਿਹੜੇ ਲੋਕ ਸਾਡੇ ਅਗੇਂਸਟ ਕੰਪਲੇਂਟ ਲਾਂਚ ਕਰਕੇ ਆਏ ਹੈ ਨਾ ਜੀ, ਇਹਨਾਂ ਨੂੰ ਮੇਰੀ ਗੱਲ ਹੋ ਗਈ ਹੈ, ਏਐਲਸੀ ਨਾਲ ਵੀ ਗੱਲ ਹੋ ਗਈ ਹੈ, ਡੀਸੀ ਨਾਲ ਵੀ ਗੱਲ ਹੋ ਗਈ ਹੈ, ਅਗਰ ਇਹ ਦੁਬਾਰਾ ਜਾਣਗੇ ਤਾਂ ਇਹ ਇਹਨਾਂ ਨੂੰ ਕੋਈ ਅੰਦਰ ਵੜਨ ਨਹੀਂ ਦਊਗਾ ਆਫਿਸ ਤੇ. ਮੈਡਮ ਇੱਕ ਇਹਨਾਂ ਨੂੰ ਤਾਂ ਤੱਕੇ ਮਾਰ ਕੇ ਛੱਡਿਆ ਜਾਏਗਾ. ਕੋਈ ਗੱਲ ਨਹੀਂ ਮੈਡਮ, ਮੈਂ ਇੱਕ ਵੈਸੇ ਲਾਅ ਦੱਸਣ ਲੱਗਾ. ਜਿਹੜਾ ਤੇ ਲੇਬਰ ਰਿਲੇਟਡ ਕੇਸ ਹੈ ਉਹ ਅਸਿਸਟੈਂਟ ਲੇਬਰ ਕਮਿਸ਼ਨਰ ਜਾਂ ਲੇਬਰ ਕੋਰਟ ਡੀਲ ਕਰ ਸਕਦੀ ਹੈ. ਜੇ ਉਹਨਾਂ ਨੇ ਆਪਣੇ ਕੋਲ ਕੰਪਲੇਂਟਾਂ ਪੈਂਡਿੰਗ ਰੱਖੀਆਂ ਔਰ ਤੁਹਾਨੂੰ ਜੁਰੀਡਿਕਸ਼ਨ ਦੇ ਤੌਰ ਤੇ ਵਾਪਸ ਕਰਕੇ ਇਹ ਨਹੀਂ ਕਿਹਾ ਕਿ ਰਾਈਟ ਫੋਰਮ ਅੱਗੇ ਜਾਓ, ਤੇ ਮੈਨੂੰ ਸ਼ੱਕ ਨਜ਼ਰ ਆਉਂਦਾ ਕਿ ਸ਼ਾਇਦ ਉਹ ਮਹਿਕਮੇ ਵੀ ਰਲੇ ਪਏ ਨੇ, ਕਿਉਂਕਿ ਉਹਨਾਂ ਕੋਲ ਮੈਡਮ ਮੈਂ ਇਸ ਫੋਰਮ ਤੇ ਬਹਿ ਕੇ ਮੈਂ ਨਹੀਂ ਇੰਨੀ ਗੱਲ ਕਹਿ ਸਕਦਾ, ਪਰ ਤੁਸੀਂ ਜੋ ਗੱਲ ਕਹੀ ਹੈ ਮੇ ਬੀ ਸੱਚੀ ਹੋਵੇ. ਪਰ ਇੱਕ ਗੱਲ ਦੱਸ ਦਿੰਦਾ ਕਿ ਜਿਹੜੇ ਪ੍ਰੋਫੈਸਰ ਰੈਂਕ ਦੇ ਬੰਦੇ ਜਾਂ ਮੈਨੇਜੀਰੀਅਲ ਰੈਂਕ ਦੇ ਬੰਦੇ ਨੇ ਉਹਨਾਂ ਦੀ ਜੁਰੀਡਿਕਸ਼ਨ ਲੇਬਰ ਕੋਰਟ ਨਹੀਂ ਹੈ. ਪਰ ਜੇ ਲੇਬਰ ਕੋਰਟ ਨੇ ਇੰਨੀ ਦੇਰ ਤੋਂ ਰੱਖਿਆ, ਮੈਂ ਤੁਹਾਡਾ ਪ੍ਰੋਮਿਸ ਕਰਦਾ ਜੀ, ਆਰਟੀਆਈ ਪਾ ਕੇ ਮੈਂ ਲਾਅ ਪੁੱਛਣਾ ਚਾਹਾਂਗਾ, ਕਿਉਂਕਿ ਮੈਂ ਵੀ ਸਿੱਖਣਾ ਚਾਹਾਂਗਾ ਅਸਿਸਟੈਂਟ ਲੇਬਰ ਕਮਿਸ਼ਨਰ ਸਰ ਕੋਲੋਂ. ਆਲਦੋ ਹੀ ਇਜ਼ ਪਬਲਿਕ ਸਰਵੈਂਟ ਅਤੇ ਫਾਲਸ ਅੰਡਰ ਦੀ ਕੈਟਾਗਰੀ ਆਰਟੀਆਈ ਦੀ ਬ੍ਰੈਕਟ ਚ ਆਉਂਦੇ ਨੇ, ਕਿ ਕਿੰਨੇ ਕਿੰਨੇ ਮੁਲਾਜ਼ਮਾਂ ਨੇ ਤੁਹਾਨੂੰ ਚਿੱਠੀਆਂ ਪਾਈਆਂ, ਐਪਲੀਕੇਸ਼ਨ ਦਿੱਤੀਆਂ, ਕੰਪਲੇਂਟ ਦਿੱਤੀਆਂ, ਕਿੰਨੀ ਦੇਰ ਤੋਂ ਪੈਂਡਿੰਗ ਹੈ, ਅਤੇ ਤੁਸੀਂ ਉਹਨਾਂ ਨੂੰ ਕਿਸ ਜੁਰੀਡਿਕਸ਼ਨ 'ਚ ਕਿਸ ਪਾਵਰ 'ਚ ਆਪਣੇ ਕੋਲ ਡਿਟੇਨ ਕੀਤਾ? ਮੈਡਮ ਜਵਾਬ ਮੈਂ ਕਿਹਾ ਜਵਾਬ ਦੇਣਾ ਔਖਾ ਹੋ ਜਾਏਗਾ ਜੀ. ਔਰ ਜੇ ਉਹਨਾਂ ਨੇ ਪਬਲਿਕ ਸਰਵੈਂਟ ਨੇ ਡਿਸਓਬੇਈ ਡਿਊਟੀਜ਼ ਆਫ ਲਾਅ ਕੀਤਾ, ਜੋ ਉਹਦੀ ਪ੍ਰੋਵੀਜ਼ਨ 'ਚ ਕੰਪਲੇਂਟ ਬਣਦੀ ਹੋਏਗੀ, ਤੁਸੀਂ ਤਿਆਰ ਹੋਵੋਗੇ, ਅਸੀਂ ਉਹ ਕੰਪਲੇਂਟ ਵੀ ਫਾਈਲ ਕਰਾਂਗੇ, ਲਾਅ ਮੁਤਾਬਕ ਜੋ ਬਣਦਾ ਅਸੀਂ ਪੂਰਾ ਕਰਾਂਗੇ ਔਰ ਵਧੀਆ ਤਰੀਕੇ ਨਾਲ ਕਰਾਂਗੇ. ਆਪਾਂ ਪੜ੍ਹੇ ਲਿਖੇ ਲੋਕ ਹਾਂ, ਮੂੰਹ ਦੀ ਲੜਾਈ, ਹੱਥਾਂ ਦੀ ਲੜਾਈ ਸਾਡੇ ਵੱਸ ਦਾ ਕੰਮ ਨਹੀਂ, ਪਰ ਕਲਮ ਦੀ ਲੜਾਈ ਪੂਰੇ ਜ਼ੋਰ ਨਾਲ ਲੜੀ ਜਾਏਗੀ. ਮੀਡੀਆ ਸਾਡੇ ਨਾਲ ਹੈ, ਪਬਲਿਕ ਸਾਡੇ ਨਾਲ ਹੈ, ਅਖਬਾਰਾਂ 'ਚ ਨਿਕਲਦਾ ਪਿਆ, ਟੈਲੀਵਿਜ਼ਨਾਂ 'ਚ ਰੋਜ਼ ਆਉਂਦਾ ਪਿਆ,
इस तो अगे तो फिर परमात्मा भी बचता जी, ये परमात्मा के दिते चैनल ने, लीगली आप सारा कुछ करांगे, मेरा प्रोमिस है, बट विद एमीकेबल वे, वी शुड हैव फेथ इन जुडिशल सिस्टम, और सानू रिलीफ मिलेगा मे बी लिटल लेटर, क्योंकि दूजे पार्टी भी पूरा पक्ष रखने का मौका दिता जाएगा जी। आप तो मैडम थैंक यू वेरी मच फॉर वैल्यूएबल फीडबैक। हेलो सत्या जी, कौन बोल रहे, कितने बोल रहे जी? तो हो रहा था, हमारा नहीं हो रहा, हमने बहुत ट्राई किया, बहुत बारी अमाउंट भी पे की, दो बारी डिडक्ट हो गई अकाउंट से, पर फॉर्म फिल नहीं हो रहा, तो सुन च आया कि कॉलेज भी बंद, कॉलेज ने डिपार्टमेंट भी बंद कर दिता, ते सानू इस दी कोई इनफॉरमेशन भी नहीं मिलदी, कोई चार्जेस हुंदे आ एक्स्ट्रा भी ला दंदा, फीसिस प्रॉपरली दिन्या, टीचर्स नहीं दिंदे सानू, कई बार टीचर्स भी नहीं दिंदे। मैडम मैं स्टूडेंट दे इशू दे उत्ते भी अज वाइस चांसलर प्रोफेसर डॉक्टर दलजीत सिंह नाल गल कीती है, ओ भी तुहानू सुनावांगे, तुसी प्रोग्राम जरूर देखते रहो, क्योंकि स्टूडेंट लिए उन्होंने बहुत बड़ी गल कही है, और स्टूडेंट लिए बहुत अहमियत रखती है, वो तुम जरूर सुनावांगे। और जी तुसी मेरा नंबर नोट कर लो, और प्लीज मैनू कॉल जरूर करना, तुहाडे वर्गे कुछ होर स्टूडेंट्स दे भी मैनू कॉल्स आईया ने कि ईवन इन्होंने री एग्जामीनेशन की जिहड़ी फीस है जिवें सप्ली आ गई है ते 5 to 6,000 रुपया कर दिती है, और उहदे च वी कुछ स्टूडेंट नू रिपीटेडली फेल करदे ने, इन्हां नू जिहड़ियां आंसर शीट राइट टू इनफॉर्मेशन एक्ट च 36 पेज की जे आंसर शीट है, 36 × 72 रुपए ओहदे ते 10 रुपए आर टी आई फीस, 82 रुपीज कॉपी लैन दा तुहाडे कोल अधिकार हैगा। सो तुसी मैम मैनू कॉल करियो आफ्टर द प्रोग्राम अराउंड 9:30 इन द इवनिंग, सो वी विल टॉक एंड आई लेट यू नो योर राइट्स एंड इट विल बी टेकन केयर वेरी वेल, वी विल सेंड रिप्रेजेंटेशन टू द और मैनेजमेंट ऑफ द रियाद बहरा, और वी विल मूव एज पर लीगल चैनल। थैंक यू मैम। हेलो नवंबर 2019 ਉਸ ਤੋਂ ਬਾਅਦ ਸਾਨੂੰ ਕਹਿੰਦੇ ਕਿ ਤੁਹਾਨੂੰ ਆਪਾਂ 1 ਮਹੀਨੇ ਦੀ ਐਕਸਟਰਾ ਸੈਲਰੀ ਦੇ ਦਾਂਗੇ, ਚਲੋ ਠੀਕ ਹੈ ਜੀ ਦੇ ਦੋ, ਪਰ ਹੁਣ ਤੱਕ ਮੈਂ ਇੰਨੀਆਂ ਮੇਲ ਲੈਣ ਨੂੰ ਕੀਤੀਆਂ, ਇੰਨੀ ਵਾਰ ਮਿਲ ਕੇ ਆਇਆ, ਮੈਨੂੰ 1 ਰੁਪਿਆ ਹਜੇ ਤੱਕ ਨੀ ਦਿੱਤਾ ਜੀ ਇਹਨਾਂ ਨੇ, ਔਰ ਬਹੁਤ ਜਲਦੀ ਸਭ ਦੇ ਪੈਸੇ ਮਿਲਣਗੇ ਜੀ। ਜੀ ਜੀ ਧੰਨਵਾਦ ਜੀ, ਤੁਸੀਂ ਮੈਨੂੰ ਪੁੱਛ ਰਹੇ ਸੀ ਕਿ ਸਰ ਮੈਨੂੰ ਲੱਗਦਾ ਹਾਲੇ ਆਪਾਂ ਕਾਲ ਲਈਏ ਸਰ, ਆਪਾਂ ਕੋਈ ਗੱਲ ਨਹੀਂ। ਹੈਲੋ ਹੈਲੋ ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਜੀ? ਸਤਿ ਸ਼੍ਰੀ ਅਕਾਲ ਸਰ, ਮੈਂ ਅਸਿਸਟੈਂਟ ਪ੍ਰੋਫੈਸਰ ਬੋਲ ਰਹੀ ਹਾਂ ਰਿਆਤਬਾਰਾ ਯੂਨੀਵਰਸਿਟੀ ਮੋਹਾਲੀ ਕੈਂਪਸ ਤੋਂ। ਜੀ ਸਰ, ਜਿਹੜੀ ਇਨਫੋਰਮੇਸ਼ਨ ਟੀਵੀ ਤੇ ਬਾਰ ਬਾਰ ਦਿਖਾਈ ਜਾ ਰਹੀ ਹੈ ਕਿ ਐਚਓਡੀਜ਼ ਨੂੰ ਬੁਲਾ ਕੇ ਸੈਲਰੀ ਦੇ ਦਾਂਗੇ, ਜੀ ਤੇ ਇਹ ਬਿਲਕੁਲ ਗਲਤ ਇਨਫੋਰਮੇਸ਼ਨ ਹੈ, ਇਨਫੈਕਟ ਐਚਓਡੀਜ਼ ਨੂੰ ਕਿਹਾ ਗਿਆ ਸਾਨੂੰ, ਅਸੀਂ ਜਵਾਬ ਦਿੱਤੀ ਤੁਸੀਂ ਡਿਜ਼ਰਵ ਨਹੀਂ ਕਰਦੇ ਐਚਓਡੀ ਬਣਨਾ। ਅੱਛਾ ਜੀ। ਤੁਸੀਂ ਡਿਜ਼ਰਵ ਨਹੀਂ ਕਰਦੇ ਤੇ ਤੁਹਾਨੂੰ ਇੱਥੇ ਜੌਬ ਦਿੱਤੀ, ਤੁਹਾਨੂੰ ਸਾਡਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ, ਸਾਡੇ ਕੋਲ ਪੈਸੇ ਨਹੀਂ ਹੈਗੇ ਦੇਣ ਨੂੰ, ਅਸੀਂ ਖਾਲੀ ਆ, ਤੇ ਤੁਸੀਂ ਹੁਣ ਨੈਕਸਟ ਸੈਮੈਸਟਰ ਦੀ ਫੀਸ ਇਕੱਠੀ ਕਰੋ ਤੇ ਤੁਹਾਨੂੰ ਅਸੀਂ ਸੈਲਰੀ ਦਵਾਂਗੇ, ਇਦਾਂ ਅਸੀਂ ਸੈਲਰੀ ਨਹੀਂ ਦੇ ਸਕਦੇ। ਤੁਹਾਡੇ ਕੋਲ ਰਿਕਾਰਡਿੰਗ ਪਈ ਹੈ ਜੀ ਉਹਨਾਂ ਦੀ? ਨਹੀਂ ਨਹੀਂ, ਸਾਡੇ ਕੋਲ ਕੋਈ ਰਿਕਾਰਡਿੰਗ ਨਹੀਂ ਹੈਗੀ, ਸਾਡੇ ਕੋਲ ਇਦਾਂ ਦਾ ਕੋਈ ਪ੍ਰੂਫ ਨਹੀਂ ਹੈਗਾ, ਬਟ ਸਾਨੂੰ ਇਹੀ ਪਤਾ ਲੱਗਿਆ, ਉਹਨਾਂ ਨੂੰ ਇਹੀ ਕਿਹਾ ਗਿਆ ਕਿ ਤੁਹਾਨੂੰ ਅਸੀਂ ਹੁਣ ਨੈਕਸਟ ਸੈਮੈਸਟਰ ਦੀ ਫੀਸ ਇਕੱਠੀ ਕਰੋ, ਪੇਪਰ ਲਵੋ, ਕੰਮ ਕਰੋ, ਫਿਰ ਸਾਨੂੰ ਸੈਲਰੀ ਦੇਵਾਂਗੇ, ਨਹੀਂ ਤਾਂ ਆਪਾਂ ਤੁਹਾਨੂੰ ਕੋਈ ਸੈਲਰੀ, ਸਾਡੇ ਕੋਲ ਪੈਸੇ ਹੈਗੇ ਨਹੀਂ। ਇਦਾਂ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਉਹਨਾਂ ਨੂੰ ਮੇਲ ਦੇ ਰਾਹੀਂ ਗੱਲ ਕਰਿਆ ਕਰੋ, ਤਾਂ ਜੋ ਤੁਹਾਡੇ ਕੋਲ ਰਿਕਾਰਡ ਵੀ ਹੋਏ ਕਿ ਕੱਲ ਨੂੰ ਜਿਹੜੀ ਤੁਸੀਂ ਗੱਲ ਦੱਸ ਰਹੇ ਹੋਗੇ ਉਹ ਜੇ ਤੁਹਾਨੂੰ ਮੇਲ ਦੇ ਰਾਹੀਂ ਕਰਦੇ ਨੇ ਤਾਂ ਇੱਕ ਤੁਹਾਡੇ ਕੋਲ ਰਿਕਾਰਡ ਜ਼ਰੂਰ ਹੋਏਗਾ। ਨਹੀਂ ਅਮਨ ਜੀ, ਮੈਂ ਮੇਲ ਦੇ ਰਾਹੀਂ ਅਸੀਂ ਸਿਰਫ ਆਪਣੇ ਹੈੱਡ ਨੂੰ ਸੈਲਰੀ ਪਾਉਣ ਨੂੰ ਕਿਹਾ ਸੀ ਕਿ ਸਾਨੂੰ ਸੈਲਰੀ ਚਾਹੀਦੀ, ਅਸੀਂ ਕੰਮ ਨਹੀਂ ਕਰ ਰਹੇ, ਅਸੀਂ ਆਪਣੇ ਹੈੱਡ ਨੂੰ ਲਿਖਿਆ ਸੀ, ਹੈੱਡ ਨੇ ਅੱਗੇ ਲਿਖਿਆ ਹੀ ਹੈ, ਮਤਲਬ ਸਭ ਤੁਹਾਨੂੰ ਹੈੱਡ ਨੂੰ ਤੁਹਾਨੂੰ ਪਤਾ ਡਿਮੋਟ ਕਰ ਦਿੱਤਾ ਗਿਆ ਹੈ। ਮੈਂ ਇਹਦੇ ਚ ਦੱਸਦਾ ਕਿ ਜਦੋਂ ਮੰਨ ਲਓ ਮੈਂ ਗਲਤ ਆ ਨਾ ਜੀ, ਤੇ ਮੈਂ ਕਿਸੇ ਤਰ੍ਹਾਂ ਦੀ ਕਮਿਊਨੀਕੇਸ਼ਨ ਕਰਨ ਤੋਂ ਡਰਾਂਗਾ ਆਪਣੇ ਬੰਦੇ ਨਾਲ ਜਾਂ ਜਿਹੜਾ ਵੀ ਉਸ ਸਾਹਮਣੇ ਹੋਏਗਾ, ਉਹ ਮੈਨੂੰ ਬਾਰ ਬਾਰ ਫੋਨ ਨਾਲ ਈਮੇਲ ਤੇ ਅਪਰੋਚ ਕਰੇਗਾ ਤੇ ਪਰ ਮੈਂ ਬੰਦਾ ਭੇਜ ਕੇ ਉਹਨੂੰ ਸੁਣਿਆ ਭੇਜਾਂਗਾ। ਜੀ ਜੀ, ਇਹ ਸ਼ਰਾਰਤਾਂ ਪੋਸੀਬਲ ਨੇ ਜੋ ਮੈਡਮ ਕਹਿ ਰਹੇ ਆ, ਇਸ ਤਰ੍ਹਾਂ ਸਾਡੇ ਸਾਹਮਣੇ ਕਈ ਵਾਰ ਆਉਂਦਾ ਕਿ ਜਿਹੜਾ ਬੰਦਾ ਡਿਫਾਲਟਰ ਹੁੰਦਾ ਉਹਦਾ ਕੋਈ ਪ੍ਰੂਫ ਔਰ ਐਵੀਡੈਂਸ ਇਕੱਠੀ ਨਹੀਂ ਹੁੰਦੀ, ਬਟ ਇੱਕ ਗੱਲ ਦਾ ਜਵਾਬ ਦਿਓ ਸਰ ਮੈਨੂੰ,
ਆਫਟਰ ਆਲ ਸਾਰਾ ਪੈਸਾ ਪੱਕੇ 'ਚ ਆਇਆ ਯੂਨੀਵਰਸਿਟੀ 'ਚ ਜਾਂ ਕਾਲਜ 'ਚ ਔਰ ਉਹਦੇ ਵਿੱਚੋਂ ਖਰਚ ਵੀ ਤਰੀਕੇ ਨਾਲ ਹੋਇਆ ਜਦੋਂ ਅਸੀਂ ਆਡੀਟਰ ਜਨਰਲ ਕੋਲੋਂ ਯੂਨੀਵਰਸਿਟੀ ਦੀ ਡਿਮਾਂਡ ਕਰਾਂਗੇ ਤੁਹਾਡੇ ਸਾਰੇ ਇੰਪਲੋਈਜ਼ ਵੱਲੋਂ ਕਿ ਸੈਂਟਰਲ ਆਡੀਟਰ ਜਨਰਲ ਜਾਂ ਜਿਹੜਾ ਸਟੇਟ ਦਾ ਆਡੀਟਰ ਜਨਰਲ ਉਹਦੇ ਵੱਲੋਂ ਆਡਿਟ ਕੀਤਾ ਜਾਵੇ UGC ਨੂੰ ਕਵਾਂਗੇ ਸਾਰਾ ਕੁਝ ਕਰੇ ਤੇ ਕਿਉਂ ਨਹੀਂ ਸੱਚ ਸਾਹਮਣੇ ਆਏਗਾ ਵੀ ਇਸ ਇੰਸਟੀਟਿਊਸ਼ਨ 'ਚੋਂ ਜੇ ਕੋਈ ਹੋਟਲ ਬਣਿਆ ਜਾਂ ਫੋਰਨ ਪੈਸਾ ਗਿਆ ਜਾਂ ਐਕਸਟਰਾ ਡਰੇਨ ਹੋਇਆ ਜਾਂ ਕੋਈ ਗੱਡੀਆਂ 'ਤੇ ਪੈਸਾ ਨਜਾਇਜ਼ ਖਰਚ ਹੋਇਆ ਇੰਪਲੋਈਜ਼ ਦਾ ਪੈਸਾ ਰੋਕ ਕੇ ਜਾਂ ਜੋ ਸਿਕਿਉਰਿਟੀ ਦੇ ਪੈਸੇ ਸਟੂਡੈਂਟ ਦੇ ਉਹਨਾਂ ਕੋਲ ਸਰਪਲਸ ਅਕਾਊਂਟ 'ਚ ਨਹੀਂ ਪਏ ਹੋਏ ਅਤੇ ਉਹ ਸਾਰੀਆਂ ਚੀਜ਼ਾਂ ਵਿਲ ਲੀਡ ਟੂ ਲੀਗਲ ਐਕਸ਼ਨ ਅਗੇਂਸਟ ਦੈਮ ESI 'ਚ ਨਹੀਂ ਜਮ੍ਹਾਂ ਹੋਇਆ ਜੇ ਉਹ ਮੰਨ ਲਓ ਅਵੋਇਡ ਕਰ ਰਹੇ ਨੇ ਕਮਿਊਨੀਕੇਸ਼ਨ ਕਰਕੇ ਅਤੇ ਜੇ ਮਸਲਾ ਉਲਝਦਾ ਗਿਆ ਤਾਂ ਉੱਥੇ ਤੱਕ ਵੀ ਪਹੁੰਚ ਸਕਦਾ ਔਰ ਲਾਅ ਵਿਲ ਟੇਕ ਇਟਸ ਓਨ ਕੋਰਸ ਇਟ ਇਜ਼ ਨੋਟ ਦੈਟ ਕਿ ਮੈਂ ਜੇ ਪਾਵਰਫੁੱਲ ਹਾਂ ਤਾਂ ਮੈਂ ਕੁਛ ਵੀ ਇੰਜੋਏ ਕਰਾਂ ਮੀਡੀਆ ਦੇ ਸਾਹਮਣੇ ਪੇਸ਼ ਨਹੀਂ ਚੱਲਦੀ ਅਦਾਲਤ ਦੇ ਸਾਹਮਣੇ ਪੇਸ਼ ਨਹੀਂ ਚੱਲਦੀ ਔਰ ਇਹ ਗੱਲ ਅਗਲੀ ਗੱਲ ਮੈਂ ਜਿਹੜੀ ਕਹਿਣ ਲੱਗਾ ਜਿਹੜਾ ਪਰਮਾਤਮਾ ਦੇ ਘਰ 'ਚ ਬਹਿ ਕੇ ਬੱਦੂਆ ਦਈਏ ਉਹਦੇ 'ਤੇ ਵੀ ਪੇਸ਼ ਨਹੀਂ ਚੱਲਦੀ ਕਿਸੇ ਜੀ ਜੀ ਸੋ ਇਸ ਕਰਕੇ ਆਪਾਂ ਮੈਡਮ ਤੁਹਾਡੇ ਸਾਰਿਆਂ ਦੇ ਨਾਲ ਹਾਂ ਔਨੈਸਟ ਐਫਰਟ ਚੱਲ ਰਹੀ ਹੈ ਸਾਡੀ ਕਲੈਕਟਿਵ ਕਰੀਏ ਪਰ ਸਾਹਮਣੇ ਵਾਲੀ ਪਾਰਟੀ ਨੂੰ ਵੀ ਥੋੜ੍ਹਾ ਇੱਕ ਵਾਰੀ ਟਾਈਮ ਦੇ ਦਈਏ ਉਹ ਇਹ ਨਾ ਸੋਚਣ ਕਿ ਸਾਡੇ 'ਤੇ ਬੰਬ ਸੁੱਟਦਾ ਆਪਾਂ ਉਹਨਾਂ ਨੂੰ ਟਾਈਮ ਦਈਏ ਮੌਕਾ ਦਈਏ ਆਪਣੀ ਰੀਪ੍ਰਜੈਂਟੇਸ਼ਨ ਪ੍ਰੋਪਰ ਉਹਨਾਂ ਨੂੰ ਵੀ ਦਈਏ ਅਤੇ ਸਰਕਾਰ ਸਾਡੇ ਨਾਲ ਹੈ ਮੀਡੀਆ ਸਾਡੇ ਨਾਲ ਹੈ ਤੁਸੀਂ ਇੱਕਜੁੱਟ ਹੋਵੋ ਰਿਜ਼ਲਟ ਆਏਗਾ ਪਲੀਜ਼ ਥੈਂਕ ਯੂ ਵੈਰੀ ਮੱਚ ਫੋਰ ਕਾਲਿੰਗ ਮੈਮ ਨੈਕਸਟ ਕਾਲਰ ਮੈਂ ਤੁਸੀਂ ਕੋਈ ਸਵਾਲ ਪੁੱਛਣ ਲੱਗੇ ਸੀ ਬਿਲਕੁਲ ਮੈਂ ਪਹਿਲਾਂ ਉਸ ਤੋਂ ਪਹਿਲਾਂ ਜਿਹੜੇ ਪ੍ਰੋਫੈਸਰ ਹੈ ਜੇ ਹੋਰ ਦਰਸ਼ਕ ਹੈ ਉਹਨਾਂ ਨੂੰ ਕਹਿ ਦਾਂਗਾ ਥੋੜ੍ਹੀ ਦੇਰ ਫੋਨ ਕਾਲਸ ਨਾ ਕਰਿਓ ਤਾਂ ਜੋ ਸਾਡੀ ਗੱਲ ਥੋੜ੍ਹੀ ਅੱਗੇ ਤੁਰ ਸਕੇ ਅਤੇ ਉਸ ਤੋਂ ਬਾਅਦ ਤੁਸੀਂ ਕਾਲਸ ਕਰਿਓ ਪਰ ਕਾਲਸ ਆ ਰਹੀਆਂ ਵਿੱਚ ਇੱਕ ਚੁੱਕ ਲੈਣਾ ਜ਼ਰੂਰ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਜੀ ਕੌਣ ਬੋਲ ਰਹੇ ਕਿੱਥੋਂ ਬੋਲ ਰਹੇ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਅਮਿਤ ਕੁਮਾਰ ਬੋਲਦਾ ਜੀ ਅਮਿਤ ਹਾਂਜੀ ਅਮਿਤ ਜੀ ਬੋਲੋ ਜੀ ਕਿੱਥੋਂ ਬੋਲ ਰਹੇ ਜੀ ਆਪਣਾ ਸਵਾਲ ਰੱਖੋ ਹਾਂਜੀ ਮੈਂ ਕਾਦੀਆਂ ਤੋਂ ਆਪਣਾ ਬੋਲਦਾ ਜੀ ਮੈਂ ਰਾਜਵਾਰਾ ਦੇ ਵਿੱਚ ਜਿਹੜੀ ਗੱਲ ਤੁਹਾਨੂੰ ਅੱਗੇ ਮੈਡਮ ਨੇ ਦੱਸੀ ਸੀ ਜੀ ਹਾਂਜੀ ਕਿ ਇਹਨਾਂ ਨੇ ਤਨਖਾਹਾਂ ਵਾਸਤੇ ਜਿਹੜੀ ਗੱਲ ਕਹੀ ਹੈ ਜੀ ਉਹ ਬਿਲਕੁਲ ਉਹ ਠੀਕ ਹੈ ਉਹਨਾਂ ਨੇ ਕਿਹਾ ਅਸੀਂ ਕਿਸੇ ਨੂੰ ਤਨਖਾਹ ਨਹੀਂ ਦੇਣੀ ਔਰ ਕਿਸੇ ਨੂੰ ਤਨਖਾਹ ਨਹੀਂ ਦੇਵਾਂਗੇ ਅਗਲੀਆਂ ਐਡਮਿਸ਼ਨ ਕਰਾਓ ਉਸ ਤੋਂ ਬਾਅਦ ਜਿਹੜਾ ਅਸੀਂ ਤੁਹਾਨੂੰ ਤਨਖਾਹਾਂ ਦੇਵਾਂਗੇ ਔਰ ਉਹਦੇ ਵਿੱਚ ਹਾਂਜੀ ਜੀ ਬੋਲੋ ਸਰ ਬੋਲੋ ਹਾਂ ਔਰ ਦੂਸਰਾ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੇ ਵੀ ਬੰਦੇ ਉਹਨਾਂ ਨੇ ਟਰਮੀਨੇਟ ਉਹਦੇ ਵਿੱਚ ਮੈਂ ਵੀ ਹੈਗਾ ਖੁਦ ਅਸੀਂ ਐਸ ਏ HOD ਇਹ ਮੁੱਦਾ ਉਹਨਾਂ ਕੋਲ ਚੁੱਕਿਆ ਸੀ ਆਪਣੇ ਟੀਚਰਾਂ ਦੀਆਂ ਡਿਮਾਂਡ ਰੱਖੀਆਂ ਸੀ ਕਿ ਉਹਨਾਂ ਨੂੰ ਸੈਲਰੀ ਚਾਹੀਦੀ ਐਗਰੀਕਲਚਰ ਡਿਪਾਰਟਮੈਂਟ ਦੇ ਹੈਡ ਨੇ ਅਮਿਤ ਜੀ ਮੈਂ ਜਾਣਦਾ ਬੜੇ ਵਧੀਆ ਬੰਦੇ ਨੇ ਸਾਰੇ ਮੈਂ HOD ਐਗਰੀਕਲਚਰ ਰਿਹਾ ਮੈਨੂੰ ਉਹਨਾਂ ਨੇ ਟਰਮੀਨੇਟ ਕੀਤਾ ਮੇਰੇ ਨਾਲ HOD ਹੋਟਲ ਮੈਨੇਜਮੈਂਟ ਨੂੰ ਟਰਮੀਨੇਟ ਕੀਤਾ ਔਰ ਬਾਕੀ ਜਿੰਨੇ ਵੀ HOD ਨੇ ਉਹਨਾਂ ਸਾਰਿਆਂ ਨੂੰ ਉਹਨਾਂ ਨੇ ਡਿਮੋਟ ਕਰ ਦਿੱਤਾ ਜੀ ਅਮਿਤ ਜੀ ਤੁਹਾਨੂੰ ਟਰਮੀਨੇਟ ਕਿਉਂ ਕੀਤਾ ਕਿਸ ਮੁੱਦੇ ਤੇ ਕੀਤਾ ਉਹ ਦੱਸਣਾ ਸਾਰੀ ਜਨਤਾ ਨੂੰ ਬਹੁਤ ਜ਼ਰੂਰੀ ਹੈ ਮੈਨੂੰ ਟਰਮੀਨੇਟ ਇਸ ਕਰਕੇ ਕੀਤਾ ਜੀ ਅਸੀਂ ਇਹਨਾਂ ਨੂੰ ਈਮੇਲ ਕੀਤੀਆਂ ਸੀਗੀਆਂ ਔਰ ਇੱਕ ਇਹਨਾਂ ਦਾ WhatsApp ਗਰੁੱਪ ਸੀ ਉਹਦੇ ਵਿੱਚ ਅਸੀਂ ਰਿਕੁਐਸਟ ਕਰਦੇ ਸੀ ਇਹਨਾਂ ਨੂੰ ਵਾਰ ਵਾਰ ਕਿ ਸਾਡੀ ਫੈਕਲਟੀ ਔਰ ਸਾਨੂੰ ਪਿਛਲੇ ਨਵੰਬਰ ਤੋਂ ਲੈ ਕੇ ਹੁਣ ਤੱਕ ਸੈਲਰੀ ਨਹੀਂ ਮਿਲੀ ਉਸ ਤੋਂ ਪਹਿਲੀਆਂ ਵੀ 3 ਸੈਲਰੀਜ਼ ਨਹੀਂ ਮਿਲੀਆਂ ਅਸੀਂ ਵਾਰ ਵਾਰ ਰਜਿਸਟਰ ਸਾਹਿਬ VC ਸਾਹਿਬ ਤੇ ਚੇਅਰਮੈਨ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਸਾਨੂੰ ਜਿਹੜੇ ਨੇ ਉਹ ਪੈਸੇ ਜਿਹੜੇ ਨੇ ਸਾਨੂੰ ਦਿੱਤੇ ਜਾਣ ਸਾਡੇ ਈਵਨ ਲੋਕਡਾਊਨ ਦੇ ਵਿੱਚ ਇੱਕ ਤਨਖਾਹ ਸਾਨੂੰ ਪਾ ਦਿੱਤੀ ਜਾਵੇ ਤਾਂ ਜੋ ਸਾਡੇ ਪਰਿਵਾਰਾਂ ਦਾ ਗੁਜ਼ਾਰਾ ਚੱਲ ਸਕੇ ਪਰ ਵਾਰ ਵਾਰ ਇਹਨਾਂ ਨੂੰ ਬੇਨਤੀਆਂ ਕਰਨ ਦੇ ਵੀ ਇਹਨਾਂ ਨੇ ਲੋਕਡਾਊਨ ਦੇ ਵਿੱਚ ਵੀ ਇੱਕ ਵਾਰ ਵੀ ਤਨਖਾਹ ਨਹੀਂ ਪਾਈ ਠੀਕ ਹੈ ਔਰ ਹੁਣ ਸਾਡੇ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ ਸੀ ਕਿ ਕੁਐਸਚਨ ਪੇਪਰ ਭੇਜੋ ਔਰ ਆਪਣੇ ਜਿਨ੍ਹਾਂ ਜਿਨ੍ਹਾਂ ਦੇ ਵਾਇਦੇ ਲੈਣ ਵਾਲੇ ਨੇ ਵਾਇਦੇ ਲਓ ਪਰ ਅਸੀਂ ਜਦੋਂ ਇਹਨਾਂ ਨੂੰ ਈਮੇਲ ਭੇਜੀ ਕਿ ਅਸੀਂ ਉਹਨਾਂ ਚਿਰ ਵਾਇਦੇ ਨਹੀਂ ਲਵਾਂਗੇ ਜਿੰਨਾ ਚਿਰ ਤੱਕ ਸਾਡੀ ਸੈਲਰੀ ਤੁਸੀਂ ਨਹੀਂ ਪਾਉਂਦੇ ਇਹਨਾਂ ਨੇ ਸਭ ਤੋਂ ਪਹਿਲਾਂ ਹਾਲੇ ਕਿ ਬਿਨਾਂ ਕਿਸੇ ਨੂੰ ਪੁੱਛਿਆ ਮੱਲਨ ਸਾਹਿਬ ਨੂੰ ਪਤਾ ਵਾਟ ਇਜ਼ ਦਾ ਮੀਨਿੰਗ ਆਫ ਮਿਸਕੰਡਕਟ ਇਹਨਾਂ ਨੇ ਬਿਨਾਂ ਕਿਸੇ ਦੀ ਐਕਸਪਲੇਨੇਸ਼ਨ ਕਾਲ ਕੀਤਿਆਂ ਮਿਸਕੰਡਕਟ ਦਾ ਲਿਖ ਕੇ ਉਹਨਾਂ ਦੇ ਐਲੀਗੇਸ਼ਨ ਲਾ ਕੇ 2 HOD ਰਿਮੂਵ ਕਰ ਦਿੱਤੇ ਜਿਨ੍ਹਾਂ ਵਿੱਚ ਮੈਂ ਵੀ ਇੱਕ ਹਾਂ ਬਾਕੀ ਜਿਹੜੇ HOD ਸਨ ਉਹਨਾਂ ਨੂੰ ਇਹਨਾਂ ਨੇ HOD ਸ਼ਿਫਟ ਤੋਂ ਮਿਸਕੰਡਕਟ ਦਾ ਐਲੀਗੇਸ਼ਨ ਲਾ ਕੇ ਉਹਨਾਂ ਨੂੰ ਹਟਾ ਦਿੱਤਾ ਜਿਹੜਾ ਬਿਲਕੁਲ ਹੀ ਪ੍ਰਿੰਸੀਪਲ ਆਫ ਲਾਅ ਦੇ ਖਿਲਾਫ ਹੈ ਬਿਲਕੁਲ ਉਹ ਫੈਬਰੀਕੇਟ ਔਰ ਆਰਬਿਟਰੀ ਹੈ ਅਮਿਤ ਸਰ ਉਹ ਜਿਹੜਾ ਉਹ ਅਸੀਂ ਕੋਰਟ ਦੇ ਵਿੱਚ ਜਾਵਾਂਗੇ ਅਮਿਤ ਸਰ ਮੇਰੀ ਇੱਕ ਬੇਨਤੀ ਹੈ ਜਿੱਥੋਂ ਤੱਕ ਮੈਨੂੰ ਸੁਣਿਆ ਪਹੁੰਚਿਆ ਮੈਂ ਤੁਹਾਨੂੰ ਬੜੇ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਰਿਆਤ ਬਾਰਾ ਮੈਨੇਜਮੈਂਟ ਨੇ ਕਿਹਾ ਕਿ ਵੱਧ ਤੋਂ ਵੱਧ 1 ਤੋਂ 1.5 ਮਹੀਨੇ ਦੀ ਸੈਲਰੀ ਬੜੇ 20-30 ਜਾਣਿਆਂ ਦੀ ਪੈਂਡਿੰਗ ਹੈ ਮੇਰੀ ਗੱਲ ਧਿਆਨ ਨਾਲ ਸੁਣ ਲਿਓ ਤੇ ਕੋਵਿਡ 'ਚ ਵੀ 30-40 ਬੰਦਿਆਂ ਦੇ ਪੈਸੇ ਪੈਂਡਿੰਗ ਹੈ ਔਰ ਇਸ ਤੋਂ ਇਲਾਵਾ ਕਿਸੇ ਦਾ ਕੋਈ ਪੈਸਾ ਪੈਂਡਿੰਗ ਨਹੀਂ ਹੁਣ ਇੱਥੇ ਇਸ਼ੂ ਕੀ ਜਨਰੇਟ ਹੋ ਰਿਹਾ ਆਪਾਂ ਤਕੜੇ ਹੋ ਕੇ ਸਾਰੇ ਜਾਣੇ ਆਪਣਾ ਆਪਣਾ ਕਲੇਮ ਫਾਰਮ ਬਣਾਈਏ ਕਲੇਮ ਫਾਰਮ ਥਰੂ ਪ੍ਰੋਪਰ ਚੈਨਲ ਸਬਮਿਟ ਕਰੀਏ
और उस तो बाद आपां एप्पल विद एप्पल कंपेयर कर पावांगे, नहीं तो उन्हां दी गल दे मुताबक तो मतलब 50 बंदियां दा क्लेम टोटल पेंडिंग है, वह भी एक तो डेढ़ महीने सैलरी का। और इत्थे जिहड़ी मेरे कोल मैसेज और मटीरियल अवेलेबल कीता है तुहाडे वर्गे सज्जना ने जिहड़े होर भी, तुसीं तां हले मैनूं मिलन ही नहीं आए, मैनूं ते फोन ते आपां मिल रहे हां, ते जिहड़े मैनूं होर जिहड़े जिन्ने भी कॉलरस ने कॉल की है मेरे नाल वट्सएप ते जुड़े ने, और मोर दैन 500 लोगों का मेरा मिनीम एवरेज अमन जी 6 महीने का, मिनीम 6 महीने कह रहे हैं दी सैलरी हर बंदे दी पेंडिंग है। कईयों के TADA पेंडिंग है, ईवन जिहड़े बंदे रिजाइन करके जा चुके 10 साल पहला उन्होंने भी साल साल की सैलरी पेंडिंग है। और एक सज्जन का यह भी मेरे को आया मैसेज पूरी डिटेल कि 2017 तो लैके हुण तक की टोटल 11 महीने सैलरी पेंडिंग है, कि जिवें 2 महीने नहीं दी, 1 महीने 5000 पाता कभी इदा किया। तो सारे लोग क्लेम फॉर्म अपना वधिया बनाओ, एग्जैक्ट नाम डिटेल वगैरह लिख के, ता कि साडा क्लेम असी एक्सेल शीट बना के इन्हों नूं ऑफिशियली भेजिए कि साडा आ क्लेम है। अमित सर गल कर रहे थे कुछ अगो, प्लीज मैं विचे टोकिया जी जी। मैं यह भी दस देना चाहना क्योंकि साढ़े होर भी दर्शक प्रोग्राम देख रहे होंगे, जे होर भी किसी बंदे नूं लगता है कि तुहाडे नाल धक्का होया नजायज हुई है, क्योंकि कई बार ये होंगे कि जे इन्ने लंबे लंबे समय तो तनखावां नहीं मिल रही तो घर का गुजारा भी बहुत औखा हो जाता है, तो इन्ना पढ़ाइया उत्ते पैसा ला के भी जे तनखावां नहीं मिलदियां तो एक वड्डा इशू जरूर बन जाता। तो सो अमन जी एक चीज़ मैं बड़ी इंपोर्टेंट होर सारे दसनी चाहना जी जी, सैक्श आर्टिकल 21 कॉन्स्टिट्यूशन ऑफ इंडिया संविधान का जोड़ा आर्टिकल 21 है वो कहता राइट टू लाइवलीहुड जी जी, कोर्ट इट्स ओन मोशन वर्सिज स्टेट ऑफ HP हिमाचल प्रदेश का एक केस है, हिमाचल प्रदेश हाई कोर्ट हेल्ड बाय आर्बिट्रेरीली डिनाइंग वेजिज टू employees for the period more than 6 months right to livelihood was denied by them by state jidi 6 mahine to vadh tankha ya koi wages rokiyan gayiyan right to livelihood de samvidhan nu ek tarah di gal kaddi hai payment of wages means state had denied rights to livelihood which would be a violation of article 21 of the constitution ki it is an abuse to the process of law and constitution of india eh jinne employees ne inna da vi is category ch sir ek sawal kar zarur tonu karna puchho sir kyunki khair aap us te zarur aavange ki age punjab sarkar is te ki action lene ja rahi hai te jaanch kivi khulli is mamle di par ek sawal eh zarur hega ki eh jehda daur chal raha hai covid da ji is vichale eh mamla hun supreme court de vich vi gaya hoya hai ki mulazman nu tankhawan company wale ne vi keha ke assi tankhawan kive diye jadon kamai nahi hui te bahut sare adaryan nu satt zarur pai hai is covid de karke ji so tonu ki lagda hai ki je apa je ek passe idhar nu dhyan rakhiye ta sarkaran ne companyan nu package vi nahi ditte ji tusi mulazman nu kyunki itthe canada america vargiyan sarkaran hai nahi ki companyan nu paisa ditta hoye ki tusi mulazman nu ya mulazman de khate sidha paya ya mulazman de khate vich sidha paisa hove bilkul kyunki mulazman di baah na phadi sarkaran ne te na hi phade kai adaryan ne te ajhi sthiti de vich bahut sare ajhi adare vi ne जिन्हों ने इस संकट के दरमियान अपने मुलाजमान का पूरा साथ दिता, क्योंकि मुलाजम का पूरा साल ही साथ देंगे अपनी कंपनी का, पर संकट के दरमियान उन्होंने जी कंपनी है उन्होंने भी एप्रीशिएशन करना बनता है क्योंकि संकट बहुत बहुत वड्डा है तो हाले भी है। पर इस दरमियान तुहानू की लगता है कि जे सुप्रीम कोर्ट ने हुणे गल कही है कंपनियां नूं कि तुसी ये मसला हैगा अपने मुलाजमान नाल सॉर्ट आउट करो, नहीं तो लेबर कोर्ट चले जाओ उत्थे सॉर्ट आउट करो, हालांकि अगले महीने हुण आई थिंक इहदी सुनवाई होएगी, पर तुहानू की लगता है कि कोई विचदा राह निकल सकदा इस मामले च? सर नीयत वधिया होवे ते रस्ते निकलदे ही निकलदे आ। जे मैं अपने इंपलॉयज़ नूं अपना परिवार का अंग मन्ना, जे मेरे घर च चुल्हा जग रहा तो उहदे घर च पहला जगे, जे इस फार्मूले ते चलीए जो साढ़े गुरुआं ने सिखाया कि सेवा करो सारयां दी, यह भी एक सेवा का ही हिस्सा है। जे मैं किसी के पैसे कट के आप मैं लग्जरी गड्डी च घुमां यह पाप है। और मैं कहना जिन्हें भी सिंसीयर लोग ने जो इन्हों गल सुन के भी लगता है या इन्हों की कोई मजबूरी है, इन्होंने 5-5 महीने 6-6 महीने पैसे नहीं मंगे या मंगे तो नहीं मिले फिर भी काम करते रहे इस आस च कि छड़ के कितने होर जावे तो सानू नवी जगह काम लभना पेगा, बर्बाद होएगा समा या कुछ भी होएगा, या घर के जोड़े खर्चे ने उस हिसाब न बंदे ढल जाते हैं जी जी, तो विच के रस्ते बड़े निकल सकते सी। देखो जितों तक इंस्टीट्यूशन की गल करा, ऑनरेबल हाईकोर्ट पंजाब हरियाणा ने भी किया कि तुम 70% फीस लै सकते हो पर पार्शली, प्रैशर ना पाओ किसी से कि फीस जरूर दे, हो सकता कोई को पैसे ना हो लेटर ऑन लै सकते हो, रोकया नहीं है। इस तरह 70% सैलरीज भी तुम दे सकते हो या घट भी दे सकते हो, तो सुप्रीम कोर्ट ने या हाईकोर्ट ने किसी पैसे
ਲੈਣ ਜਾਂ ਦੇਣ ਤੋਂ ਇਨਕਾਰ ਨਹੀਂ ਕੀਤਾ ਪਰ ਉਹਨਾਂ ਨੇ ਬੜਾ ਕਲੀਅਰ ਕਿਹਾ ਇਸ ਕ੍ਰਿਟੀਕਲ ਸਿਚੁਏਸ਼ਨ 'ਚ ਪ੍ਰੈਸ਼ਰ ਨਾ ਕ੍ਰੀਏਟ ਕਰੋ ਪਰ ਇਸ ਮਾਮਲੇ 'ਚ ਕਈ ਕੰਪਨੀਆਂ ਦਾ ਇਹ ਕਹਿਣਾ ਕਿ ਜਦੋਂ ਸਰਕਾਰ ਨੇ ਕਹਿਤਾ ਕਿ ਲੋਕਡਾਊਨ ਹੋ ਗਿਆ ਜੀ ਤੇ ਕੰਪਨੀਆਂ ਮੁਲਾਜ਼ਮਾਂ ਦੀਆਂ ਤਨਖਾਹਾਂ ਨਹੀਂ ਕੱਟਣਗੀਆਂ ਉਹਨਾਂ ਨੇ ਉਹਨਾਂ ਦਾ ਕੰਪਨੀਆਂ ਦਾ ਇਹ ਕਹਿਣਾ ਹੈ ਕਿ ਕਈ ਜਾਣ ਕੇ ਮੁਲਾਜ਼ਮ ਘਰਾਂ ਦੇ ਵਿੱਚ ਬੈਠ ਗਏ ਹਾਲਾਂਕਿ ਉਹ ਕੰਮ 'ਤੇ ਆ ਸਕਦੇ ਸੀ ਜਿਹੜੇ ਅੰਦਰ ਖਾਤੇ ਸੋਸ਼ਲ ਡਿਸਟੈਂਸਿੰਗ ਦੇ ਰਾਹੀਂ ਕੰਮ ਕੀਤੇ ਜਾ ਸਕਦੇ ਸੀ ਜੀ ਪਰ ਇਸ ਦੇ ਬਾਵਜੂਦ ਵੀ ਉਹ ਘਰਾਂ ਵਿੱਚ ਜਾਣ ਕੇ ਬੈਠੇ ਰਹੇ ਕਿ ਅਸੀਂ ਤਾਂ ਸਰਕਾਰ ਦੇ ਨਿਯਮਾਂ ਦਾ ਪਾਲਣ ਕਰ ਰਹੇ ਹਾਂ ਉਹ ਕਹਿੰਦੇ ਜੇ ਉਹ ਕੰਮ ਕਰਦੇ ਤਾਂ ਅਸੀਂ ਉਹਨਾਂ ਨੂੰ ਤਨਖਾਹਾਂ ਦਿੰਦੇ ਰਹਿੰਦੇ ਜੀ ਇੱਕ ਇਹ ਵੱਡਾ ਇਸ਼ੂ ਵੀ ਸੁਪਰੀਮ ਕੋਰਟ ਦੇ ਵਿੱਚ ਗੂੰਜ ਰਿਹਾ ਤੁਸੀਂ ਇਸ ਨੂੰ ਕਿੱਦਾਂ ਦੇਖਦੇ ਹੋ ਨਹੀਂ ਸਰ ਇਹਦੇ 'ਚ ਬਿਲਕੁਲ ਜਿਹੜੇ ਇੰਡਸਟਰੀਲਿਸਟ ਨੇ ਜਾਂ ਜਿਨ੍ਹਾਂ ਨੇ ਵੀ ਇਹ ਕਿਹਾ ਉਹ ਵੀ ਸਹੀ ਗੱਲ ਕਹਿ ਰਹੇ ਆ ਕੁਛ ਲੋਕ ਮਾੜੀ ਨੀਯਤ ਕਰਕੇ ਇਸੇ ਕਰਕੇ ਬੈਠੇ ਰਹੇ ਕਿ ਸਾਨੂੰ ਉਹ ਵੀ ਗਲਤ ਹੈ ਉਹਦੇ ਵਾਸਤੇ ਕੰਪਨੀ ਤੋਂ ਪ੍ਰੋਵੀਜ਼ਨ ਹੈ ਉਹਨਾਂ ਨੂੰ ਸ਼ੋ ਕਾਜ਼ ਨੋਟਿਸ ਦੇਣ ਪੁੱਛਣ ਕਿ ਤੂੰ ਆ ਸਕਦਾ ਸੀ ਤੂੰ ਕਿਉਂ ਨਹੀਂ ਆਇਆ ਜਦਕਿ ਸੈਨੀਟਾਈਜੇਸ਼ਨ ਪੂਰੀ ਹੋਈ ਅੱਛਾ ਸੈਨੀਟਾਈਜੇਸ਼ਨ ਦੀ ਗੱਲ ਕਰੀਏ ਅੱਜ ਮੇਰੇ ਕੋਲ ਇੱਕ ਕਾਲਰ ਦਾ ਕਾਲ ਆਈ ਰਿਆਤ ਬਾਰਾ ਦੇ ਸ਼ਿਮਲਾ ਦੇ ਇੰਪਲੋਈ ਦੀ ਉਹਨੂੰ ਉੱਥੋਂ ਟਰਮੀਨੇਟ ਕਰ ਦਿੱਤਾ ਗਿਆ ਤੇ ਕਿਹਾ ਗਿਆ ਕਿ ਮੋਹਾਲੀ ਜੁਆਇਨ ਕਰ ਲਓ ਤੇ ਤੁਸੀਂ ਤੁਹਾਨੂੰ ਕੈਂਪਸ 'ਚ ਰੱਖ ਲਾਂਗੇ ਸ਼ੀ ਇਜ਼ ਵੈਰੀ ਸੀਨੀਅਰ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਸੈਨੀਟਾਈਜੇਸ਼ਨ ਜਾਂ ਬਾਕੀ ਚੀਜ਼ਾਂ ਦਾ ਕਿੱਦਾਂ ਧਿਆਨ ਰੱਖੋਗੇ ਕਹਿੰਦੇ ਵੀ ਅਸੀਂ ਤੁਹਾਡੇ ਨੌਕਰ ਨਹੀਂ ਲੱਗੇ ਅਸੀਂ ਧਿਆਨ ਰੱਖੀਏ ਉਹਨਾਂ ਦੀ ਐਮਰਜੈਂਸੀ ਆਈ ਹੈਵ ਕਾਲ ਵਿਦ ਆਰ ਸੋ ਅਲਟੀਮੇਟਲੀ ਜਦੋਂ ਆਪਾਂ ਐਜ਼ ਏ ਕੰਪਨੀ ਐਜ਼ ਆਰਗੇਨਾਈਜੇਸ਼ਨ ਉਹਨਾਂ ਚੀਜ਼ਾਂ ਦਾ ਧਿਆਨ ਰੱਖ ਸਕਦੇ ਹਾਂ ਤੇ ਇੰਪਲੋਈ ਨਹੀਂ ਆ ਰਿਹਾ ਤੇ ਉਸ ਪੁਆਇੰਟ ਤੇ ਵੀ ਤੇ ਇੰਪਲੋਈ ਦੀ ਇੱਕ ਫਾਲਟ ਆਉਂਦਾ ਪਰ ਉਹਦੀ ਕੋਈ ਐਵੀਡੈਂਸ ਕੋਈ ਰਿਕਾਰਡ ਕੁਛ ਤਾਂ ਤੇ ਬਣਾਉਣਾ ਪਏਗਾ ਤੇ ਕਿਉਂਕਿ ਉਹ ਆਂਡਾ ਪਹਿਲਾਂ ਕਿ ਮੁਰਗੀ ਪਹਿਲਾਂ ਵਾਲਾ ਸੀਨ ਚੱਲ ਰਿਹਾ ਜੀ ਇਹਦੇ 'ਚ ਕੋਈ ਬਿਲਕੁਲ ਆਪਣੀ ਗੱਲਬਾਤ ਜਾਰੀ ਰਹੇਗੀ ਹੈਲੋ ਹੈਲੋ ਹਾਂਜੀ ਸਰ ਸਤਿ ਸ਼੍ਰੀ ਅਕਾਲ ਜੀ ਕੌਣ ਬੋਲ ਰਹੇ ਕਿੱਥੇ ਬੋਲ ਰਹੇ ਜੀ ਆਪਣੇ ਸਰ ਮੈਂ ਬਿਜਲ ਜੀ ਬੋਲ ਰਿਹਾ ਜੀ ਹਾਂਜੀ ਹਾਂਜੀ ਆਪਣੇ ਮਾਲੀ ਰਿਆਦਵਾਰਾ ਮਾਲੀ ਕੈਂਟਰ ਤੋਂ ਬੋਲ ਰਿਹਾ ਜੀ ਹਾਂਜੀ ਹਾਂਜੀ ਬੋਲੋ ਜੀ ਹਾਂਜੀ ਸਰ ਆਪਣੇ 5 ਮਹੀਨੇ ਦਾ ਸੈਲਰੀ ਨਹੀਂ ਪਈ ਹੁਣ ਕੰਮ ਕੀ ਕਰਦੇ ਹੋ ਜੀ ਤੁਸੀਂ ਉੱਥੇ ਆਪਣੇ ਇਹ ਅਟੈਂਡੈਂਟ ਆ ਜੀ ਅਟੈਂਡੈਂਟ ਕਿੰਨੀ ਸੈਲਰੀ ਦਿੰਦੇ ਸੀ ਤੁਹਾਨੂੰ ਸਾਨੂੰ 8000 ਦਾ ਸੈਲਰੀ ਦਿੰਦੇ ਤੁਹਾਡਾ ਈਐਸਆਈ ਪੀਐਫ ਕੱਟਿਆ ਜਾਂਦਾ ਸੀ ਜੀ ਕੁਝ ਨਹੀਂ ਕੱਟੁੰਦਾ ਸਰ ਕੁਝ ਨਹੀਂ ਕੱਟੂ ਕੁਝ ਨਹੀਂ ਕੱਟਿਆ ਗਿਆ ਕੋਈ ਗੱਲ ਨਹੀਂ ਵੀਰ ਜੀ ਮੇਰੀ ਸਕਰੀਨ ਤੇ ਮੇਰੇ ਮਤਲਬ ਟੀਵੀ ਸਕਰੀਨ ਤੇ ਮੇਰੇ ਥੱਲੇ ਨੰਬਰ ਲਿਖਿਆ ਕੱਲ ਸਵੇਰੇ 10 ਵਜੇ ਕਾਲ ਕਰਿਓ ਫਿਰ ਆਪਾਂ ਜੁੜ ਕੇ ਇਹਦੇ ਤੇ ਮਸਲੇ ਨੂੰ ਸੋਲਵ ਕਰਦੇ ਹਾਂ ਜੀ ਸ਼ੁਕਰੀਆ ਜੀ ਗੱਲ ਧੰਨਵਾਦ ਸਰ ਧੰਨਵਾਦ ਜੀ ਮਤਲਬ ਸਾਹਿਬ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਥੋੜੀ ਦੇਰ ਦਰਸ਼ਕਾਂ ਨੂੰ ਮੈਂ ਅਪੀਲ ਕਰੂੰਗਾ ਫੋਨ ਨਾ ਕਰਿਓ ਗੱਲ ਸੁਣ ਲਿਓ ਉਸ ਤੋਂ ਬਾਅਦ ਤੁਹਾਡੇ ਫੋਨ ਕਾਲ ਮੈਂ ਜ਼ਰੂਰ ਲਵਾਂਗਾ ਸਾਰੇ ਦੀ ਫੋਨ ਕਾਲਾਂ ਚੁੱਕਾਂਗੇ ਅਸੀਂ ਤੇ ਹਰ ਇੱਕ ਦੀ ਗੱਲ ਸੁਣੀ ਜਾਏਗੀ ਤੇ ਤੁਸੀਂ ਅੱਜ ਜਦੋਂ ਕੈਬਨਿਟ ਮੰਤਰੀ ਕੋਲ ਗਏ ਬਾਜਵਾ ਸਾਹਿਬ ਕੋਲੇ ਜੀ ਤੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਹੋਰਾਂ ਦਾ ਕੀ ਕਹਿਣਾ ਸੀ ਇਸ ਮੁੱਦੇ ਨੂੰ ਲੈ ਕੇ ਕੀ ਉਹ ਗੰਭੀਰ ਸਨ ਇਸ ਮੁੱਦੇ ਨੂੰ ਲੈ ਕੇ ਮੈਂ ਸਿਰਫ ਆਪਾਂ ਉਸ ਦਿਨ ਆਪਾਂ ਟੀਵੀ ਸ਼ੋਅ ਤੇ ਗੱਲ ਕੀਤੀ ਸੀ ਸਰ ਨਾਲ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਸੀ ਕਿ WhatsApp ਡਿਟੇਲ ਕਰ ਦੇਣਾ ਮਤਲਬ ਮੈਂ ਅੱਜ ਦੇਖ ਕੇ ਬਹੁਤ ਖੁਸ਼ ਹੋਇਆ ਕਿ ਸਾਡੇ ਜਿਹੜੇ ਮੰਤਰੀ ਆ ਇਵਨ ਕੈਪਟਨ ਸੰਦੀਪ ਜੀ ਦੀ ਮੈਂ ਗੱਲ ਕਰਾਂ ਇਹਨਾਂ ਦੋਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਕਿ ਤੁਸੀਂ ਸਾਨੂੰ WhatsApp ਕਰ ਦਿਓ ਜੀ ਜੀ ਔਰ ਮੈਂ ਜੋ ਵੀ ਹੈ ਮੈਨੂੰ ਇੰਪਲੋਈਜ਼ ਵੱਲੋਂ ਇੱਕ ਡਿਮਾਂਡ ਲੈਟਰ ਆਈ ਸੀ ਉਹ ਜੋ ਆਪਾਂ ਸਕਰੀਨ ਤੇ ਦਿਖਾ ਵੀ ਰਹੇ ਹਾਂ ਉਹ ਡਿਮਾਂਡ ਲੈਟਰ ਸਾਰਿਆਂ ਦੀ ਕੰਸੈਂਟ ਨਾਲ ਪੂਰੀ ਕਰਕੇ ਅੰਡਰ ਮਾਈ ਰੀਪਰ ਮਤਲਬ ਨੇਮ ਜੀ ਜੀ ਤੇ ਮੈਂ ਉਹਨਾਂ ਨੂੰ WhatsApp ਕਰਤੀ ਸੀ ਸਰ ਔਰ ਮੇਰੇ ਉੱਥੇ ਪਹੁੰਚਣ ਤੋਂ ਪਹਿਲਾਂ ਉਹ WhatsApp ਅੱਗੇ ਜਿਹੜੇ ਸੈਕਟਰੀ ਸਰ ਹੈ ਉਹਨਾਂ ਕੋਲ ਜਾ ਚੁੱਕਾ ਸੀ ਔਰ ਮੈਨੂੰ ਇਕਨੋਲੇਜਮੈਂਟ ਮਿਲੀ ਆ ਔਰ ਬੜਾ ਅੱਛਾ ਵਾਰਮ ਵੈਲਕਮ ਕੀਤਾ ਹੈ ਔਰ ਉਹਨਾਂ ਨੇ 100% ਸ਼ੋਰਟੀ ਦਵਾਈ ਹੈ ਕਿ ਨਵੀਂ ਯੂਨੀਵਰਸਿਟੀ ਬਾਅਦ 'ਚੋਂ ਬਣੇਗੀ ਪਹਿਲਾਂ ਪਿਛਲੀ ਯੂਨੀਵਰਸਿਟੀ ਦੇ ਸਾਰੇ ਕੰਮ ਸਿੱਧੇ ਹੋਣਗੇ ਸਾਰਾ ਕੰਮ ਚੈੱਕ ਹੋਏਗਾ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਜਿਹੜੀ ਇਹਨਾਂ ਨੇ 1500 ਕਰੋੜ ਦੀ ਕੋਈ ਨਵੀਂ ਟੈਕਨੀਕਲ ਯੂਨੀਵਰਸਿਟੀ ਦੀ ਪ੍ਰਪੋਜ਼ਲ ਪਾਈ ਹੈ ਉਹ ਦਿੱਤੀ ਜਾਏਗੀ ਈਵਨ ਇੱਥੇ ਤੱਕ ਵੀ ਕਿਹਾ ਗਿਆ ਕਿ ਇਹਨਾਂ ਦਾ ਕੁਝ ਫੰਡ ਉਹਨਾਂ ਕੋਲ ਰਿਜ਼ਰਵ ਫੰਡ ਪਿਆ ਹੁੰਦਾ ਕਹਿੰਦੇ ਜੇ ਇਹਨਾਂ ਨੇ ਯੂਨੀਵਰਸਿਟੀ ਨੇ ਪੈਸੇ ਨਾ ਦਿੱਤੇ ਮੁਲਾਜ਼ਮਾਂ ਨੂੰ ਅਸੀਂ ਸਰਕਾਰ ਉਸ ਫੰਡ ਵਿੱਚੋਂ ਪੈਸੇ ਲੈ ਕੇ ਅਸੀਂ ਸਾਰੇ ਇੰਪਲੋਈਜ਼ ਦੇ ਜਿੰਨੇ ਜਿੰਨੇ ਬੰਦੇ ਦਵਾਵਾਂਗੇ ਨਹੀਂ ਤਾਂ ਉਹਨਾਂ ਨੇ 100% ਸ਼ੋਰਟੀ ਦਵਾਈ ਹੈ ਕਿ ਥੋੜ੍ਹਾ ਜਿਹਾ ਸਮਾਂ ਦਿਓ ਔਰ ਅਸੀਂ ਇਹਦੇ ਤੇ ਪੂਰੀ ਚੀਜ਼ ਚੈੱਕ ਕਰਕੇ ਤੁਹਾਨੂੰ ਇਕੱਲੇ ਇਕੱਲੇ ਨੂੰ ਪੂਰੇ ਪੂਰੇ ਪੈਸੇ ਦਵਾਵਾਂਗੇ ਜੀ ਤੁਹਾਡੀ ਜਿਹਦਾ ਉਹਨਾਂ ਨਾਲ ਵੀ ਬੈਠਕ ਹੋਈ ਹੈ ਹਾਇਰ ਐਜੂਕੇਸ਼ਨ ਸੈਕਟਰੀ ਰਾਹੁਲ ਭੰਡਾਰੀ ਜੀ ਜੀ ਸਰ ਤੇ ਕਿਉਂਕਿ ਸੀਨੀਅਰ ਅਧਿਕਾਰੀ ਹੈਗੇ ਨੇ ਉਹ ਜੀ ਸਰ ਕਈ ਮਾਮਲਿਆਂ ਵਿੱਚ ਸੋ ਉਹਨਾਂ ਦੇ ਕੋਈ ਰਿਸਪੌਂਸ ਤੁਹਾਡਾ ਜਿਹੜਾ ਹੈਗਾ ਸੀਗਾ ਉਹਨਾਂ ਨੇ ਕੀ ਕਿਹਾ ਕਿ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਉਹਨਾਂ ਨੇ ਕਿਹਾ ਕਿ ਅਗਲੀ ਜਿਹੜੀ ਯੂਨੀਵਰਸਿਟੀ ਇਹਨਾਂ ਦੀ ਬਾਅਦ 'ਚ ਬਣੇਗੀ ਇਹ ਕਿਹੜੀ ਯੂਨੀਵਰਸਿਟੀ ਬਣਾਉਣ ਜਾ ਰਹੇ ਨੇ ਕਿੱਥੇ ਬਣਾਉਣ ਜਾ ਰਹੇ ਨੇ ਜੀ ਇਹ ਤਾਂ ਮੈਨੂੰ ਨਹੀਂ ਸਰ ਡਿਟੇਲ ਪਤਾ ਮੈਂ ਵੀ ਉਹਨਾਂ ਦੇ ਮੂੰਹੋਂ ਹੀ ਗੱਲ ਸੁਣੀ ਹੈ ਪਰ ਇਹ ਕੁਝ ਨਵੀਂ ਯੂਨੀਵਰਸਿਟੀ ਬਣਾਉਣ ਜਾ ਰਹੇ 1500 ਕਰੋੜ ਰੁਪਏ ਦੀ ਕੋਈ ਲਾਗਤ ਨਾਲ ਜਾਂ ਕੀ ਕਰ ਰਹੇ ਨੇ ਉਹ ਇੰਟਰਨਲ ਮੈਟਰ ਹੈ ਮੇਰੇ ਕੋਲ ਇਹਦੀ ਕੋਈ ਇਨਫੋਰਮੇਸ਼ਨ ਨਹੀਂ ਮਾਮਲੇ ਦੀ ਮਤਲਬ ਹੁਣ ਜਾਂਚ ਸ਼ੁਰੂ ਹੋ ਗਈ ਹੈ ਹਾਂਜੀ ਇਸ ਮਾਮਲੇ ਦੀ ਜਾਂਚ ਸ਼ੁਰੂ ਹੋ ਗਈ ਹੈ ਇਮੀਡੀਏਟਲੀ ਫਾਈਲ ਬਣਾ ਕੇ ਫਾਈਲ 'ਚ ਪੁਟਅਪ ਹੋ ਕੇ ਜਿਹੜੇ ਡਿਪਾਰਟਮੈਂਟ ਨੂੰ ਅੱਗੇ ਅਸੀਂ ਜਿੰਨੇ ਵੀ ਪੁਆਇੰਟ ਲਿਖੇ ਆ ਉਹਦੇ ਮੁਤਾਬਕ ਉਹ ਵਾਲੇ
एकजुट हो के साडा क्लेम जेनुइन होवे, जो भी असी जेनुइन क्लेम करना है जी जी। और वो जेनुइन क्लेम करिए और अपने सरकार को पहुंचाइए, मैनेजमेंट ना गल करिए। और मैनेजमेंट नू आज भी मैं मेरी एक राय है पर्सनल बीइंग एडवोकेट कि टेबल ते बह के हमेशा गल मुकनी है। कोर्ट कचहरियां च दोनों पार्टियां दा नुकसान है, सियाणप वरतीए टेबल ते बैठीए ते डिपार्टमेंट डिपार्टमेंट आपां लिस्टां बना लीए। अज पेमेंट नहीं कर सकते 10-15% अज करो, कुछ इदा दा मोड तैयार कर लो कि आने वाले 2-4 महीने च आपां पेमेंट पूरी कर दीए। पेमेंट तो इन्हां कोल होएगी ना सर, साढ़े टीचर दस रहे सारे कि इन्हां कोल फीसा पिछले सेमेस्टर दी आ गई है, अगले सेमेस्टर दी आ रही है। मलन साहब मैं भी दर्शकों को दस देना चाहना कि यह मुद्दा हुण सरकार दे ध्यान दे विच है, हमदर्द टीवी ने भी पता किया, वो गंभीरता नाल लै रहे हैं। तृप्त रजिंदर सिंह बाजवा और ने तो हैरानी प्रगट की है कि प्रोफेसरां नूं तनखाह इन्ने लंबे समय तो क्यों नहीं मिल रही, वह भी राहत बारा यूनीवर्सिटी जिसका नाम हैगा उसके कई कैंपस है गए ने, इतों कई बच्चे पढ़ के वड्डिया वड्डिया अहुदे उत्ते गए ने, पर अज जे यूनीवर्सिटी विवादां विच घिरी है वह भी तनखाहां करके, क्योंकि मोटिया फीसां वसूलियां जांदियां ने प्राइवेट यूनीवर्सिटी के वलों, तो उसके बावजूद जो प्रोफेसरां नूं उत्ते तनखाह नहीं मिलती, एक अपने आप में वड्डा इशू है। कैप्टन अमरिंदर सिंह के ध्यान में हैगा मामला, हमदर्द टीवी ने बीते दिन मुख सकत्तर जिहड़े हैगे ने उन्हां नाल गल कीती सी कैप्टन संदीप संधू जी नाल, तो उन्होंने भी यह मामला गंभीरता दे नाल लिया होया, तो खास तौर पर उन्होंने राहुल भंडारी जी जो उचेरी सिक्ख्या सकत्तर है उन्होंने कहा कि इस मामले की जांच की जाए, मतलब कि हुण राहुल भंडारी जी इस मामले की जांच कर रहे हैं। यह समा दसूगा कि आने वाले समय के जांच किस दिशा वाल जाती है, किस तरह के एक्शन ले जाते हैं। पर इस विचाले मैं अपने दर्शकों को वाइस चांसलर प्रोफेसर डॉक्टर दलजीत सिंह नाल साडी गल हुई है, क्योंकि मैं सोशल मीडिया उत्ते भी देख रहा उत्थे भी बहुत सारे अजे कमेंट्स आ रहे हैं स्टूडेंट दे जो अपनी स्टडी नूं लैके काफ़ी चिंतित ने, उन्होंने यह है कि जे प्रोफेसर नूं तनखाह नहीं मिल रही, कल नूं प्रोफेसर हड़ताल कर देंगे ने नहीं पढ़ाते तो उन्हां दी पढ़ाई का की बनूगा, तो कितने उन्हां दी पढ़ाई खतरे में तो नहीं पै सकती, तो जिहड़े नवे बच्चे इस यूनीवर्सिटी में दाखला लेना चाहते हैं वक्त-वक्त कैंपस में वो लैन चाह ना लैन अजे भी कई चिंतित है विद्यार्थी। सो वाइस चांसलर प्रोफेसर डॉक्टर दलजीत सिंह ने की कुछ कहा, आओ पहला आप सुनते हैं। मैं एक तो स्टूडेंट्स नूं इंश्योर करना चाहना कि उन्हां दा अकैडमिक ईयर बिल्कुल नहीं खराब होएगा, ते मेरी अकैडमिक रिस्पॉन्सिबिलिटी एज ए वाइस चांसलर ऑफ रजबरा यूनिवर्सिटी जी, आई कैन इंश्योर ईच एंड एवरी स्टूडेंट कि उन्हां दा साल बिल्कुल खराब नहीं होएगा, या टाइम कह लो अकैडमिक साल कह लो, मैं उन्हां दा जिहड़ा एग्जामीनेशन ने कीपिंग इन व्यू ऑल सरकमस्टांसिस जे गवर्नमेंट की पॉलिसी मुताबिक सानू फाइनल ईयर के फिजिकली लेने पैणगे तो वह भी साडी प्लैनिंग तैयार हैगी है, जे गवर्नमेंट दे इलेक्शन आ जांदियां ने कि ऑनलाइन तुसीं करवाओ असीं ऑनलाइन करवावांगे, जे गवर्नमेंट दीआं इलेक्शन गवर्नमेंट दा जदों मैं शब्द यूज करदा उह च यूजीसी इनकलूडेड है क्योंकि असीं यूजीसी राहीं बाउंड है, तो उहदे विच जे साडा उह आउंदा तां जे इह आउंदा कि इहनां नूं प्रमोट कीता जावे उह मैं कराउण नूं तैयार हां। एक जी चीज जी मेन चीज हैगी जो लेटेस्ट टाइम चल रहे हैं, मैं थोड़ी नॉलेज लिया यह चल रहा है कि तुम इन्हों ऑन द बेसिस ऑफ पास्ट अकैडमिक रिकॉर्ड मतलब पास कर दो फाइनल ईयर वाले तो ऑप्शन दे दो इन्हों कि जे किसी ने अपना नंबर सोचते मेरे ज्यादा आने से फाइनल ईयर के जो हालात ठीक होंगे ने 2 महीने 4 महीने 5 महीनों उन्होंने ऑप्शन दे दो कि वह पेपर दे दे आके उस टाइम से, ठीक है जी चांसलर नॉट विद वाइस चांसलर जी जी। उदो बिना जिथों तक अकैडमिक का सवाल है, सब्जेक्ट का सवाल है, टीचिंग का सवाल है, स्टूडेंट्स के एग्जामीनेशन का सवाल है, उन्होंने फ्यूचर का सवाल है, वह विद मी है, वह मैं रिस्पोंसिबिलिटी 100% लैंदा, ठीक है जी। तो सर जे प्रोफेसर वो भी क्योंकि तो उन्होंने हैड है वह भी भरोसा पालते हैं यहो जहा उन्होंने वास्ते की कहोगे जी, उन्होंने मैं तुम दस कि मैं मीटिंग कल करवाती है, ठीक है जी। आई टुक द इनिशिएटिव विदाउट आस्किंग ऑफ एनी वन, ना मैं टीचर ने कहा सी, हैड ने कहा सी, ना मैं चांसलर ने कहा सी, मैं अपने लैवल के उत्ते चांसलर साहब जरूर रिक्वेस्ट करके कह लो कंसेंट लती, हैड्स नू मैं अपना इनविटेशन भेजिया, दे एक्सेप्टेड इट एंड यस्टरडे वी हैड अ 3 आवर मीटिंग। मीटिंग में सर की फैसला होया जी? मीटिंग का आखिर ये हम सर्टली कदे दिन पता लगेगा कि की उसका रिस्पांस आ रहा है सारे का, मीटिंग द्वारा सोमवार या उस बाद रखने की गल हुई है साड़ी एंड के विच
ਕਿ ਜੇ ਲੋੜ ਪੈਂਦੀ ਹੈ ਤਾਂ ਆਪਾਂ ਫਿਰ ਇੱਕ ਹੋਰ ਮੀਟਿੰਗ ਰੱਖਾਂਗੇ ਜਸਟ ਲਾਈਕ ਫੈਮਿਲੀ ਮੈਂਬਰ ਆਫ ਆਰ ਬੀ ਯੂ ਤੇ ਉਹ ਸਾਰੇ ਉਸ ਗੱਲ ਤੇ ਹੈਗੇ ਨੇ ਉਹ ਨੈਕਸਟ ਵੀਕ ਮਤਲਬ ਮੈਨੂੰ ਅੱਜ ਮਿਲੇ ਨੀ ਹੈਗੇ ਟੀਚਰ ਕਿਉਂਕਿ ਫਿਜ਼ੀਕਲੀ ਕੋਈ ਵੀ ਨਹੀਂ ਹੈਗਾ ਪਰ ਤੁਹਾਡੇ ਪ੍ਰੋਗਰਾਮ ਦੀ ਸਾਰੇ ਵੇਟ ਕਰ ਰਹੇ ਨੇ ਵੀ ਕੀ ਹੋ ਰਿਹਾ ਤੇ ਪ੍ਰੋਫੈਸਰਾਂ ਨੂੰ ਕੱਢਿਆ ਗਿਆ ਯੂਨੀਵਰਸਿਟੀ ਵਿੱਚੋਂ ਜਵਾਬ ਦਿੱਤਾ ਗਿਆ ਉਹਨਾਂ ਨੂੰ ਨੌਕਰੀ ਤੋਂ ਕਿਸੇ ਨੂੰ ਨਹੀਂ ਕੱਢਿਆ ਹੈਗਾ ਅੱਛਾ ਜਿਹੜੇ ਜਿਹੜੇ ਦੋ ਟੀਚਰ ਜਿਹੜੇ ਸੀ ਉਹਨਾਂ ਨੂੰ ਟਰਮੀਨੇਟ ਕੀਤਾ ਸੀ ਠੀਕ ਹੈ ਜੀ ਓਕੇ ਬਟ ਉਹ ਮੇਰਾ ਖਿਆਲ ਹੈ ਉਹਨਾਂ ਕਿਉਂਕਿ ਮੇਰੇ ਵੱਲੋਂ ਨਹੀਂ ਸੀ ਉਹ ਟਰਮੀਨੇਸ਼ਨ ਇਸ ਕਰਕੇ ਉਹਦੇ ਮੇਰਾ ਰੋਲ ਨਹੀਂ ਸੀਗਾ ਪਰ ਉਹ ਮੈਂ ਯੈਸਟਰਡੇ ਜਿਹੜੀ ਮੀਟਿੰਗ ਕਰਾਈ ਆ ਉਹ ਸਾਰਾ ਆਹੀ ਜੋ ਸੀ ਮਿਸਅੰਡਰਸਟੈਂਡਿੰਗ ਜਾਂ ਬਾਕੀ ਸਾਰਾ ਕੁਝ ਉਹਦੇ ਕਰਕੇ ਹੀ ਮੈਂ ਕਰਵਾਈ ਸੀ ਮੀਟਿੰਗ ਠੀਕ ਸਰ ਪ੍ਰੋਫੈਸਰਾਂ ਨੂੰ ਤੁਸੀਂ ਕੀ ਭਰੋਸਾ ਦੇਣਾ ਚਾਹੁੰਦੇ ਹੋ ਕਿਉਂਕਿ ਉਹ ਵੀ ਸੋਚ ਰਹੇ ਨੇ ਕਿ ਸਾਡੇ ਨਾਲ ਵੀ ਕੋਈ ਸਟੈਂਡ ਲਈ ਖੜਾ ਹੋਵੇ ਜੀ ਦੇਖੋ ਐਸ ਫਾਰ ਐਸ ਸੈਲਰੀ ਵਾਲਾ ਜਿਹੜਾ ਹੈਗਾ ਸੈਲਰੀ ਤਾਂ ਉਹਨਾਂ ਨੂੰ ਮਿਲ ਰਹੀ ਹੈ ਜੀ ਓਕੇ ਕਦੋਂ ਮੈਨੇਜਮੈਂਟ ਕੈਨ ਬੀ ਏਬਲ ਟੂ ਪੇ ਦਾ ਸੈਲਰੀ ਇਟ ਇਜ਼ ਅਪ ਟੂ ਦਾ ਮੈਨੇਜਮੈਂਟ ਜੀ ਉਹ ਚ ਮੇਰਾ ਰੋਲ ਹੈ ਨਹੀਂ ਗਾ ਪਰ ਜਿੱਥੋਂ ਸਵਾਲ ਹੈਗਾ ਕਿ ਸਾਡਾ ਐਗਜ਼ਾਮੀਨੇਸ਼ਨ ਦਾ ਜਾਂ ਟੀਚਿੰਗ ਦਾ ਜਾਂ ਟੀਚਰਸ ਦੀ ਰਿਸਪੈਕਟ ਦਾ ਉਹ ਜਾਣਦਾ ਉਹਨਾਂ ਨੂੰ ਚੰਗੀ ਤਰ੍ਹਾਂ ਪਰ ਉਹਨਾਂ ਦੀ ਰਿਸਪੈਕਟ ਹੋਰ ਜ਼ਿਆਦਾ ਵੱਧ ਜਾਏਗੀ ਸਾਡੀ ਨਜ਼ਰਾਂ ਦੇ ਵਿੱਚ ਤੇ ਵਿਦਿਆਰਥੀਆਂ ਦੀ ਤੇ ਵਾਕਈ ਅੱਜ ਉਹਨਾਂ ਦਾ ਮਾਣ ਸਤਿਕਾਰ ਹੋਰ ਜ਼ਰੂਰ ਨਜ਼ਰਾਂ ਵੱਧ ਜੂਗਾ ਪਰ ਜੇ ਇਹ ਅਧਿਕਾਰੀ ਹਾਲੇ ਵੀ ਇਹ ਕਹਿੰਦੇ ਨੇ ਕਿ ਇੰਨਾ ਵੱਡਾ ਮਸਲਾ ਹੈ ਨਹੀਂ ਤਾਂ ਇਹ ਗੱਲ ਹਜ਼ਮ ਨਹੀਂ ਹੁੰਦੀ ਰੀਜ਼ਨ ਇਹ ਹੈਗਾ ਕਿਉਂਕਿ ਇੰਨੇ ਵੱਡੀ ਗਿਣਤੀ ਦੇ ਵਿੱਚ ਜੇ ਸਟਾਫ ਮੈਂਬਰ ਪ੍ਰੋਫੈਸਰ ਫੋਨ ਕਰਕੇ ਕਹਿੰਦੇ ਨੇ ਕਿ ਸਾਨੂੰ ਤਨਖਾਹਾਂ ਲੰਮੇ ਸਮੇਂ ਤੋਂ ਨਹੀਂ ਮਿਲ ਰਹੀਆਂ ਅਤੇ ਦੂਜੇ ਪਾਸੇ ਯੂਨੀਵਰਸਿਟੀ ਦੇ ਅਧਿਕਾਰੀ ਖਾਸ ਤੌਰ 'ਤੇ ਵਾਈਸ ਚਾਂਸਲਰ ਹੋਰਾਂ ਵੀ ਇਹ ਕਹਿੰਦੇ ਨੇ ਕਿ ਇੰਨਾ ਵੱਡਾ ਮਸਲਾ ਨਹੀਂ ਤਨਖਾਹਾਂ ਕੁਛ ਕੁ ਬੰਦਿਆਂ ਦੀਆਂ ਪੈਂਡਿੰਗ ਹੈਗੀਆਂ ਅਤੇ ਇਸ ਕਰਕੇ ਮਸਲਾ ਸੋਰਟ ਆਊਟ ਹੋਣਾ ਚਾਹੀਦਾ ਹੈ ਬਿਨਾਂ ਤਨਖਾਹ ਤੋਂ ਕੋਈ ਵੀ ਕੰਮ ਨਹੀਂ ਕਰੂਗਾ ਇੱਥੋਂ ਤੱਕ ਕਿ ਵਾਈਸ ਚਾਂਸਲਰ ਪ੍ਰੋਫੈਸਰ ਡਾਕਟਰ ਦਲਜੀਤ ਸਿੰਘ ਵੀ ਨਹੀਂ ਬਿਨਾਂ ਤਨਖਾਹ ਤੋਂ ਕੰਮ ਕਰਨਗੇ ਹਾਂ ਜੇ ਉਹ ਬਿਨਾਂ ਤਨਖਾਹ ਤੋਂ ਕੰਮ ਕਰਨਗੇ ਤਾਂ ਸਾਨੂੰ ਜ਼ਰੂਰ ਦੱਸਣ ਕਿਉਂਕਿ ਮੰਚ ਤਾਂ ਉਹਨਾਂ ਵਾਸਤੇ ਵੀ ਖੁੱਲ੍ਹਾ ਹੈਗਾ ਨਾਲ ਹੀ ਇਹ ਮੰਚ ਮੈਂ ਹੋਰ ਵੀ ਦੱਸਾਂ ਕਿ ਰਾਹਤ ਬਾਰਾ ਯੂਨੀਵਰਸਿਟੀ ਦੇ ਮਾਲਕਾਂ ਵਾਸਤੇ ਵੀ ਖੁੱਲ੍ਹਾ ਹੈਗਾ ਉੱਥੋਂ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਸਭ ਵਾਸਤੇ ਖੁੱਲ੍ਹਾ ਹੈਗਾ ਕਿਉਂਕਿ ਪ੍ਰੋਗਰਾਮ ਤਾਂ ਉਹ ਵੀ ਦੇਖ ਰਹੇ ਹੋਣਗੇ ਸਕਰੀਨ ਦੇ ਉੱਤੇ ਜਿਹੜੇ ਨੰਬਰ ਚੱਲ ਰਹੇ ਨੇ ਉਸ ਉੱਤੇ ਕਾਲ ਕਰਕੇ ਜੋ ਉਹ ਆਪਣੀ ਕੋਈ ਵੀ ਰਾਏ ਰੱਖਣਾ ਚਾਹੁੰਦੇ ਨੇ ਤਾਂ ਉਹ ਜ਼ਰੂਰ ਰੱਖਣ ਕਿਉਂਕਿ ਇਹ ਜਿਹੜਾ ਮਸਲਾ ਹੈਗਾ ਇਹ ਹੱਕ ਦਾ ਮਸਲਾ ਹੈਗਾ ਹੱਕਾਂ ਦੇ ਪਿੱਛੇ ਅਸੀਂ ਬਹੁਤ ਸਾਰੇ ਲੜਾਈਆਂ ਵੀ ਲੜੀਆਂ ਨੇ ਜੰਗਾਂ ਵੀ ਲੜੀਆਂ ਨੇ ਪਰ ਅੱਜ ਇਹ ਪ੍ਰੋਫੈਸਰ ਜਿਹੜੇ ਬੱਚਿਆਂ ਨੂੰ ਵਿਦਿਆਰਥੀਆਂ ਨੂੰ ਗਾਈਡ ਕਰਦੇ ਨੇ ਕਿ ਤੁਸੀਂ ਆਪਣਾ ਹੱਕ ਕਿਵੇਂ ਲੈਣਾ ਉਹਨਾਂ ਬਾਰੇ ਉਹਨਾਂ ਨੂੰ ਰੋਜ਼ ਗਾਈਡ ਕੀਤਾ ਜਾਂਦਾ ਅਤੇ ਅੱਜ ਇਹ ਪ੍ਰੋਫੈਸਰ ਆਪਣਾ ਹੱਕ ਲੈਣ ਦੇ ਲਈ ਉਹਨਾਂ ਨੂੰ ਸੰਘਰਸ਼ ਕਰਨਾ ਪੈ ਰਿਹਾ ਤਾਂ ਇੱਕ ਬਹੁਤ ਹੀ ਆਪਣੇ ਆਪ ਦੇ ਵਿੱਚ ਗੰਭੀਰ ਮਸਲਾ ਬਣ ਜਾਂਦਾ ਕਿਉਂਕਿ ਇਹ ਮਸਲਾ ਪੂਰੀ ਐਜੂਕੇਸ਼ਨ ਦੇ ਨਾਲ ਸਿੱਖਿਆ ਦੇ ਨਾਲ ਜੁੜਿਆ ਸਾਡੀ ਸਿੱਖਿਆ ਦਾ ਮਿਆਰ ਪਹਿਲਾਂ ਹੀ ਬਹੁਤ ਹੇਠਾਂ ਆ ਚੁੱਕਿਆ ਇਹਦੇ ਵਿੱਚ ਕੋਈ ਸ਼ੱਕ ਨਹੀਂ ਪਰ ਸਿੱਖਿਆ ਦਾ ਮਿਆਰ ਅਸੀਂ ਤਾਂ ਹੀ ਉੱਪਰ ਚੁੱਕ ਸਕਦੇ ਹਾਂ ਜੇ ਸਾਡੇ ਜਿਹੜੇ ਗੁਰੂ ਨੇ ਅਧਿਆਪਕ ਨੇ ਪ੍ਰੋਫੈਸਰ ਨੇ ਪੜ੍ਹਾਉਣ ਵਾਲੇ ਟੀਚਰ ਨੇ ਉਹ ਜਦੋਂ ਖੁਸ਼ੀ ਖੁਸ਼ੀ ਬੱਚਿਆਂ ਨੂੰ ਪੜ੍ਹਾਉਣਗੇ ਕਿਉਂਕਿ ਹਾਲੇ ਤਨਖਾਹਾਂ ਨਹੀਂ ਮਿਲ ਰਹੀਆਂ ਤਾਂ ਟੈਨਸ਼ਨ ਦੇ ਵਿੱਚ ਆਉਣਗੇ ਤਾਂ ਉਹ ਬੱਚਿਆਂ ਨੂੰ ਕੀ ਪੜ੍ਹਾਉਣਗੇ ਉੱਤੋਂ ਰਿਆਤ ਬਾਰਾ ਯੂਨੀਵਰਸਿਟੀ ਦੇ ਵਿੱਚ ਜਿਹਨਾਂ ਨੇ ਦਾਖਲਾ ਲੈਣਾ ਜਾਂ ਜਿਹੜੇ ਪੜ੍ਹ ਰਹੇ ਨੇ ਉਹਨਾਂ ਨੂੰ ਅੱਡ ਟੈਨਸ਼ਨ ਹੋਈ ਪਈ ਹੈ ਇਸ ਮਾਮਲੇ ਕਰਕੇ ਕਿ ਤਨਖਾਹਾਂ ਨਾ ਮਿਲਣ ਕਰਕੇ ਉਹਨਾਂ ਦਾ ਕੀ ਬਣੂਗਾ ਅਤੇ ਉਹਨਾਂ ਦੇ ਪੇਰੈਂਟਸ ਨੂੰ ਉਸ ਤੋਂ ਵੱਡੀ ਟੈਨਸ਼ਨ ਹੋਈ ਪਈ ਹੈ ਕਿ ਸਾਡੇ ਬੱਚੇ ਉਸ ਯੂਨੀਵਰਸਿਟੀ ਵਿੱਚ ਪੜ੍ਹ ਰਹੇ ਨੇ ਉਸ ਕੈਂਪਸ ਦੇ ਵਿੱਚ ਪੜ੍ਹ ਰਹੇ ਨੇ ਜਿੱਥੇ ਇੱਕ ਵੱਡਾ ਵਿਵਾਦ ਬਣਿਆ ਹੋਇਆ ਕਿ ਪ੍ਰੋਫੈਸਰਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ ਉਹ ਵੀ ਚਿੰਤਾ ਵਿੱਚ ਇਸ ਕਰਕੇ ਨੇ ਕਿ ਫਿਰ ਪ੍ਰੋਫੈਸਰ ਸਾਡੇ ਬੱਚਿਆਂ ਨੂੰ ਪੜਾਉਣਗੇ ਕੀ ਸੋ ਇੱਕ ਮਾਮਲਾ ਇਹ ਛੋਟਾ ਨਹੀਂ ਹੈਗਾ ਇਸ ਕਰਕੇ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਦੇਖ ਰਹੇ ਹੋਣਗੇ ਖਾਸ ਤੌਰ 'ਤੇ ਉਹਨਾਂ ਨੂੰ ਇਹ ਮਸਲਾ ਜ਼ਰੂਰ ਚੁੱਕਣਾ ਚਾਹੀਦਾ ਆਪਣੇ ਪ੍ਰੋਫੈਸਰਾਂ ਦਾ ਸਾਥ ਦੇਣਾ ਚਾਹੀਦਾ ਜਿੱਥੇ ਕਿਤੇ ਧੱਕਾ ਹੁੰਦਾ ਉੱਥੇ ਹਮੇਸ਼ਾ ਹੀ ਬੁੱਧੀਜੀਵੀ ਖੜ੍ਹੇ ਹੁੰਦੇ ਨੇ ਉਮੀਦ ਜ਼ਰੂਰ ਕਰਦੇ ਹਾਂ ਅਸੀਂ ਪ੍ਰੋਫੈਸਰ ਡਾਕਟਰ ਦਲਜੀਤ ਸਿੰਘ ਜੀ ਤੋਂ ਉਹ ਹਮੇਸ਼ਾ ਹੀ ਬਹੁਤ ਵੱਡੇ ਵੱਡੇ ਮਸਲਿਆਂ ਦੇ ਉੱਤੇ ਸਟੈਂਡ ਲੈਂਦੇ ਹੋਏ ਨੇ ਭਾਵੇਂ ਸਿੱਖ ਮੈਰਿਜ ਐਕਟ ਦੀ ਗੱਲ ਹੋਵੇ ਤਾਂ ਚਰਚਾ ਵਿੱਚ ਕਾਫੀ ਰਹੇ ਸੀ ਉਹ ਇਸ ਕਰਕੇ ਅੱਜ ਉਹਨਾਂ ਤੋਂ ਅਸੀਂ ਉਮੀਦ ਕਰਦੇ ਹਾਂ ਸੋ ਮੱਲਣ ਸਾਹਿਬ
ਤੁਹਾਡੇ ਤੋਂ ਵੀ ਅਸੀਂ ਉਮੀਦ ਜ਼ਰੂਰ ਕਰਦੇ ਹਾਂ ਕਿਉਂਕਿ ਤੁਸੀਂ ਇਹਨਾਂ ਪ੍ਰੋਫੈਸਰਾਂ ਦੀ ਆਵਾਜ਼ ਬਣ ਕੇ ਸਟਾਫ ਮੈਂਬਰਾਂ ਦੀ ਆਵਾਜ਼ ਬਣ ਕੇ ਅੱਜ ਤੁਸੀਂ ਕੈਬਨਿਟ ਮੰਤਰੀ ਨੂੰ ਵੀ ਮਿਲੇ ਹੋ ਉਸ ਤੋਂ ਬਾਅਦ ਤੁਸੀਂ ਅੱਗੇ ਸੈਕਟਰੀ ਸਿੱਖਿਆ ਸਕੱਤਰ ਰਾਹੁਲ ਭੰਡਾਰੀ ਜੀ ਨੂੰ ਵੀ ਮਿਲੇ ਹੈਗੇ ਹੋ ਅਤੇ ਕੈਪਟਨ ਸੰਦੀਪ ਸੰਧੂ ਜੀ ਦੇ ਮਾਮਲਾ ਇਹ ਧਿਆਨ ਦੇ ਵਿੱਚ ਮੈਂ ਸਰ ਆਪਾਂ ਛੋਟੀ ਜਿਹੀ ਪਹਿਲਾਂ ਗੱਲ ਕਹਿੰਦਾ ਕਿ ਅੱਜ ਮੈਨੂੰ ਨਾ ਮਤਲਬ ਮੈਂ ਬੜੇ ਸਾਲਾਂ ਤੋਂ ਬੜੇ ਮੰਤਰੀਆਂ ਨੂੰ ਬੜੇ ਮਤਲਬ ਆਫੀਸਰਸ ਨੂੰ ਮਿਲਦਾ ਜੀ ਜੀ ਇਸ ਲੌਬੀ 'ਚ ਜਾਂਦਾ ਪਰ ਜਿੰਨੀ ਖੁਸ਼ੀ ਮੈਨੂੰ ਅੱਜ ਹੋਈ ਹੈ ਨਾ ਮਤਲਬ ਮੈਨੂੰ ਅੱਗੋਂ ਵੈਲਕਮ ਮਿਲਿਆ ਜੇ ਮੈਂ ਬਾਜਵਾ ਜੀ ਕੋਲ ਗਿਆ ਉਹਨਾਂ ਨੇ ਜਾਂਦਿਆਂ ਕਿਹਾ ਕਿ ਨਹੀਂ ਮੈਨੂੰ ਮੁੱਤਾ ਯਾਦ ਹੈ ਤੁਸੀਂ 10 ਮਿੰਟ ਨਹੀਂ ਲਾਉਣੇ ਤੁਸੀਂ ਪਹੁੰਚੋ ਆਪਣੇ ਭੰਡਾਰੀ ਸਰ ਕੋਲ ਜੇ ਮੈਂ ਭੰਡਾਰੀ ਸਰ ਕੋਲ ਕਿਹਾ ਕਹਿੰਦੇ ਆਹ ਦੇਖੋ ਮੇਰੇ ਕੋਲ ਵਟਸਐਪ ਆ ਚੁੱਕਾ ਤੁਹਾਡਾ ਬੇਸ਼ੱਕ ਤੁਸੀਂ ਪੇਪਰ ਦੇਣਾ ਦਿਓ ਨਹੀਂ ਤਾਂ ਕਾਰਵਾਈ ਸ਼ੁਰੂ ਕਰਤੀ ਹੈ ਅਸੀਂ ਮਤਲਬ ਇੰਨਾ ਜ਼ਿਆਦਾ ਮਤਲਬ ਇੰਨਾ ਜ਼ਿਆਦਾ ਕੰਸਰਨ ਸ਼ੋ ਕੀਤਾ ਹੈ ਸਾਡੇ ਸੀਨੀਅਰ ਆਫੀਸਰਸ ਨੇ ਮੰਤਰੀਆਂ ਨੇ ਇੱਥੋਂ ਮੈਨੂੰ ਇਹ ਲੱਗਦਾ ਕਿ ਜਲਦੀ ਕੁਛ ਹੋਏਗਾ ਜਲਦੀ ਬਿਲਕੁਲ ਜਲਦੀ ਕੁਛ ਹੋਏਗਾ ਜੀ ਸਰ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਜੀ ਕੌਣ ਬੋਲ ਰਹੇ ਕਿੱਥੋਂ ਬੋਲ ਰਹੇ ਜੀ ਕਿ ਮੈਂ ਬਹੁਤ ਅੱਛਾ ਕੰਮ ਕਰਦੀ ਸੀ ਔਰ ਇਹਨਾਂ ਨੇ ਮੇਰੀ ਫੀਡਬੈਕ ਜਿੱਦਾਂ ਜਿਹੜੇ ਟੌਪ ਮੈਨੇਜਮੈਂਟ ਤਾਂ ਚਲੋ ਉਹਨਾਂ ਨੂੰ ਪਤਾ ਹੈ ਬਟ ਜਿਹੜੇ ਅੰਦਰਲੇ ਪ੍ਰਿੰਸੀਪਲਸ ਹੈ ਨਾ ਉਹਨਾਂ ਨੇ ਫੀਡਬੈਕ ਬੜੀ ਗਲਤ ਦਿੱਤੀ ਅੱਛਾ ਜੀ ਕਿਉਂ ਫੀਡਬੈਕ ਗਲਤ ਜਾਂਦੇ ਸੀ ਕੁਝ ਤੁਹਾਨੂੰ ਪਤਾ ਇਸ ਬਾਰੇ ਮੈਨੂੰ ਜਿੱਥੋਂ ਤੱਕ ਲੱਗਦਾ ਕਿ ਇਹਨਾਂ ਨੂੰ ਇਹ ਸੀਗਾ ਕਿ ਪਹਿਲਾਂ ਐਜ਼ ਅ ਮੈਂ ਅਸਿਸਟੈਂਟ ਪ੍ਰੋਫੈਸਰ ਕੰਮ ਕੀਤਾ ਹੌਲੀ ਹੌਲੀ ਆਪਣੀ ਕੈਪੇਬਿਲਿਟੀ ਨਾਲ ਅੱਗੇ ਆਈ ਜਿੱਥੇ ਜਿਹੜੇ ਮੈਂ ਅੱਗੇ ਅੱਗੇ ਜਾ ਰਹੀ ਸੀ ਬਸ ਇਹਨਾਂ ਨੂੰ ਹੋ ਗਿਆ ਕਿ ਇਹ ਕਿਉਂ ਅੱਗੇ ਜਾ ਰਹੀ ਹੈ ਤੇ ਮੈਨੂੰ ਸਾਰੇ ਕਰਦੇ ਸੀ ਸਟੂਡੈਂਟਸ ਦੇ ਨਾਲ ਰਲੀ ਹੈ ਹੁਣ ਦੱਸੋ ਕਾਲਜ ਦੇ ਸਟੂਡੈਂਟਸ ਦੇ ਨਾਲ ਨਹੀਂ ਕੰਮ ਕਰਨਾ ਤੇ ਕਿਹਦੇ ਨਾਲ ਕਰਨਾ ਜੀ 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 ਤੇ ਇਹ ਬਹੁਤ ਵੱਡਾ ਮੇਰੀ ਰਿਕੁਐਸਟ ਹੈ ਬਾਰਾ ਸਰ ਨੂੰ ਵੀ ਕਿ ਪਲੀਜ਼ ਮੇਰੀ ਸੈਲਰੀ ਉੱਤੇ ਐਡਿਟ ਕਰ ਦਿਓ ਕਿਉਂਕਿ ਮੇਰੇ ਛੋਟੇ ਬੱਚੇ ਸਰ ਮੈਂ ਸਿੰਗਲ ਹਾਂ ਤੇ ਮੈਨੂੰ ਪੈਸੇ ਚਾਹੀਦੇ ਆ ਤੇ ਮੈਡਮ ਉੱਥੋਂ ਦੇ ਜਿੰਨੇ ਵੀ ਸਟਾਫ ਹੈ ਉਹਨਾਂ ਦੀ ਕੁਆਲੀਫਿਕੇਸ਼ਨ ਦੇ ਮੁਤਾਬਕ ਉਹਨਾਂ ਨੂੰ ਰੱਖਿਆ ਜਾਂਦਾ ਹੈ ਜਾਂ ਮਤਲਬ ਉਹਦੇ 'ਚ ਵੀ ਕੋਈ ਡਿਸਕ੍ਰਿਪੈਂਸੀਜ਼ ਹੈਗੀਆਂ ਜਾਂ ਤੁਹਾਡੀ ਕੁਆਲੀਫਿਕੇਸ਼ਨ 'ਚ ਕੋਈ ਕਮੀ ਹਾਂਜੀ ਜਿਵੇਂ ਅਸੀਂ ਐਮਟੈਕ ਹਾਂ ਅਸੀਂ ਠੀਕ ਹਾਂ ਮਤਲਬ ਸਾਡੀ ਬਿਲਕੁਲ ਕੁਆਲੀਫਿਕੇਸ਼ਨ ਹੈ ਬਟ ਹੁਣ ਇਹ ਪਤਾ ਨਹੀਂ ਕਿ ਮੈਨੂੰ ਜਿੱਥੋਂ ਤੱਕ ਲੱਗਦਾ ਕਿ ਡਿਗਰੀ 'ਚ ਕਰ ਰਹੇ ਹੈ ਕਪਲਾ ਕਰ ਰਹੇ ਡਿਗਰੀ 'ਚ ਕਿਸ ਤਰ੍ਹਾਂ ਮਤਲਬ ਜਿਹੜੀ ਸਟੂਡੈਂਟ ਨੂੰ ਦੇ ਰਹੇ ਨੇ ਕਿ ਜਿਹੜੇ ਮਤਲਬ ਬੰਦਾ ਅਪੁਆਇੰਟ ਕਰ ਰਹੇ ਨੇ ਉਹਦੇ 'ਚ ਸੀਨੀਅਰ ਫੈਕਲਟੀ ਜਿਹੜੇ ਸੀਨੀਅਰਸ ਨੂੰ ਰੱਖ ਰਹੇ ਆ ਨਾ ਉਹ ਮਤਲਬ ਡਿਗਰੀ ਦੇਖ ਕੇ ਨਹੀਂ ਰੱਖ ਕੇ ਰਹੇ ਵੀ ਉਹਦੇ ਡਿਗਰੀ ਵੈਰੀਫਾਈ ਨਹੀਂ ਕਰਾ ਰਹੇ ਕਿ ਅਸਲੀ ਹੈ ਕਿ ਜਾਲੀ ਹੈ ਅਸਲੀਅਤ ਜਾਲੀ ਹੈ ਬਿਲਕੁਲ ਠੀਕ ਹੈ ਇਹ ਵੈਰੀਫਾਈ ਹੋਣੀ ਚਾਹੀਦੀ ਹੈ ਤਾਂ ਹੀ ਸੀਨੀਅਰ ਪੋਜੀਸ਼ਨਸ ਰੱਖੀਆਂ ਜਾਣ ਕਿਉਂਕਿ ਸਟੂਡੈਂਟਸ ਦਾ ਫਿਊਚਰ ਟੀਚਰਸ ਹੁੰਦੇ ਆ ਉਹਨਾਂ ਦੇ ਪ੍ਰਿੰਸੀਪਲਸ ਹੁੰਦੇ ਆ ਮੈਡਮ ਇਹਦੇ 'ਚ ਇੱਕ ਗੱਲ ਦੱਸੋ ਕਿ ਯੂਜੀਸੀ ਦੀ ਜਦੋਂ ਆਪਾਂ ਯੂਨੀਵਰਸਿਟੀ ਬਣਾਉਂਦੇ ਆ ਕਿ ਵਿਦ ਇਨ 3 ਮੰਥਸ ਯੂਜੀਸੀ ਦੀ ਉਹ ਆਣੀ ਹੁੰਦੀ ਹੈ ਰੱਬ ਲੱਗ ਰੇ ਇਨਸਪੈਕਸ਼ਨ ਪਰ ਤੁਹਾਡੀ ਯੂਨੀਵਰਸਿਟੀ ਤੇ 3 ਸਾਲ ਪੁਰਾਣੀ ਹੈ ਤੇ ਕਿਹਾ ਯੂਜੀਸੀ ਦੀ ਇਨਸਪੈਕਸ਼ਨ ਹੋਈ ਨਹੀਂ ਯੂਨੀਵਰਸਿਟੀ ਦਾ ਇਹਨਾਂ ਨੂੰ ਤਮਗਾ ਦਿੱਤਾ ਹੋਇਆ ਤੇ ਕਿਤੇ ਨਾ ਕਿਤੇ ਲੱਗਦਾ ਹੈ ਨਾ ਸਾਨੂੰ ਕਿ ਕਿਤੇ ਨਾ ਕਿਤੇ ਕੁਝ ਝੋਲ ਮਾਲ ਤੇ ਹੈਗਾ ਜੇ ਮੈਡਮ ਕਹਿੰਦੇ ਪਈ ਕਿ ਜਾਲੀ ਡਿਗਰੀਆਂ ਵਾਲੇ ਪ੍ਰਿੰਸੀਪਲ ਰੱਖੇ ਨੇ ਜੇ ਯੂਜੀਸੀ ਦੀ ਟਾਈਮਲੀ ਇਨਸਪੈਕਸ਼ਨ ਹੋਵੇ ਤੇ ਕਿਹਾ ਜਾਲੀ ਡਿਗਰੀ ਵਾਲਾ ਕੋਈ ਟੀਚਰ ਪ੍ਰੋਫੈਸਰ ਰੱਖਿਆ ਜਾ ਸਕਦਾ ਆਈ ਥਿੰਕ ਗਲਤ ਹੋਏਗਾ ਸੋ ਇਹਨਾਂ ਚੀਜ਼ਾਂ ਤੇ ਵੀ ਅਸੀਂ ਮੁੱਦਾ ਲਿਖਿਆ ਤੁਹਾਡੀਆਂ ਰੀਪ੍ਰੈਜੈਂਟੇਸ਼ਨਾਂ ਜਿਹੜੀਆਂ ਮੇਰੇ ਤੱਕ ਪਹੁੰਚੀਆਂ ਸੀ ਬਿਲਕੁਲ ਸਹੀ ਤਰੀਕੇ ਨਾਲ ਤੁਹਾਡੇ ਕੋਲ ਵੀ ਉਹਦੀ ਕਾਪੀ ਹੈਗੀ ਹੈ ਪ੍ਰੋਪਰਲੀ ਐਡਰੈਸ ਕੀਤੀਆਂ ਸੀ ਸਰਕਾਰ ਨਾਲ ਤੇ ਮੈਂ ਤੁਹਾਨੂੰ ਫੇਰ ਸ਼ਿਓਰਟੀ ਦੇ ਰਿਹਾ ਕਿ ਅੱਜ ਦਾ ਜਿਹੜਾ ਮੇਰਾ ਐਪੀਸੋਡ ਸੀ ਸਰਕਾਰ ਨੂੰ ਮਿਲਣਾ ਆਫੀਸਰ ਨੂੰ ਮਿਲਣਾ ਇਟ ਵਾਸ ਅ ਪਲੇਜ਼ੈਂਟ ਮੂਮੈਂਟ ਐਂਡ ਥੈਂਕ ਯੂ ਸਰ ਵੈਲ ਤੁਸੀਂ ਸਾਡੇ ਨਾਲ ਸਪੋਰਟ ਕੀਤੀ ਹਮਦਰਦ ਟੀਵੀ ਮੀਡੀਆ ਰੀਅਲੀ ਥੈਂਕ ਯੂ ਸਰ ਨਹੀਂ ਮੈਡਮ ਕਿਸੇ ਨੇ ਸਪੋਰਟ ਕੀਤੀ ਹੈ ਤੁਸੀਂ ਜੁੜੇ ਰਹੇ ਹੋ ਤੁਸੀਂ ਜੁੜੇ ਰਹੇ ਕੀਤੇ ਹੈ ਉਹਨਾਂ ਨੇ ਮੈਨੂੰ ਉਹ ਲਿਖਿਆ ਦਿਸ ਇਜ਼ ਨਾਟ ਮਾਈ ਜੌਬ ਇਵਨ ਮੇਰੇ ਕੋਲ ਸਕਰੀਨਸ਼ਾਟ ਵੀ ਪਿਆ ਜੀ ਮੈਂ ਤੁਹਾਡੇ ਇਸ ਗੱਲ ਦਾ ਜਵਾਬ ਜ਼ਰੂਰ ਦੇਣਾ ਚਾਹੁੰਦਾ ਹਮਦਰਦ ਟੀਵੀ ਹਮੇਸ਼ਾ ਸਪੋਰਟ ਹਰ ਕਿਸੇ ਦੀ ਕਰਦਾ ਹੈ ਪਰ ਤੁਹਾਡੀ ਸਪੋਰਟ ਹੁਣ ਤੱਕ ਕਿਉਂ ਨਹੀਂ ਹੋਈ ਇੱਕ ਸੈਕਿੰਡ ਮੈਡਮ ਗੱਲ ਸੁਣ ਲਿਓ ਪਲੀਜ਼ ਮੇਰੀ ਤੁਹਾਡੀ ਸਪੋਰਟ ਹੁਣ ਤੱਕ ਕਿਉਂ ਨਹੀਂ ਹੋਈ ਕਿਉਂਕਿ ਮੈਂ ਪਤਾ ਜਦੋਂ ਕੀਤਾ ਹੈਗਾ ਤੁਸੀਂ ਇੱਕ ਤਾਂ ਇਕਜੁੱਟ ਨਹੀਂ ਸੀਗੇ ਦੂਸਰਾ ਰੀਜ਼ਨ ਇਹ ਸੀਗਾ ਕਿ ਜਦੋਂ ਵੀ ਮੀਡੀਆ ਤੁਹਾਡੇ ਕੋਲ ਜਾਂਦਾ ਰਿਹਾ ਤੁਸੀਂ ਉਦੋਂ ਕੋਈ ਮੀਡੀਆ ਦੇ ਅੱਗੇ ਬੋਲਿਆ ਹੀ ਨਹੀਂਗਾ ਨਹੀਂ ਅਮਨ ਜੀ ਮੈਂ ਇੱਥੇ ਤੁਹਾਨੂੰ ਹੀ ਕੰਟਰਾਡਿਕਟ ਕਰਨ ਲੱਗਾ ਜੀ ਜੀ ਆਈ ਐਮ ਸੌਰੀ ਆਪਾਂ ਇੱਕ ਕਾਮਨ ਪਲੇਟਫਾਰਮ ਤੇ ਬੈਠੇ ਆ ਅੱਜ ਵੀ ਮੈਨੂੰ ਰਸਤੇ 'ਚ 4 ਫੋਨ ਆਏ ਆ 4 ਫੋਨਾਂ ਨੇ ਮੈਨੂੰ ਕੀ ਕਿਹਾ ਕਹਿੰਦੇ ਮੱਲਨ ਸਰ ਅਸੀਂ ਜਿਹੜੇ ਐਗਜ਼ਿਸਟਿੰਗ ਇੰਪਲੋਈਜ਼ ਆ ਅਸੀਂ ਡਰ ਗਏ ਆ ਅਸੀਂ ਤੁਹਾਡੇ ਨਾਲ ਨਹੀਂ ਤੁਰਨਾ ਮੈਂ ਕਿਹਾ ਨੋ ਪ੍ਰੋਬਲਮ ਮੇਰੇ ਕੋਲ ਤੇ ਜਿਹੜਾ ਬੰਦਾ ਆਪਣੀ ਰਿਟਰਨ ਕੰਸੈਂਟ ਦੇਗਾ
मेरा वकालतनामा साइन करेगा ते अपना क्लेम फॉर्म देगा, मैं उदे लई फाइट करनी है चाहे वो कल्ला ही होवे, चाहे हरमीत मैडम कल्ले ही होण, मैनू कोई दिक्कत नहीं, मैं इन्हां लई फाइट करूंगा, ईमानदारी नाल फाइट करूंगा, मेरी ईमानदारी की गरंटी है। मीनस देर इज सम थ्रैट टू एग्जिस्टिंग इंप्लॉइज। वो थ्रैट की हो सकता है? पहला थ्रैट की मेरी नौकरी ना चली जाए, वह सैल्फ परसैप्शन। मैं फिर रियाद बारा कसूरवार नहीं कहता, मैं अपनी गलती कटदा कि वह अपना डर हो सकता कि जे मैं इतों नौकरी चली गई, इस वे किसी होर इंस्टीट्यूशन ने नौकरी नहीं देनी, मैं कितने जावगा। दूजा थ्रैट हो सकता है इन्हों का भी होनेजमेंट का कि काका जे तू बोलिया तो असं तुम नप देंगे। पढ़े लिखे बंदे ने जो प्रोफेसर की पोस्ट होंगी कोई छोटी मोटी तो है नहीं, असिस्टेंट प्रोफेसर की पोस्ट ते बहुत वेल एजुकेटेड। मेरी गल तो सुनो, नौकरी की थ्रेट कर रहे हो, आपां आम बंदा सोचे कि किसी अगर रुजगार नहीं मिलना तो वह डर सकते नौकरी तो, यह बिना तनखाह तो जो उत्थे काम इन्ना लंबा समा करते रहे, कितना कितने मैं गलती जरूर मानता इन्हों की कि उन्होंने उस टाइम ही स्टैंड लेना चाहिए सर, क्योंकि तुम कोई बंदे दस रहे डेढ़ साल तो तनखाह नहीं मिली, तो डेढ़ साल तो बंदा उत्थे किद्दां काम कर सकता है? मैं दसदा अमन जी, मैं दसदा, अज मैं ग्रेजुएट हाँ, वकील बन चुका, मेरी हालात जो मैं दसा, जो मेरे को काम नहीं ना होगा, मैं रिक्शा चलान जोगा नहीं गा, मैं थ्री व्हीलर चलान जोगा नहीं गा, मैं दुकान चलान जोगा नहीं गा, क्योंकि मेरी इमेज एक वकील की बन चुकी है। जदों कोई बंदा पढ़ लिख के सियाणा बन जाता है, वो इस मास्टर डिग्री कर लैंदा है जिन्हें अच्छे तरीके नाल कीती होवे, वो कभी भी लोअर पोस्ट नहीं करेगा। एक मिनट, मेरी गल पूरी होने दो, सवाल दा जवाब मैं नहीं नहीं नहीं, नहीं मेरी मेरी पहला गल पूरी होने दो। हां जी हां जी। और तुहानू मजेदार गल दसदा, मेरे को अज भी सारे मैसेज पए ने, असिस्टेंट प्रोफेसर वर्गे बंदे नू 20,000 दी नौकरी ते रख्या होया सी इस इंस्टीट्यूशन ने। मैडम मैं तुहाडे तों पुछना चाहुंदा, तुहानू आवाज आ रही मेरी? बिल्कुल आ रही है सर। मैडम मैं तुहानू पुछना चाहुंदा कि आम तौर ते स्टाफ मैंबरां नू तुहानू डर की सी, क्योंकि तुसीं वैल एजुकेट हैगे, तुहानू नौकरी तां इह तां है नहीं कि जे इत्थों नौकरी चली गई अगे नौकरी नहीं मिलेगी, ते इह वी नहीं हैगा कि तुहाडी आखरी नौकरी सीगी, किस चीज का डर सतांदा जी तुहानू? मैनू कोई इदां दा सी नहीं, मैनू जदों मेरे देखिया 4 मंथ दी सैलरी हुण पेंडिंग हो गई, आपां बिल्कुल जवाब दे दित्ता, कोई इदां दी नहीं सीगा। बट सर कोई उत्थों दे फैकल्टी मैंबर्स जिवें हुशियारपुर दे आ, उह नहीं आ सकदे जी। जवाब ना लावे, जवाब ना आवे कि असीं एक्सेप्ट कीती रिजेक्ट कीती है, ते उदों तक ये वैलिड रहिंदी है, ईवन तुहाडा लाइव रहिंदा है, तुसीं ईवन एजुकेशन ट्रिब्यूनल है, बड़ियां होर अथॉरिटी बनिया है, मिनिस्टर एजुकेशन है साडे हायर एजुकेशन दे, या सैकटरी हायर एजुकेशन उहदी कापी भेज सकते हो जी, असर होएगा सर, नहीं तो तुसी मेरा नंबर ले लो, कल सवेरे मैं फोन करो, आई विल गाइड यू, लीगल चलो, जेनुअन चलो, आराम ना चलो, सब कुछ ठीक होएगा। थैंक यू। हेलो हेलो हेलो, सत श्री अकाल जी, कौन बोल रहे, कितने बोल रहे जी? मैं सर अपना नाम तो नहीं दस सकता। कोई गल नहीं सर, बोलो जी, प्रॉब्लम तो सर पंजाब सरकार दी जिहड़े आ पॉलिटेक्निकल कॉलेज आ जी, ਉਹਨਾਂ ਦੇ ਵਿੱਚ ਐਜ਼ ਅ ਪਾਰਟ ਟਾਈਮ ਲੈਕਚਰਰ ਪਾਣਾ ਜੀ ਪਿਛਲੇ 8 ਸਾਲ ਤੋਂ। ਠੀਕ ਹੈ ਜੀ। ਸਰ ਹੁਣ ਇਸ ਟਾਈਮ ਦੇ ਉੱਤੇ ਜਦੋਂ ਸਾਡੇ ਫੈਮਿਲੀ ਦੀ ਸਿਆਸਤ ਆਈ ਆ, ਸਾਰੇ ਦੇਸ਼ ਦੀ ਸਿਆਸਤ ਆਈ ਆ ਜੀ, ਉਸ ਟਾਈਮ ਦੇ ਉੱਤੇ ਸਰ ਬਾਕੀ ਸਭ ਦੀ ਸੈਲਰੀ ਪੈ ਰਹੀ ਹੈ ਜੀ, ਸਾਡੀ ਪਿਛਲੇ 5 ਸਾਲ ਤੋਂ ਸਰ ਸਰਕਾਰ ਹੀ ਨਹੀਂ ਸੈਲਰੀ ਪਾ ਰਹੀ, ਅਸੀਂ ਤਾਂ ਪ੍ਰਾਈਵੇਟ ਰਿਆਤ ਬਾਰਾਂ ਦੀ ਗੱਲ ਕਰਦੇ ਪਏ ਹਾਂ, ਉਹ ਸਰਕਾਰੀ ਨਹੀਂ ਪੈ ਰਹੀ, ਤੁਹਾਡੀ ਕੰਟਰੈਕਟ ਦੀ ਪੈਸੇ ਨਹੀਂ ਪੈ ਰਹੇ 5 ਸਾਲਾਂ ਤੋਂ? ਸਾਡੀ 5 ਸਾਲਾਂ ਤੋਂ ਨਹੀਂ, 5 ਮਹੀਨਿਆਂ ਤੋਂ ਸਰ। ਅੱਛਾ 5 ਮਹੀਨਿਆਂ ਤੋਂ। ਹਾਂਜੀ ਹਾਂਜੀ, ਜਨਵਰੀ ਦੀ ਸਰ ਸੈਲਰੀ ਪਈ ਹੋਈ ਹੈ, ਕਦੀ ਤੋਂ ਕੋਈ ਸੈਲਰੀ ਨਹੀਂ ਪਈ ਹਲੇ ਤੱਕ। ਰੀਜ਼ਨ ਕੀ ਦੱਸਦੇ ਨੇ ਕਿਉਂ ਨਹੀਂ ਪਈ ਸੈਲਰੀ ਜੀ?
ਅਸੀਂ ਸਰ ਉੱਪਰ ਤੱਕ ਡਾਇਰੈਕਟਰ ਤੱਕ ਗੱਲ ਕੀਤੀ ਆ, ਪ੍ਰਿੰਸੀਪਲ ਸੈਕਟਰੀ ਤੱਕ ਗੱਲ ਕੀਤੀ ਆ, ਉਹ ਕਹਿ ਰਹੇ ਆ ਕਿ ਤੁਹਾਡੇ ਪ੍ਰਿੰਸੀਪਲ ਹੀ ਨੀ ਬਿੱਲ ਅੱਗੇ ਫਾਰਵਰਡ ਕਰ ਰਹੇ। ਪ੍ਰਿੰਸੀਪਲਾਂ ਦੇ ਗੱਲ ਸਿੱਟ ਰਹੇ, ਅਸੀਂ ਪ੍ਰਿੰਸੀਪਲਾਂ ਨਾਲ ਅਪਰੋਚ ਕਰਦੇ ਹਾਂ, ਪ੍ਰਿੰਸੀਪਲ ਕਹਿ ਰਹੇ ਆ ਕਿ ਅਸੀਂ ਸੈਲਰੀ ਤੁਹਾਡੀ ਕਿੱਦਾਂ ਪਾ ਲਈਏ, ਤੁਸੀਂ ਤਾਂ ਕੰਮ ਹੀ ਨੀ ਕਰਦੇ ਪਏ ਲੋਕਡਾਊਨ ਦੇ ਵਿੱਚ। ਕੰਮ ਤਾਂ ਸਰ ਪੂਰਾ ਪੰਜਾਬ ਨੀ ਕਰ ਰਿਹਾ ਕੋਈ ਵੀ, ਸਾਰੇ ਘਰ ਬੈਠੇ ਹੋਏ ਨੇ ਸਰ, ਸਾਡੇ ਨਾਲ ਹੀ। ਬਿਲਕੁਲ ਠੀਕ ਹੈ, ਬੋਲੋ ਬੋਲੋ ਤੁਸੀਂ ਬੋਲੋ, ਪਹਿਲਾਂ ਪੂਰੀ ਕਰੋ ਗੱਲ। ਸਿਰਫ ਸਾਡੇ ਨਾਲ ਕੱਚੇ ਮੁਲਾਜ਼ਮਾਂ ਨਾਲ ਹੀ ਕਿਉਂ ਧੱਕਾ ਹੋ ਰਿਹਾ ਹੈ ਸਰ? ਦੇਖੋ ਤਾਂ ਕਿਸੇ ਜਿਹੜੇ ਉਚੇਰੀ ਸਿੱਖਿਆ ਦੇ ਮੁਲਾਜ਼ਮ ਨੇ ਜੀ, ਉਹਨਾਂ ਦੇ ਸਰ ਜਿਹੜੇ ਪਾਰਟ ਟਾਈਮ ਤੇ ਗੈਸਟ ਫੈਕਲਟੀਜ਼ ਨੇ ਉਹਨਾਂ ਦੀਆਂ ਸੈਲਰੀਆਂ ਪੈ ਗਈਆਂ, ਉਹ ਵੀ ਪੰਜਾਬ ਸਰਕਾਰ ਦੀ ਇੱਕ ਬੋਡੀ ਨੇ ਜੀ, ਤੇ ਸਿਰਫ ਸਿਰਫ ਸਾਡੇ ਨਾਲ ਹੀ ਕਿਉਂ ਧੱਕਾ ਹੋ ਰਿਹਾ? ਅਸੀਂ ਜਿਹੜਾ ਕੈਪਟਨ ਸਾਹਿਬ ਹੁਣੀ ਚਲਾਉਂਦੇ ਨੇ, ਕਿੰਨੇ ਕੁ ਸਟਾਫ ਮੈਂਬਰਾਂ ਦੀ ਤਨਖਾਹ? ਪੰਜਾਬ ਚ ਕਿੰਨੇ ਕੁ ਜਾਣੇ ਹੋਣਗੇ ਤੁਹਾਡੇ ਵਰਗੇ ਸੱਜਣ? ਸਰ ਅਸੀਂ ਸਰ 50 ਜਾਣੇ ਆ ਜੀ, ਪੂਰੇ ਪੰਜਾਬ ਦੇ ਵਿੱਚ ਅਲੱਗ ਅਲੱਗ ਪੋਲੀਟੈਕਨਿਕ ਕਾਲਜ ਦੇ ਵਿੱਚ। ਸਾਡਾ ਸਰ ਇਹ ਵੀ ਇੱਕ ਡਰੋਪਬੈਕ ਆ ਕਿ ਸਾਡੀ ਸਟਰੈਂਥ ਘੱਟ ਆ। ਕੋਈ ਗੱਲ ਨਹੀਂ ਵੀਰ ਜੀ, ਤੁਸੀਂ ਮੇਰਾ ਨੰਬਰ ਸਕਰੀਨ ਤੇ ਆ ਰਿਹਾ, ਤੁਸੀਂ ਕੱਲ ਸਵੇਰੇ ਮੈਨੂੰ 9:30 ਫੋਨ ਕਰੋ, ਆਪਾਂ ਤੁਹਾਡੇ ਲਈ ਵੀ ਜੋ ਐਫਰਟ ਹੋ ਸਕਦੀ ਹੈ ਲੀਗਲ ਔਰ ਜੈਨੂਅਲ ਆਪਾਂ ਤੁਹਾਡੇ ਲਈ ਐਫਰਟ ਕਰਾਂਗੇ, ਤੁਹਾਡੀ ਰੀਪ੍ਰੈਜੈਂਟੇਸ਼ਨ ਰੱਖਾਂਗੇ, ਕੋਈ ਦਿੱਕਤ ਨਹੀਂ ਹੈ। ਅਸੀਂ ਸਰ ਕੈਪਟਨ ਸਾਹਿਬ ਹੁਣੀ ਜਿਹੜੇ ਚਲਾਉਂਦੇ ਨੇ ਮੈਂ ਫੇਸਬੁੱਕ ਦੇ ਉੱਤੇ ਆਸਕ ਕੈਪਟਨ, ਉਹਦੇ ਉੱਤੇ ਕੁਐਸਚਨ 50 ਬੰਦਿਆਂ ਨੇ ਹੀ ਪੁੱਟ ਕੀਤਾ 2 ਹਫ਼ਤੇ ਹੋ ਗਏ ਲਗਾਤਾਰ ਜੀ। ਜੀ ਸਰ, ਸਾਨੂੰ 10,000 ਤੋਂ 15,000 ਰੁਪਇਆ ਸੈਲਰੀ ਮਿਲਦੀ, ਇੰਨੀ ਜ਼ਿਆਦਾ ਸੇਵਿੰਗ ਅਸੀਂ ਨਹੀਂ ਕੀਤੀ ਹੋਈ ਕਿ ਅਸੀਂ 5-5 ਮਹੀਨੇ ਦਾ ਆਪਣਾ ਪਰਿਵਾਰ ਚਲਾ ਸਕੀਏ। ਬਿਲਕੁਲ ਠੀਕ ਹੈ ਜੀ, ਮੈਂ ਸਰ ਤੁਹਾਡੀ ਤਕਲੀਫ ਸਮਝ ਸਕਦਾ, ਬਿਲਕੁਲ ਤੁਹਾਡੀ ਤਕਲੀਫ ਅਸੀਂ ਨੋਟ ਕਰ ਲਈ ਹੈ, ਤੁਸੀਂ ਮੈਨੂੰ ਕੱਲ੍ਹ ਸਵੇਰੇ ਭਾਜੀ 9:30 ਫੋਨ ਕਰ ਲਓ, ਆਪਾਂ ਇਸ ਮੁੱਦੇ ਤੇ ਜੋ ਵੀ ਹੈਲਪ ਹੋਏਗੀ ਤੁਹਾਡੀ ਲੀਗਲ ਚੈਨਲ ਮੁਤਾਬਕ ਤੁਹਾਡੀ ਮਦਦ ਕੀਤੀ ਜਾਏਗੀ, ਡੋਂਟ ਵਰੀ ਜੀ। ਜੀ ਥੈਂਕ ਯੂ, ਠੀਕ ਹੈ, ਥੈਂਕ ਯੂ ਸਰ, ਬਹੁਤ ਸ਼ੁਕਰੀਆ ਤੁਹਾਡਾ ਕਾਲ ਕਰਨ ਲਈ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਜੀ? ਮੈਂ ਸਰ ਜਿਆ ਦੁਆਰਾ ਸਟੂਡੈਂਟ ਬੋਲ ਰਹਾ ਹਾਂ। ਹਾਂ ਸਟੂਡੈਂਟ, ਬੋਲੋ ਬੋਲੋ ਸਰ। ਹਾਂਜੀ, ਹੈਲੋ ਜੀ, ਜੀ ਬੋਲੀ ਬੋਲੀ, ਆਵਾਜ਼ ਆ ਰਹੀ ਸਾਨੂੰ, ਦੱਸੋ ਆਪਣਾ ਕੀ ਦੱਸਣਾ ਚਾਹੁੰਦੇ ਤੁਸੀਂ? ਲਾਈਵ ਜਿਆ ਦੁਆਰਾ ਬੋਲ ਰਹਾ ਸਰ। ਹਾਂਜੀ, ਅੱਗੇ ਬੋਲੀਏ, ਅੱਗੇ ਬੋਲੋ ਜੀ। ਸਰ ਮੇਰੇ ਤੋਂ ਇਹ ਪੁੱਛਣਾ ਹੈ, ਇੱਕ ਸਿਮਰਨਜੀਤ ਸਿੰਘ ਮੈਡਮ ਹੈ, ਹਾਂਜੀ, ਇਨਕੀ ਕੁਆਲੀਫਿਕੇਸ਼ਨ ਜੋ ਹੈ ਐਨਵਾਇਰਨਮੈਂਟ ਸਾਇੰਸ ਕੀ ਹੈ? ਸਿਮਰਨਜੀਤ ਸਿੰਘ ਮੈਡਮ ਹੈ, ਹਾਂਜੀ, ਕੁਆਲੀਫਿਕੇਸ਼ਨ ਕੀ ਹੈ ਉਨਕੀ? ਐਨਵਾਇਰਨਮੈਂਟ ਸਾਇੰਸ। ਐਨਵਾਇਰਨਮੈਂਟ ਸਾਇੰਸ, ਠੀਕ ਹੈ ਜੀ। ਔਰ ਸਰ ਉਹਨੇ ਪੋਸਟ ਤੇ ਲਗਾਇਆ ਗਿਆ ਹੈ ਲਾਈਫ ਸਾਇੰਸ ਕੀ? ਲਾਈਫ ਸਾਇੰਸ ਕੀ? ਅੱਛਾ ਜੀ, ਯੈਸ ਸਰ, ਐਚਓਡੀ ਕੀ ਪੋਸਟ ਤੇ ਰੱਖਾ ਗਿਆ ਹੋਇਆ ਹੈ। ਠੀਕ ਹੈ ਜੀ। ਸਰ 6 ਮਹੀਨੇ ਨੇ ਇੱਕ ਔਰ ਕੀਆ ਹੋਇਆ ਹੈ ਜੀ, ਸਰ ਮਾਧੂਸ਼ੀ ਮੈਡਮ ਹੈ MBA ਕੀ, ਜਿਨਕੀ ਕੁਆਲੀਫਿਕੇਸ਼ਨ ਹੈ, ਹਾਂਜੀ, ਉਹਨੇ ਹੋਟਲ ਕੇ ਐਚਓਡੀ ਬਣਾਇਆ ਹੋਇਆ, ਹੋਟਲ ਮੈਨੇਜਮੈਂਟ ਕੇ ਐਚਓਡੀ ਬਣਾਇਆ ਹੋਇਆ। ਠੀਕ ਹੈ ਜੀ। ਸਰ ਸਵਾਲ ਇੱਕ ਇਹ ਪੈਦਾ ਹੁੰਦਾ ਕਿ ਉਹਨਾਂ ਦੀ ਕੁਆਲੀਫਿਕੇਸ਼ਨ ਕੀ ਹੈਗੀ ਹੈ ਅਤੇ ਉਸਨੂੰ ਕਿਸ ਪੋਸਟ 'ਤੇ ਲਗਾਇਆ ਗਿਆ? ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਕਿ ਜਿਸ ਪੋਸਟ 'ਤੇ ਉਹ ਕੰਮ ਕਰ ਰਹੇ ਨੇ, ਕੀ ਤੁਹਾਨੂੰ ਉਹ ਕੰਮ ਪਸੰਦ ਹੈ ਜਾਂ ਨਹੀਂ ਹੈ? ਨਹੀਂ ਸਰ, ਨਹੀਂ ਨਹੀਂ ਸਰ, ਮੈਂ ਇਹਨਾਂ ਨੂੰ ਜਾਣਨਾ ਚਾਹੁੰਦਾ ਕਿ ਪ੍ਰੋਬਲਮ ਕੀ ਆ ਰਹੀ ਹੈ, ਬੱਚਿਆਂ ਨੂੰ ਪਤਾ ਲੱਗੇ ਕਿ ਸਟੱਡੀ ਵਿੱਚ ਪ੍ਰੋਬਲਮ ਆ ਰਹੀ ਕਿੱਥੇ ਆ ਰਹੀ ਹੈ। ਹਾਂਜੀ, ਦੱਸੋ ਜੀ। ਸਰ ਐਚਓਡੀ, ਸਰ ਜੈਸੇ ਹੋਟਲ ਮੈਨੇਜਮੈਂਟ ਦਾ ਐਚਓਡੀ ਲਗਾਇਆ ਹੋਇਆ ਜਿਹਨੇ ਹੋਟਲ ਮੈਨੇਜਮੈਂਟ ਦਾ ਕੁਛ ਪਤਾ ਹੀ ਨਹੀਂ ਹੈ, ਜੋ MBA ਕੀ, ਜਿਨਕੀ ਕੁਆਲੀਫਿਕੇਸ਼ਨ MBA ਕੀ ਹੈ? ਨਹੀਂ ਸਰ, ਮੈਂ ਉਹਨਾਂ ਦੀ ਕੁਆਲੀਫਿਕੇਸ਼ਨ ਤੇ ਨਹੀਂ ਜਾ ਰਿਹਾ, ਮੈਂ ਤੁਹਾਨੂੰ ਇਹ ਪੁੱਛਣਾ ਕਿ ਜਿਹੜੇ ਜਿਸ ਢੰਗ ਨਾਲ ਪੜ੍ਹਾਉਂਦੇ ਨੇ, ਉਹਨਾਂ ਦੇ ਪੜ੍ਹਾਉਣ ਦਾ ਜਿਹੜਾ ਅੰਦਾਜ਼ ਹੈਗਾ, ਕੀ ਤੁਹਾਨੂੰ ਸਮਝਣ 'ਚ ਪ੍ਰੋਬਲਮ ਆਉਂਦੀ ਹੈ ਜੀ? ਨੋਰਮਸ ਯੂਨੀਵਰਸਿਟੀ ਵਿੱਚ ਤੁਸੀਂ ਜਿਹੜਾ ਆਪਣਾ ਡਿਵੀਜ਼ਨ ਚਲਾਉਣੀ ਹੈ ਉਹ ਕੀ ਕੀਤਾ ਜਾਵੇ? ਇੱਕ ਮਤਲਬ ਸਭ ਸਵਾਲ ਇਹ ਪੈਦਾ ਹੁੰਦਾ ਹੈ, ਜਿੱਦਾਂ ਤੁਸੀਂ ਦੱਸਿਆ ਕਿ ਅੱਜ ਚੰਗਾ ਰਿਸਪੋਂਸ ਮਿਲਿਆ, ਉਹ ਚੰਗਾ ਹੁੰਗਾਰਾ ਮਿਲਿਆ, ਉਹ ਭਾਵੇਂ ਕੈਬਨਿਟ ਮੰਤਰੀ ਹੋ ਗਏ ਅਤੇ ਉਸ ਤੋਂ ਬਾਅਦ ਭਾਵੇਂ ਅਫਸਰ ਹੋ ਗਏ ਜੀ, ਅਤੇ ਹੁਣ ਤੁਹਾਨੂੰ ਕੀ ਲੱਗਦਾ ਕਿੰਨਾ ਕੁ ਸਮਾਂ ਦਿੱਤਾ ਉਹਨਾਂ ਨੇ, ਕਿ ਕਿੰਨੀ ਕੁ ਦੇਰ ਤੱਕ ਕਾਰਵਾਈ ਹੋ ਸਕਦੀ ਹੈ ਇਸ ਚੀਜ਼ 'ਤੇ? ਦੇਖੋ ਸਰ, ਇਹਦੇ 'ਚ ਤੇ ਮੈਨੂੰ ਜਿੱਦਾਂ ਦਾ ਅੱਗੋਂ ਹੁਲਾਰਾ ਅਤੇ ਹੁੰਗਾਰਾ ਮਿਲਿਆ ਉਹਦੇ 'ਤੇ ਮੈਨੂੰ ਲੱਗਦਾ ਸੀ ਕਿ ਵਿਦਿਨ ਵੀਕਸ ਟਾਈਮ ਮੇਰੇ ਖਿਆਲ ਬਹੁਤ ਅੱਛੇ ਰਿਜ਼ਲਟ ਆਉਣੇ ਚਾਹੀਦੇ ਆ। ਬਾਕੀ ਡਿਪੈਂਡ ਕਰਦਾ ਕਿ ਅਸੀਂ ਕਿੰਨੀ ਜਲਦੀ ਇੱਕਜੁੱਟ ਹੁੰਦੇ ਹਾਂ, ਕਿੰਨੀ ਜਲਦੀ ਆਪਣਾ ਕਲੇਮ ਬਣਾਉਂਦੇ ਹਾਂ, ਕਿੰਨੀ ਜਲਦੀ ਰਿਆਤ ਭਾਰਾ ਉਹਨੂੰ ਮੰਨਦਾ ਕਿ ਹਾਂਜੀ ਸੁਨੀਲ ਮੱਲਣ ਦਾ ਅਸੀਂ 1,00,000 ਰੁਪਏ ਦੇਣਾ। ਮੰਨ ਲਓ ਕਹਿਣ ਜੀ ਸੁਨੀਲ ਮੱਲਣ ਦਾ ਤਾਂ ਦੇਣਾ ਹੀ 2,000 ਹੈ ਅਤੇ ਸੁਨੀਲ ਮੱਲਣ 1,00,000 ਰੁਪਏ ਕਹੀ ਜਾਵੇ ਅਤੇ ਉਹ ਜਸਟੀਫਿਕੇਸ਼ਨ ਹੈ ਜੋ ਸੈਲਰੀ ਸਲਿੱਪਾਂ, ਕਿਉਂਕਿ ਇੱਕ ਸਭ ਤੋਂ ਵੱਡੀ ਫਾਇਦੇ ਵਾਲੀ ਗੱਲ ਹੈ, ਸਾਰਿਆਂ ਕੋਲ ਉਹਨਾਂ ਦਾ ਇੰਪਲੋਇਮੈਂਟ ਦਾ ਜਿਹੜਾ ਆਪਾਂ ਕਹਿ ਲਈਏ
अपॉइंटमेंट लैटर है चाहे कॉन्ट्रैक्ट है तो चाहे परमानेंट है, सैलरी सारी खातियां च पई है, डिफरेंस सीधा सीधा सामने आ जाना है। जे इंप्लॉई गलत बोलेंगे तो इन्हों के खिलाफ कार्रवाई है, जे वो गलत बोलेंगे तो उन्होंने खिलाफ कार्रवाई है। प्रशासनिक अधिकारियों के वालों हुण सरकार के कहने के उत्ते भी कार्रवाई नहीं की जाती छेती, ਤੁਸੀਂ ਵਨ ਇੱਕ ਹਫ਼ਤੇ ਵਿੱਚ ਕਹਿ ਰਹੇ ਹੋ ਤੁਸੀਂ, ਚਲੋ ਆਪਾਂ 10 ਦਿਨ ਵੀ ਮੰਨ ਲਈਏ, ਕੀ ਸਟੈਪ ਹੋ ਸਕਦਾ ਤੁਸੀਂ ਦੁਬਾਰਾ ਉਹਨਾਂ ਨੂੰ? ਨਹੀਂ ਸਰ ਨਹੀਂ, ਫਿਰ ਅਸੀਂ ਬਾਰ ਬਾਰ ਅਸੀਂ ਪਿੱਲਰ ਟੂ ਪੋਸਟ ਨਹੀਂ ਭੱਜਣਾ, ਅਸੀਂ ਅਗਲੇ ਵੀਕ 'ਚ ਮੇਰੀ ਤਿਆਰੀ ਇਹ ਕਿ ਜਦੋਂ ਜਿਹੜੇ ਵੀ ਮੇਰੇ ਕੋਲ ਸਾਥੀ ਆ ਜਾਣਗੇ ਸੋਮ ਮੰਗਲ, ਕਿਉਂਕਿ ਦੋ ਦਿਨ ਤਾਂ ਲੋਕਡਾਊਨ ਹੈ, ਘਰ ਬੈਠ ਕੇ ਤਿਆਰੀ ਕਰ ਲੈਣ, ਸੋਮਵਾਰ ਤੋਂ ਮੰਗਲਵਾਰ ਦੇ ਦੌਰਾਨ ਆਪਣੇ ਕਾਗਜ਼ ਪੂਰੇ ਕਰਨ, ਆਪਾਂ ਬੁੱਧਵਾਰ ਤੱਕ ਵੀਰਵਾਰ ਤੱਕ ਆਪਣੀ ਪਟੀਸ਼ਨ ਰੈਡੀ ਕਰ ਲੈਣੀ ਹੈ ਜੀ ਜੀ ਜੀ, ਜਿਹੜੀ ਅਸੀਂ ਰਿਸਪੈਕਟਿਵ ਫੋਰਮ ਦੇ ਸਾਹਮਣੇ ਅਸੀਂ ਲੈ ਜਾਣੀ ਹੈ ਕਮਿੰਗ ਜਿਹੜਾ ਉਸ ਤੋਂ ਨੈਕਸਟ ਮਤਲਬ ਵੀਕ 'ਚ ਤਿਆਰੀ ਕਰਕੇ ਉਸ ਤੋਂ ਅੱਗੇ ਅਸੀਂ ਕਰ ਲੈਣੀ, ਕਿਉਂਕਿ ਬਹੁਤ ਜ਼ਿਆਦਾ ਲੋਕ ਨੇ ਦੂਰੋਂ ਦੂਰੋਂ ਨੇ, ਉਹਨਾਂ ਦੇ ਸਿਗਨੇਚਰ ਹੈ ਕਈ ਕੁਛ ਹੈ, ਫਿਰ ਪਟੀਸ਼ਨ ਮੈਂ ਪੜ੍ਹਨ ਨੂੰ ਵੀ ਦੇਵਾਂਗਾ। ਤੁਸੀਂ ਕਹਿੰਦੇ ਪਏ ਹੋ ਨਾ ਡਾਕਟਰ ਸਾਹਿਬ ਦੀ ਗੱਲ ਕਰ ਰਹੇ ਸੀ, ਡਾਕਟਰ ਦਲਜੀਤ ਜੀ ਦੀ ਜੀ ਜੀ ਜੀ, ਉਸ ਰੈਂਕ ਦੇ ਵੀ ਇੱਕ ਸੱਜਣ ਮੈਨੂੰ ਮਿਲਣ ਆਏ ਇਹਨਾਂ ਦੇ, 18,78,000 ਰੁਪਈਆ ਉਹਨਾਂ ਨੇ ਆਪਣੀ ਮੈਨੂੰ ਦੱਸੀ ਕਿ ਮੈਂ ਇਹਨਾਂ ਕੋਲ ਲੈਣਾ ਜੀ ਜੀ, ਮਤਲਬ ਇਸ ਰੈਂਕ ਦੇ ਬੰਦਿਆਂ ਕੋਲ ਵੀ ਹੈ। ਸੋ ਅਸੀਂ ਵੀ ਵਿਲ ਮੂਵ ਪ੍ਰੋਪਰਲੀ ਥਰੂ ਕੋਰਟ, ਮੈਂ ਹਰ ਇੱਕ ਨੂੰ ਕਹਾਂਗਾ ਕੋਈ ਆਪਾਂ ਗਲਤ ਨਹੀਂ, ਅਸੀਂ ਪੜ੍ਹੇ ਲਿਖੇ ਲੋਕ ਹਾਂ, ਅਸੀਂ ਕੋਈ ਸੜਕਾਂ ਦੇ ਮੁਜ਼ਾਹਰੇ ਨਹੀਂ ਕਰਨੇ, ਅਸੀਂ ਕੋਈ ਜਿੰਦਾਬਾਦ ਮੁਰਦਾਬਾਦ ਨਹੀਂ ਕਰਨੀ, ਆਪਣਾ ਇਹਨਾਂ ਨੂੰ ਪਹਿਲਾਂ ਤਾਂ ਰੀਪ੍ਰਜੈਂਟੇਸ਼ਨ ਜਿਵੇਂ ਸਰਕਾਰ ਨੂੰ ਦਿੱਤੀ ਹੈ ਅਤੇ ਇਹਨਾਂ ਨੂੰ ਵੀ ਅਸੀਂ ਦਿੱਤੀ ਹੈ, ਮੀਡੀਆ ਰਸਤੇ ਰਿਆਤ ਭਾਰਾ ਵੀ ਸਾਡਾ ਪ੍ਰੋਗਰਾਮ ਦੇਖ ਰਿਹਾ, ਉਹ ਵੀ ਦੇਖ ਰਹੇ ਨੇ, ਉਹਨਾਂ ਨੂੰ ਆਪਣਾ ਰਿਕੁਐਸਟ ਕਰਦੇ ਹਾਂ ਕਿ ਉਹ ਆਪਣਾ ਕਲੇਮ ਬਣਾਉਣ ਵੀ ਤੁਹਾਡੇ ਮੁਤਾਬਕ, ਰਿਆਤ ਭਾਰਾ ਮੈਨੇਜਮੈਂਟ ਮੁਤਾਬਕ ਸਾਨੂੰ ਐਕਸਲ ਸ਼ੀਟ ਦੇ ਦੇਣ, ਮੇਰੇ ਈਮੇਲ ਆਈ ਡੀ ਫੋਨ ਨੰਬਰ ਸਭ ਕੁਛ ਅਵੇਲੇਬਲ ਨੇ, ਆਪਾਂ ਉਹ ਐਕਸਲ ਸ਼ੀਟ ਨਾਲ ਇਹਨਾਂ ਨੂੰ ਇਹਨਾਂ ਦੇ ਜੋ ਦੋ ਚਾਰ ਬੰਦਿਆਂ ਨੂੰ ਨੁਮਾਇੰਦਿਆਂ ਨੂੰ ਜਾਂ ਇਹਨਾਂ ਨੂੰ ਸਰਕੂਲੇਟ ਕਰ ਦਈਏ ਅਤੇ ਡਿਫਰੈਂਸ ਕੱਢ ਕੇ ਜੋ ਮੰਨ ਲਓ ਮੈਂ ਕਹਿੰਦਾ ਇਹਨਾਂ ਨੇ ਕਿਹਾ ਵੀ ਮੈਂ 9,000 ਦੇਣਾ, ਮੈਂ 1,00,000 ਮੰਗਦਾ ਤੇ 9,000 ਤੇ ਦਿਓ ਪਹਿਲਾਂ, ਬਾਕੀ 92,000 ਦੀ ਗੱਲ ਰਹਿ ਗਈ, ਆਪਾਂ ਬਹਿ ਕੇ ਉਹਦੇ ਕਾਗਜ਼ ਸਾਹਮਣੇ ਆ ਸਾਰੇ, ਆਪਾਂ ਚੈੱਕ ਕਰ ਲਾਂਗੇ ਤੇ ਜਿਹਦੇ ਦੇਣ ਵਾਲੇ ਹੋਣਗੇ ਆਪਾਂ ਅਗਲੀਆਂ ਡੇਟਾਂ ਲੈ ਕੇ ਆਪਾਂ ਪੈਸੇ ਦੇ ਦਈਏ, ਕ੍ਰੋਸ ਦੀ ਟੇਬਲ ਗੱਲ ਮੁੱਕ ਜਾਣੀ ਹੈ, ਪਿਆਰ ਵੀ ਬਣਿਆ ਰਹਿ ਜਾਣਾ ਤੇ ਕੰਮ ਵੀ ਠੀਕ ਤਰੀਕੇ ਹੋ ਜਾਣਾ। ਨਹੀਂ ਕਰਨਗੇ ਤੇ ਫਿਰ ਹਰ ਬੰਦਾ ਕੋਈ ਨਾ ਕੋਈ ਸਟੈਪ ਲਏਗਾ, ਕੋਈ ਨਵੀਂ ਇਨਕੁਆਇਰੀ ਖੁੱਲੇਗੀ, ਨਵੇਂ ਪੰਗੇ ਪੈਣਗੇ, ਕਈ ਕੁਛ ਵਧੇਗਾ, ਕੀ ਲੋੜ ਆਪਾਂ ਵੱਡੇ ਪੰਗਿਆਂ 'ਚ ਪਈਏ, ਇਹਨਾਂ ਵਿਚਾਰਿਆਂ ਨੂੰ ਇਹਨਾਂ ਦੇ ਪੈਸੇ ਮਿਲਣ। ਕਈਆਂ ਨੇ ਮੈਨੂੰ ਦੱਸਿਆ ਮੈਂ ਸਿੰਗਲ ਮਦਰ ਹਾਂ, ਪਿਛਲੇ ਫੋਨ ਕਾਲ 'ਚ ਵੀ ਆਇਆ ਸੀ ਤੇ ਉਹਨਾਂ ਨੇ ਕਿਹਾ ਕਿ ਮੈਂ ਸਿੰਗਲ ਮਦਰ ਹਾਂ, ਮੇਰੇ ਘਰ 'ਚ ਇੱਕ ਪੇਸ਼ੈਂਟ ਵੀ ਹੈ। ਇੱਕ ਮੈਨੂੰ ਮੈਡਮ ਨੇ ਦੱਸਿਆ ਕਿ ਮੇਰੇ ਫਾਦਰ ਰਿਕੁਐਸਟ ਕਰਨ ਗਏ ਉੱਥੇ ਕਾਲਜ 'ਚ ਤੇ ਰਜਿਸਟਰਾਰ ਸਾਹਿਬ ਸਾਹਮਣੇ ਕਿ ਵੀ ਸੀ ਸਾਹਿਬ ਸਾਹਮਣੇ ਖੂਨ ਦੀ ਉਲਟੀ ਹੋ ਗਈ ਉਹਨਾਂ ਨੂੰ ਜਦੋਂ ਮੈਨੂੰ ਪੈਸੇ ਨਹੀਂ ਮਿਲੇ, ਔਰ ਬਾਅਦ 'ਚੋਂ ਆ ਕੇ ਘਰ ਆ ਕੇ ਉਹਨਾਂ ਦੀ ਡੈਥ ਵੀ ਹੋ ਗਈ, ਕਹਿੰਦੇ ਮੈਨੂੰ ਫਿਊਨਰਲ ਦੇ ਵੀ ਪੈਸੇ ਨਹੀਂ ਦਿੱਤੇ ਇਹਨਾਂ ਨੇ। ਜੀ ਜੀ ਜੀ, ਮਤਲਬ ਇੱਦਾਂ ਦੀਆਂ ਗੱਲਾਂ ਵੀ ਲੋਕ ਦੱਸ ਰਹੇ ਨੇ। ਬੜੀ ਆਪਣੀ ਗੱਲਬਾਤ ਚੱਲ ਰਹੀ ਹੈ ਕਿ ਹੈਲੋ ਜੀ, ਹੈਲੋ ਹੈਲੋ, ਆਵਾਜ਼ ਨਹੀਂ ਆ ਰਹੀ ਜੀ, ਹੈਲੋ ਹੈਲੋ ਹੈਲੋ, ਸਤਿ ਸ਼੍ਰੀ ਅਕਾਲ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ? ਹਾਂਜੀ ਸਰ, ਮੈਂ ਪਟਿਆਲੇ ਤੋਂ ਗੱਲ ਕਰ ਰਿਹਾ ਜੀ। ਹਾਂਜੀ ਜੀ, ਆਪਣਾ ਨਾਮ ਦੱਸੋ ਜੀ। ਹਾਂਜੀ ਸਰ, ਤੇਜਿੰਦਰ ਬਾਲ ਸਿੰਘ ਸਰ ਮੇਰਾ ਨੇਮ ਹੈ ਜੀ, ਮੈਂ ਇੱਥੇ ਰਿਆਤ ਬਾਰਾ ਦੇ ਵਿੱਚ ਮਕੈਨੀਕਲ ਡਿਪਾਰਟਮੈਂਟ 'ਚ ਜੀ। ਜੀ ਜੀ ਜੀ, ਹਾਂਜੀ ਸਰ, ਮੇਰੀ ਨਾ 12 ਮੰਥ ਦੀ ਸਰ ਸੈਲਰੀ ਪਈ ਹੈ ਜੀ ਪੈਂਡਿੰਗ। ਕਿੰਨੀ ਕੁ ਅਮਾਊਂਟ ਹੋਏਗੀ ਵੀਰ ਜੀ ਅੰਦਾਜ਼ਾ? ਸਰ ਮੇਰੀ 2.5 ਲੱਖ ਤੋਂ ਉੱਤੇ ਹੋਏਗੀ ਜੀ। 2.5 ਲੱਖ ਰੁਪਈਆ ਜੀ। ਹਾਂਜੀ, 12 ਮੈਂ ਬਿਨਾ ਸੈਲਰੀ ਤੋਂ ਕੰਮ ਕਰਦੇ ਰਹੇ? ਨਹੀਂ ਸਰ, ਮੈਨੂੰ ਵਿੱਚ ਵਿੱਚ ਇਹਨਾਂ ਨੇ ਐਕਚੁਅਲੀ ਜਦੋਂ ਮੈਂ ਰੈਟ ਲਿਖੀ ਸੀ ਮੈਨੂੰ ਮੇਰੇ ਨਾਲ 2-3 ਮਹੀਨੇ ਵਿੱਚ ਦੇਤੀ ਸੀਗੀ, ਤੇ ਉਹ ਤੋਂ ਬਾਅਦ ਇਹਨਾਂ ਨੂੰ ਮੈਂ ਲਗਾਤਾਰ ਰਿਕੁਐਸਟ ਕਰਦਾ ਰਿਹਾ, ਲੈਟਰ ਲਿਖਦਾ ਰਿਹਾ, ਮੇਰੇ ਕੋਲ ਸਾਰੀ ਕਾਪੀਸ ਹੋਈਆਂ ਨੇ, ਇਹ ਬੰਦਿਆਂ ਨੇ ਮੈਨੂੰ ਕੁਛ ਨਹੀਂ ਦਿੱਤਾ ਜੀ। ਠੀਕ ਹੈ ਜੀ, ਕੋਈ ਗੱਲ ਨਹੀਂ, ਕਰਦਾ ਹੀ ਅਰਨਿੰਗ ਪਰਸਨ। ਕੋਈ ਰੀਜ਼ਨ ਦੱਸਿਆ ਕਿ ਸੈਲਰੀ ਕਿਉਂ ਨਹੀਂ ਦਿੱਤੀ ਇਹਨਾਂ ਨੇ? ਸਰ ਇੱਕ ਰੀਜ਼ਨ ਹੈ ਜੀ, ਕਹਿੰਦੇ ਡੀਟੀ ਦੀ ਜਿਹੜੀ ਸੋਰੀ ਸਰ ਐਸਟੀ ਦੀ ਸਕਾਲਰਸ਼ਿਪ ਜਿਹੜੀ ਆਉਂਦੀ ਆ ਉਹ ਸਾਡੀ ਪੈਂਡਿੰਗ ਪਈ ਹੈ ਜੀ। ਪਰ ਸਰ ਉਹਦੇ 'ਚ ਤਾਂ ਮੈਂ ਵੀ ਆਂਕੜੇ ਚੈੱਕ ਕੀਤੇ ਆ, 6 ਕਰੋੜ ਰੁਪਈਆ ਇਹਨਾਂ ਨੂੰ ਪਿੱਛੇ ਜੇ ਆਇਆ, ਔਰ ਮੈਂ ਪਿਛਲੇ ਪ੍ਰੋਗਰਾਮ 'ਚ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਜੇ ਕਿਤੇ ਤੁਹਾਡੀ ਕੋਈ ਪੈਂਡੈਂਸੀ ਪਈ ਹੈ ਸਾਨੂੰ ਕਾਗਜ਼ ਦਿਓ, ਅਸੀਂ ਤੁਹਾਨੂੰ ਅਸੀਂ ਵੀ ਇਹਨਾਂ ਵੱਲੋਂ ਵੀ ਰੀਪ੍ਰਜੈਂਟੇਸ਼ਨ ਦੇ ਕੇ ਉਹ ਪੈਸੇ ਵੀ ਪੁੱਛ ਲੈਂਦੇ ਹਾਂ ਕਿੱਥੇ ਪਏ ਨੇ, ਕਦੋਂ ਮਿਲਣਗੇ। ਨਾਲੇ ਸਰ ਉਹ ਤੇ 36 ਕਰੋੜ ਰੁਪਈਆ ਪਿਛਲੀ ਵਾਰ ਉਹਨਾਂ ਨੇ ਵੈਦਿਆ ਸਰ ਨੇ ਦੱਸਿਆ ਸੀ, ਪਰ ਐਵਰੇਜ ਪੂਰੀ ਸੈਲਰੀ 10 ਕਰੋੜ ਰੁਪਈਆ ਦਿੰਦੇ ਨੇ, ਔਰ ਉਸ ਤੋਂ ਜ਼ਿਆਦਾ ਦੀ ਇਹਨਾਂ ਕੋਲ ਆਪਣੀਆਂ ਫੀਸਾਂ ਇਕੱਠੀਆਂ ਹੁੰਦੀਆਂ ਤੇ ਕਿਤੇ ਹੋਰ ਵੀ ਤੇ ਮਤਲਬ ਬਿਲਕੁਲ ਸੈਲਰੀ ਨਾ ਦੇਣੀ। ਬਹੁਤ ਬਹੁਤ ਧੰਨਵਾਦ ਤੇ ਸਾਡੇ ਨਾਲ ਹੋਰ ਵੀ ਦਰਸ਼ਨ ਜੁੜੇ ਨੇ ਜੀ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲੇ, ਕਿੱਥੋਂ ਬੋਲੇ ਜੀ? ਸਤਿ ਸ਼੍ਰੀ ਅਕਾਲ ਜੀ ਸਰ, ਅਸੀਂ ਪਟਿਆਲਾ ਕੈਂਪਸ 'ਤੇ ਲੱਗੇ ਹੋਏ ਸੀ ਆਪਣੇ ਰਿਆਤ ਬਾਰਾ 'ਚ। ਜੀ ਜੀ ਸਰ, ਆ ਰਹੀ ਹੋਣੀ ਤੁਹਾਡੀ ਵੀ? ਹਾਂਜੀ, ਤਨਖਾਹ ਨਹੀਂ ਮਿਲੀ?
ਨਹੀਂ ਸਰ, ਸਾਡਾ ਨਾ ਪੀਐਫ ਫੰਡ ਰਹਿੰਦਾ ਜੀ, 10 ਸਾਲ ਦਾ ਕੱਟਦਾ ਸੀਗਾ ਜੀ ਪੀਐਫ, ਪੀਐਫ 2010 ਤੋਂ ਲੈ ਕੇ। ਹਾਂਜੀ ਚਲੋ, ਤੁਸੀਂ ਪਹਿਲੇ ਬੰਦੇ ਹੋ ਤਨਖਾਹ, ਮਤਲਬ ਜਿਨ੍ਹਾਂ ਨੇ ਫੋਨ ਕੀਤਾ ਕਿ ਤਨਖਾਹ ਤੁਹਾਨੂੰ ਮਿਲ ਗਈ ਪੂਰੀ ਹੈ। ਸਰ ਮੈਂ ਨਾ ਪਿਛਲੇ ਸਾਲ ਹੀ ਰਿਜਾਇਨ ਦਿੱਤਾ ਸੀਗਾ, ਉਸ ਕਰਕੇ ਮਿਲ ਗਈ ਸੀ। ਹਾਂਜੀ ਕੋਈ ਗੱਲ ਨੀ ਸਰ, ਪੀਐਫ ਰਹਿ ਗਿਆ ਸੀਗਾ। ਜੇ ਪੀਐਫ ਅੰਦਰ ਜਮਾ ਹੈ ਨਾ ਜੀ ਸਰਕਾਰ ਚ, ਹਾਂਜੀ, ਤੇ ਉਹਨਾਂ ਕੋਲੋਂ ਤੁਸੀਂ ਇੱਕ ਨੰਬਰ ਲੈਣਾ। ਅੱਜ ਕੱਲ ਤੇ ਬੜਾ ਵਧੀਆ ਸਿਸਟਮ ਹੋ ਗਿਆ, ਇੱਕ ਫਾਰਮ ਭਰ ਕੇ ਇਹਨਾਂ ਨੇ ਸਟੈਂਪ ਲਾਉਣੀ ਹੈ। ਸਰ ਉਹ ਨੰਬਰ ਵਗੈਰਾ ਤਾਂ ਹੈਗਾ ਸਰ, ਸਾਡੀ ਨਾ ਕੇਵਾਈਸੀ ਨਹੀਂ ਬਣ ਰਹੀ, ਸਾਡੇ ਨਾਂ ਦੇ ਵਿੱਚ ਥੋੜੀ ਜਿਹੀ ਗੜਬੜ ਆ ਸੀ। ਦੋ ਨਾਮ ਦੇ, ਇੱਕੋ ਨਾਮ ਦੇ ਦੋ ਵਿਅਕਤੀ ਸੀ, ਉਹਨਾਂ ਦੇ ਪਿੱਛੇ ਉਹਨਾਂ ਨੇ ਸਾਡੇ ਫਾਦਰ ਨੇਮ ਨਹੀਂ ਪਾਏ ਸੀ, ਇੱਕ ਦੋ ਬਣਾ ਤਾ ਉਹਨੂੰ। ਅੱਛਾ ਅੱਛਾ, ਉਸ ਕਰਕੇ ਸਾਡੀ ਕੇਵਾਈਸੀ ਨਹੀਂ ਬਣ ਰਹੀ। ਅਸੀਂ ਕੋਈ ਗੱਲ ਨਹੀਂ ਸਰ, ਜਾਂਦੇ ਉੱਥੇ ਗੱਲ ਕਰਦੇ ਹਾਂ ਜੀ। ਕੋਈ ਗੱਲ ਨਹੀਂ ਸਰ, ਅਸੀਂ ਇੱਦਾਂ ਕਰਦੇ ਹਾਂ, ਤੁਸੀਂ ਮੈਨੂੰ ਫੋਨ ਕਰ ਲਿਓ ਕੱਲ ਸਵੇਰੇ, ਆਪਾਂ ਇਹਦੇ ਤੇ ਵੀ ਵਿਚਾਰ ਕਰ ਲਾਂਗੇ। ਔਰ ਇਹ ਤੇ ਸਰਕਾਰ ਕੋਲ ਪੈਸਾ ਪਿਆ ਤੇ ਤੁਹਾਨੂੰ ਮਿਲਣਾ ਹੀ ਹੈ ਹੁਣ, ਪਰ ਇਹ ਦੇਖਣਾ ਪਏਗਾ ਕਿ ਦੋ ਬੰਦਿਆਂ ਦੇ ਥਾਂ ਤੇ ਇੱਕੋ ਦਾ ਪੈਸਾ ਤੇ ਨਹੀਂ ਜਮ੍ਹਾਂ ਕਰਾਤਾ, ਇਹ ਚੀਜ਼ ਦੇਖਣੀ ਪਏਗੀ। ਇਹ ਕਾਨੂੰਨੀ ਨੁਕਤਾ ਭਾਜੀ, ਕਾਲ ਕਰ ਲਿਓ ਇਹਨਾਂ ਨੂੰ, ਕੱਲ ਕਾਲ ਕਰਿਓ ਜੀ, ਆਪਾਂ ਇਹਦੇ ਤੇ ਆਰਟੀਆਈ ਪਾ ਦਾਂਗੇ, ਆਪਾਂ ਪੀਐਫ ਡਿਪਾਰਟਮੈਂਟ ਨੂੰ ਆਪਾਂ ਤੋਂ ਡਿਟੇਲ ਲੈ ਲਾਂਗੇ। ਜੇ ਕਿਤੇ ਡਿਸਕ੍ਰਿਪੈਂਸੀ ਹੋਏਗੀ ਤੇ ਤੁਹਾਡੇ ਪੀਐਫ ਦੇ ਪੈਸੇ ਆਪਣੇ ਆਪ ਜਿਹਦੀ ਵੀ ਲਾਇਬਿਲਟੀ ਬਣੇਗੀ ਦੇਣੇ ਪੈਣਗੇ ਜੀ, ਡੋਂਟ ਵਰੀ। ਸ਼ੁਕਰੀਆ ਜੀ। ਬੱਚੇ ਕੋ ਟਿਊਸ਼ਨ ਫੀਸ ਨਹੀਂ ਲਾਂਗੇ, ਸਾਰਿਆਂ ਨੂੰ ਕਹਿੰਦੇ ਫ੍ਰੀ ਪੜ੍ਹ ਲਓ ਤੇ ਫ੍ਰੀ। ਆਪਾਂ ਚਲੋ ਹੱਸ ਰਹੇ, ਪਰ ਇਹ ਮਾਮਲਾ ਬਹੁਤ ਜ਼ਿਆਦਾ ਗੰਭੀਰ ਹੈਗਾ, ਬੜੀ ਵੱਡੀ ਗੱਲ। ਮੈਂ ਕੰਨ ਤਰਸ ਗਏ, ਕੋਈ ਬੰਦਾ ਪ੍ਰੋਫੈਸਰ ਅਸਿਸਟੈਂਟ ਪ੍ਰੋਫੈਸਰ ਇਹ ਫੋਨ ਕਰਕੇ ਕਹੇ ਕਿ ਮੈਨੂੰ ਤਨਖਾਹ ਪੂਰੀ ਮਿਲੀ ਹੈ, ਅੱਜ ਫੋਨ ਆਇਆ, ਸੋਚ ਲੈਣੇ ਉਹਨਾਂ ਦਾ ਕੀ ਕਹਿਣਾ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ। ਸਰ ਮੈਂ ਨਾ ਰਿਆਤ ਬਾਹਰਾ ਯੂਨੀਵਰਸਿਟੀ ਤੋਂ ਬੋਲਦਾ ਪਿਆ ਜੀ। ਸਟੂਡੈਂਟ ਬੋਲ ਰਹੇ, ਪ੍ਰੋਫੈਸਰ ਬੋਲ ਰਹੇ ਜੀ? ਸਟੂਡੈਂਟ ਬੋਲ ਰਹੇ ਸਰ। ਹਾਂਜੀ ਬੋਲੋ। ਸਰ ਸਾਡਾ ਐਗਰੀਕਲਚਰ ਕੋਰਸ ਹੈ ਜੀ। ਹਾਂਜੀ ਹਾਂਜੀ। ਤੇ ਸਰ UGC ਅਪਰੂਵਲ, ICR ਅਪਰੂਵਲ ਨਹੀਂ ਮਿਲਦਾ ਪਿਆ ਜੀ। ਹਾਂਜੀ। ਅੱਛਾ ਜੀ। ਤੇ ਸਰ ਇਸ ਤੋਂ ਬਾਅਦ, ਡਿਗਰੀ ਤੋਂ ਬਾਅਦ ਸਾਡਾ ਕੋਈ ਫਿਊਚਰ ਹੈ ਸਰ ਇਸ ਤੇ? ਜੇ UGC ਤੋਂ ਅਪਰੂਵਡ ਨਹੀਂ ਹੈ ਵੀਰ ਜੀ ਤੁਹਾਡਾ ਕੋਰਸ, ਤੇ ਫਿਰ ਤੇ ਇਹ ਔਰ ਮਿਨਿਸਟਰੀ ਆਫ HR ਦੋ ਡਿਪਾਰਟਮੈਂਟ ਹੁੰਦੇ ਨੇ ਜਿੱਥੋਂ ਜੋ ਇਹ ਡਿਗਰੀ ਅਪਰੂਵ, ਜਿਹੜੀ ਡਿਗਰੀ ਅਪਰੂਵ ਮੰਨੀ ਜਾਏਗੀ ਕੱਲ ਨੂੰ ਫਿਊਚਰ 'ਚ। ਤੇ ਜੇ ਉਹ ਡਿਗਰੀ, ਤੁਸੀਂ ਉਹਦੇ ਲਈ ਇੱਕ ਸਿੱਧਾ UGC ਨੂੰ ਸਿੰਪਲ ਜੀ ਚਿੱਠੀ ਲਿਖਣੀ ਹੈ, RTA ਪਾਉਣੀ ਹੈ, 10 ਰੁਪਏ ਟਿਕਟ ਲਾ ਕੇ ਵੀ ਆਹ ਕਾਲਜ ਹੈ, ਆਹ ਕੋਰਸ ਦਾ ਨਾਂ ਹੈ, ਕਿਆ ਇਹ ਤੁਹਾਡੀ ਲਿਸਟ 'ਚ ਅਪਰੂਵਡ ਡਿਗਰੀ ਮਿਲੂਗੀ, ਜਵਾਬ ਆ ਜਾਏਗਾ ਜਿੱਥੋਂ ਤੱਕ ਮੈਨੂੰ ਪਤਾ ਹੈ। ਜੇ UGC ਦੀ ਅਪਰੂਵਲ ਨਹੀਂ, ਮਿਨਿਸਟਰੀ ਆਫ HR ਦੀ ਅਪਰੂਵਲ ਨਹੀਂ, ਦੈਟ ਡਿਗਰੀ ਵਿਲ ਨਾਟ ਬੀ ਵੈਲਿਡ ਡਿਗਰੀ। ਇਹ ਗੱਲ ਯਾਦ ਰੱਖੋ, ਕਿਉਂਕਿ ਜਿਹੜੀ ਡਿਗਰੀ ਆ ਔਰ ਕੋਰਸ ਕਰਿਕੁਲਮ ਹੈ, ਚਾਹੇ ਉਹ ਯੂਨੀਵਰਸਿਟੀ ਵੀ ਚਲਾਵੇ, ਉਹਨੂੰ ਐਜ਼ ਪਰ HR ਨੋਮਸ ਉਹ ਕੋਰਸ ਚਲਾਉਣਾ ਪੈਂਦਾ ਹੈ। ਉਨੇ ਘੰਟੇ, ਉਨਾ ਇਨਫਰਾਸਟ੍ਰਕਚਰ, ਉਨੀ ਫੈਕਲਟੀ, ਉਨਾ ਸਾਰਾ ਕੁਝ ਪ੍ਰੋਵਾਈਡ ਕਰਨਾ ਪੈਂਦਾ ਹੈ, ਔਰ ਉਹਦੀਆਂ ਨੋਮਸ ਨੂੰ ਪੂਰਾ ਕਰਨ ਤੋਂ ਬਾਅਦ ਉਨੀ ਇਨਫਰਾਸਟ੍ਰਕਚਰ ਦਿਖਾ ਕੇ ਉਹਦੀ ਅਪਰੂਵਲ ਮਿਲਦੀ ਹੈ। ਜੇ ਉਹ ਅਪਰੂਵਲ ਨਹੀਂ ਹੋਈ ਤੇ ਭਾਜੀ ਤੁਹਾਡੀ ਵਾਕਈ ਖਤਰਾ ਹੈ। ਬਾਕੀ ਫਿਰ ਵੀ ਤੁਹਾਡੀ ਗੱਲ ਮੈਂ ਕੱਚੀ ਮੰਨਦਾ, ਤੁਸੀਂ ਮੇਰੇ ਕੋਲ ਡਿਟੇਲ ਲੈ ਕੇ ਆਓ, ਮੈਂ RTA ਪਾਵਾਂਗਾ ਔਰ ਤੁਹਾਨੂੰ ਉਹਦੀ ਅਪਰੂਵਲ ਯੂਨੀਵਰਸਿਟੀ ਕੋਲੋਂ ਵੀ ਔਰ UGC ਕੋਲੋਂ ਵੀ ਲੈ ਕੇ ਦੇਵਾਂਗਾ, ਅਸਲੀ ਜਵਾਬ ਉਦੋਂ ਦੇ ਪਾਵਾਂਗਾ ਜੀ। ਜੀ, ਤੁਹਾਡੀ ਸੁਣੀ ਗੱਲ ਦਾ ਜਵਾਬ ਦੇਤਾ ਜੀ। ਹੈਲੋ, ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਜੀ? ਹਮਦਰਦ ਬੋਲ ਰਹੇ ਜੀ। ਹਾਂਜੀ ਸਰ, ਹਮਦਰਦ ਟੀਵੀ ਤੇ ਲਾਈਵ ਪ੍ਰੋਗਰਾਮ ਤੇ ਤੁਹਾਡਾ ਸਵਾਗਤ ਹੈ, ਆਪਣਾ ਨਾਮ ਦੱਸੋ। ਹਾਂਜੀ, ਲਾਈਵ ਪ੍ਰੋਗਰਾਮ ਚੱਲਦਾ ਜੀ? ਜੀ ਜੀ, ਬਿਲਕੁਲ ਲਾਈਵ ਚੱਲਦਾ ਜੀ। ਹਾਂਜੀ ਸਰ, ਮੈਂ ਪੁੱਛਣਾ ਸੀ ਸਾਡੇ ਰੈਦਵਾਲਾ ਯੂਨੀਵਰਸਿਟੀ ਵਾਲੇ ਚੇਅਰਮੈਨ ਆ। ਹਾਂਜੀ ਹਾਂਜੀ, ਔਰ ਕੀ ਕਹਿ ਰਹੇ ਹੋ ਸੈਲਰੀ ਬਾਰੇ ਸਾਡੀ? ਤੁਸੀਂ ਪ੍ਰੋਗਰਾਮ ਦੇਖਿਆ ਨਹੀਂ? ਆਈ ਥਿੰਕ ਤੁਸੀਂ ਲੱਗਦਾ ਬਾਅਦ ਚੋਂ ਦੇਖਿਆ, ਬਾਅਦ ਚ ਦੇਖ ਲੈਣ ਤੇ ਵਾਈਸ ਚਾਂਸਲਰ ਜੀ ਨਾਲ ਗੱਲ ਹੋਈ ਹੈ, ਉਹ ਕਹਿੰਦੇ ਕਿ ਮਸਲਾ ਛੇਤੀ ਹੱਲ ਕਰਾਂਗੇ ਅਸੀਂ। ਬਾਕੀ ਸਰਕਾਰ ਦੇ ਧਿਆਨ ਦੇ ਵਿੱਚ ਵੀ ਮਸਲਾ ਹੈਗਾ। ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਨੇ ਇਸ ਚੀਜ਼ ਦਾ ਨੋਟਿਸ ਲਿਆ, ਉਹਨਾਂ ਨੇ ਇਹਦੀ ਜਾਂਚ ਸੌਂਪ ਦਿੱਤੀ ਹੈ ਅੱਗੇ। ਰਾਹੁਲ ਭੰਡਾਰੀ ਜੀ ਉਚੇਰੀ ਸਿੱਖਿਆ ਦੇ ਸਕੱਤਰ ਹੈਗੇ ਨੇ, ਤੇ ਉਹ ਮਾਮਲੇ ਦੀ ਜਾਂਚ ਕਰ ਰਹੇ ਨੇ ਇਸ ਦੀ, ਤੇ ਨਾਲ ਹੀ ਇਹ ਮਾਮਲਾ ਕੈਪਟਨ ਸੰਦੀਪ ਸੰਧੂ ਦੇ ਧਿਆਨ ਵਿੱਚ ਵੀ ਹੈਗਾ, ਮਤਲਬ ਕਿ ਮੁੱਖ ਮੰਤਰੀ ਸਾਹਿਬ ਨੇ ਤਾਂ ਇਸ ਮੁੱਦੇ 'ਤੇ ਪਹਿਲਾਂ ਹੀ ਬੋਲ ਦਿੱਤਾ ਸੀਗਾ, ਤੇ ਉਮੀਦ ਕਰ ਸਕਦੇ ਹਾਂ ਕਿ ਛੇਤੀ ਮਸਲੇ ਦਾ ਹੱਲ ਨਿਕਲੇਗਾ ਜੀ। ਦੇਖਿਆ ਜਾਵੇ ਤੇ ਕਿਉਂਕਿ ਮਸਲਾ ਇੱਕ ਗੰਭੀਰ ਹੈਗਾ ਜੀ, ਬਹੁਤ ਗੰਭੀਰ ਹੈ। ਮੈਨੂੰ ਲੱਗਦਾ ਕਿ ਯੂਨੀਵਰਸਿਟੀ ਦੇ ਮਾਲਕਾਂ ਨੂੰ ਵੀ ਚਾਹੀਦਾ, ਕਿਉਂਕਿ ਜਿਹੜੇ ਸਟੂਡੈਂਟ ਦੇ ਫੋਨ ਆ ਰਹੇ ਉਹ ਵੀ ਆਪ ਚਿੰਤਾ ਦੇ ਡੁੱਬੇ ਹੋਏ ਨੇ ਇਸ ਨਾਲ। ਸਰ ਜੋ ਬਣੂਗਾ ਕੀ? ਜੋ ਟੀਚਰ, ਜੇ ਮੇਰੀ ਗੱਲ ਸੁਣੋ, ਮੇਰੇ ਕਲਾਸ ਦਾ ਟੀਚਰ ਜਿਹਦੇ ਤੇ ਮੇਰਾ ਫੇਥ ਬਣਿਆ ਸੀ, ਟੀਚਰ ਦਾ ਇੰਪੈਕਟ ਮੈਂ ਦੱਸਦਾ।
ਮੈਂ ISO 9000 ਸਰਟੀਫਿਕੇਸ਼ਨ ਦੀ ਆਡਿਟ ਕਰਦਾ ਸੀ ਲੌਂਗ ਬੈਕ ਜੀ ਜੀ ਤੇ ਅਸੀਂ ਸ਼੍ਰੀਨਗਰ ਗਏ ਉੱਥੇ ਅਸੀਂ ਇੱਕ ਸਕੂਲ ਦਾ ਆਡਿਟ ਕੀਤਾ ਤੇ ਸਾਡੇ ਸਾਹਮਣੇ ਮੁੱਦਾ ਕੀ ਆਇਆ ਜਦੋਂ ਸਾਡੀ ਨੌਨ ਕਨਫਰਮੈਂਸ ਲੱਗੀ ਕੰਪਲੇਂਟ ਦੇਖੀ ਟੀਚਰ ਨੇ ਪੜ੍ਹਾਤਾ ਗੇਟ ਵੇ ਆਫ ਇੰਡੀਆ ਇਜ਼ ਇਨ ਦਿੱਲੀ ਔਰ ਇੰਡੀਆ ਗੇਟ ਇਜ਼ ਇਨ ਬੰਬੇ ਬੱਚਾ ਕਹਿੰਦਾ ਉਹ ਠੀਕ ਹੈ ਘਰ ਦੇ ਮਾਂ ਪਿਓ ਦੀ ਲੜਾਈ ਸ਼ੁਰੂ ਹੋ ਗਈ ਮਾਂ ਪਿਓ ਸਵੇਰੇ ਬੱਚੇ ਸਮੇਤ ਆ ਗਏ ਉਹ ਕਹਿੰਦੇ ਹਾਂ ਦੱਸ ਬੇਟਾ ਗੇਟ ਵੇ ਆਫ ਇੰਡੀਆ ਕਿੱਥੇ ਹੈ ਕਹਿੰਦਾ ਜੀ ਦਿੱਲੀ 'ਚ ਹੈ ਇੰਡੀਆ ਗੇਟ ਕਿੱਥੇ ਹੈ ਉਹ ਬੰਬੇ 'ਚ ਹੈ ਟੀਚਰ ਬੁਲਾਇਆ ਗਿਆ ਟੀਚਰ ਕਹਿੰਦਾ ਯੈਸ ਮੈਂ ਇਹੋ ਹੀ ਪੜ੍ਹਾਇਆ ਟੀਚਰ ਨੇ ਆਪਣੀ ਗਲਤੀ ਮੰਨੀ ਸਭ ਕੁਝ ਮੰਨੀ ਬਟ ਬੱਚਾ ਉਸ ਗੱਲ ਨੂੰ ਮਾਂ ਪਿਓ ਦੀ ਗੱਲ ਨੂੰ ਕਿ ਨਹੀਂ ਬੇਟਾ ਇੰਡੀਆ ਗੇਟ ਦਿੱਲੀ 'ਚ ਹੈ ਮੰਨਣ ਨੂੰ ਤਿਆਰ ਨਹੀਂ ਸੀ ਔਰ ਮੈਂ 7ਵੀਂ 8ਵੀਂ ਦੇ ਬੱਚੇ ਦੀ ਗੱਲ ਕਰ ਰਿਹਾ ਇੰਨਾ ਜ਼ਿਆਦਾ ਇੰਪੈਕਟ ਟੀਚਰ ਦਾ ਮਤਲਬ ਅਸੀਂ ਬਚਪਨ 'ਚ ਵੀ ਵੇਖਦੇ ਵੀ ਟੀਚਰ ਸਾਡਾ ਰੋਟੀ ਵੀ ਖਾਂਦਾ ਹੋਏਗਾ ਔਰ ਜਿਹੜਾ ਟੀਚਰ ਸਾਨੂੰ ਰੱਬ ਲੱਗਦਾ ਉਹ ਟੀਚਰ ਨਹੀਂ ਜਿਹੜੇ ਟੀਚਰ ਮਾਨਸਿਕ ਤੌਰ ਤੇ ਪਰੇਸ਼ਾਨ ਹੋਣਗੇ ਪੜਾਉਣਗੇ ਕੀ ਸਵਾਲ ਤਾਂ ਵੱਡਾ ਇਹ ਪਤਾ ਜ਼ਰੂਰ ਮੈਂ ਕਹਿੰਦਾ ਜਿਹੜੇ ਮਾਨਸਿਕ ਤੌਰ ਤੇ ਪੜਾਉਣਗੇ ਕੀ ਆਉਣਗੇ ਕੀ ਔਰ ਕਾਲਜ ਪੂਰੀ ਕਾਲਜ ਤੇ ਆਲੇ ਦੁਆਲੇ ਦੇ ਲੋਕਾਂ ਦੇ ਨਾਲ ਦੇ ਕਾਲਜਾਂ ਤੇ ਨਾਲ ਦੇ ਬੱਚਿਆਂ ਤੇ ਜੀ ਜੀ ਕੀ ਇੰਪੈਕਟ ਪੈ ਰਿਹਾ ਸੋਸਾਇਟੀ ਤੇ ਕੀ ਇੰਪੈਕਟ ਪੈ ਰਿਹਾ ਬਿਲਕੁਲ ਬਿਲਕੁਲ ਚੁੱਕੇ ਨੇ ਹੈਲੋ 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 ਕੋਈ ਨੈਟਵਰਕ ਇਸ਼ੂ ਹੈ ਜੀ ਜੀ ਮੈਂ ਤਾਂ ਇਹੋ ਹੀ ਚਾਹਾਂਗਾ ਭਾਅ ਜੀ ਟੇਬਲ ਤੇ ਬੈਠੀ ਹੈ ਮਾਮਲਾ ਸੋਲਵ ਹੋ ਜੇ ਪੈਸੇ ਸਾਰਿਆਂ ਦੇ ਮਿਲ ਜਾਣ ਹੱਸੀ ਖੁਸ਼ੀ ਇਹ ਜਿਹੜੀ ਇੱਟ ਹੈ ਨਾ ਕਈਆਂ ਨੇ ਹੱਥ ਨਾਲ ਲਾਈ ਹੈ ਤੇ ਕਈਆਂ ਨੇ ਆਪਣੇ ਖੂਨ ਨਾਲ ਕਈਆਂ ਨੇ ਪਸੀਨੇ ਨਾਲ ਲਾਈ ਹੈ ਜੀ ਜੀ ਉਸ ਹਰ ਬੰਦੇ ਦੀ ਜੇ ਕਦਰ ਰੱਖੀ ਜਾਵੇ ਤੇ ਆਪਾਂ ਬਹੁਤ ਅੱਗੇ ਵੱਧ ਜਾਵਾਂਗੇ ਰਿਆਤ ਬਾਰਾ ਫਿਰ ਨੰਬਰ 1 ਬਣ ਸਕਦਾ ਜੀ ਜੀ ਸੋ ਬਹੁਤ ਸਾਰੇ ਫੋਨ ਕਾਲਸ ਆਈਆਂ ਉਮੀਦ ਕਰਦੇ ਹਾਂ ਕਿ ਰਿਆਤ ਬਾਰਾ ਯੂਨੀਵਰਸਿਟੀ ਦੇ ਮਾਲਕ ਇਸ ਸਮੱਸਿਆ ਦੇ ਵੱਲ ਧਿਆਨ ਦੇਣਗੇ ਖਾਸ ਤੌਰ 'ਤੇ ਵਾਈਸ ਚਾਂਸਲਰ ਹੈਗੇ ਨੇ ਪ੍ਰੋਫੈਸਰ ਡਾਕਟਰ ਦਲਜੀਤ ਸਿੰਘ ਹੋਰਾਂ ਅਤੇ ਵਿਦਿਆਰਥੀਆਂ ਲਈ ਉਹਨਾਂ ਨੇ ਬਹੁਤ ਵੱਡੀ ਗੱਲ ਕੀ ਹੈ ਅਤੇ ਉਮੀਦ ਕਰਦੇ ਹਾਂ ਕਿ ਆਪਣੇ ਸਟਾਫ ਮੈਂਬਰਾਂ ਦਾ ਵੀ ਸਾਥ ਦੇਣਗੇ ਪਰ ਇਹ ਸੱਚਾਈ ਹੈ ਕਿ ਜਿਨ੍ਹਾਂ ਚਿਰ ਇਸ ਸਿਸਟਮ ਦੇ ਵਿੱਚ ਸੁਧਾਰ ਨਹੀਂ ਹੁੰਦਾ ਜਿਹੜੇ ਉਹਨਾਂ ਦੇ ਹੱਕ ਨੇ ਪ੍ਰੋਫੈਸਰਾਂ ਦੇ ਸਟਾਫ ਮੈਂਬਰਾਂ ਦੇ ਹੱਕ ਨੇ ਜਿਨ੍ਹਾਂ ਚਿਰ ਉਹਨਾਂ ਨੂੰ ਨਹੀਂ ਮਿਲਦੇ ਕੋਈ ਵੀ ਅਦਾਰਾ ਤਰੱਕੀ ਨਹੀਂ ਕਰ ਸਕਦਾ ਇਸ ਸਮੱਸਿਆ ਵੱਲ ਧਿਆਨ ਦੇਣਾ ਪਏਗਾ ਰਾਤ ਬਾਰਾਂ ਦੇ ਕੈਂਪਸ ਲਗਾਤਾਰ ਹੋਰ ਨਵੇਂ ਤੋਂ ਨਵੇਂ ਖੁੱਲ੍ਹਦੇ ਜਾ ਰਹੇ ਨੇ ਲੇਕਿਨ ਜਿਹੜੇ ਪੁਰਾਣੇ ਕੈਂਪਸ ਨੇ ਜੇ ਉਹਨਾਂ ਦੇ ਵਿੱਚ ਇਹ ਵੱਡੀਆਂ ਸਮੱਸਿਆਵਾਂ ਖੜੀਆਂ ਹੋਈਆਂ ਨੇ ਤਾਂ ਵੱਡੇ ਜਿਹੜੇ ਕੈਂਪਸ ਤੁਸੀਂ ਬਣਾ ਰਹੇ ਹੋ ਉਹ ਖੰਡਰ ਬਣ ਸਕਦੇ ਇਹ ਰਿਐਲਿਟੀ ਹੈਗੀ ਹੈ ਜੇ ਤੁਸੀਂ ਇਸ ਉੱਤੇ ਅੱਖਾਂ ਉੱਤੇ ਪੱਟੀ ਬੰਨਦੇ ਹੋ ਤਾਂ ਸਭ ਤੋਂ ਵੱਡੀ ਮੂਰਖਤਾ ਹੋਏਗੀ ਕਿਉਂਕਿ ਜੇ ਆਲਰੇਡੀ ਤੁਹਾਡੇ ਸਾਰੇ ਕੈਂਪਸ ਦੇ ਵਿੱਚ ਇੰਨੀਆਂ ਵੱਡੀਆਂ ਸਮੱਸਿਆਵਾਂ ਖੜੀਆਂ ਹੋਈਆਂ ਨੇ ਤਾਂ ਫਿਰ ਨਵੀਆਂ ਬਿਲਡਿੰਗਾਂ ਖੜਾ ਕਰਨ ਦਾ ਕੀ ਮਤਲਬ ਬਣਦਾ ਕੀ ਤੁੱਕ ਬਣਦਾ ਇਹ ਸਮਝ ਤੋਂ ਪਰੇ ਹੈਗੀ ਹੈ ਇਸ ਕਰਕੇ ਇਹ ਸਾਰੀਆਂ ਸਮੱਸਿਆਵਾਂ ਜਿਹੜੇ ਤਮਾਮ ਹੈਗੀਆਂ ਨੇ ਜੇ ਇੰਨੇ ਵੱਡੇ ਪੱਧਰ ਉੱਤੇ ਫੋਨ ਕਾਲਾਂ ਆ ਰਹੀਆਂ ਨੇ ਸਵਾਲ ਉੱਠ ਰਹੇ ਨੇ ਅਤੇ ਲੋਕ ਇਹ ਵੀ ਕਹਿ ਰਹੇ ਨੇ ਅਸੀਂ ਹੁਣ ਆਪਣਾ ਹੱਕ ਲੈਣ ਦੇ ਲਈ ਸੁਨੀਲ ਮੱਲਣ ਜੀ ਦੇ ਰਾਹੀਂ ਅਦਾਲਤ ਦਾ ਦਰਵਾਜ਼ਾ ਵੀ ਖੜਕਾਵਾਂਗੇ ਇਟ ਮੀਨਸ ਉਹਨਾਂ ਨਾਲ ਧੱਕਾ ਕਿਤੇ ਨਾ ਕਿਤੇ ਜ਼ਰੂਰ ਹੋ ਰਿਹਾ ਸੋ ਇੱਕ ਛੋਟੀ ਜਿਹੀ ਗੱਲ ਕਹਾਂਗਾ ਮੇਰੀ ਬੇਨਤੀ ਹੈ ਰਿਆਤ ਬਾਰਾਂ ਨੂੰ ਹੱਥ ਜੋੜ ਕੇ ਇਸ ਮੀਡੀਆ ਸਾਹਮਣੇ ਕਿ ਮਕਾਨ ਨਾ ਬਣਾਓ ਘਰ ਬਣਾਓ ਬੜਾ ਵੱਡਾ ਫਰਕ ਜੇ ਇਸ ਛੋਟੀ ਜਿਹੀ ਗੱਲ 'ਚ ਮਕਾਨ ਇੱਟਾਂ ਨਾਲ ਬਣਦਾ ਘਰ ਪਰਿਵਾਰ ਨਾਲ ਬਣਦਾ ਔਰ ਜਿਹੜੀ ਸਾਡੀ ਇਹ ਸੋਸਾਇਟੀ ਹੈ ਤੁਹਾਡੀ ਯੂਨੀਵਰਸਿਟੀ ਹੈ ਲੋਕਾਂ ਦੀਆਂ ਦੁਆਵਾਂ ਲਵੋ ਬਦੂਆ ਦਾ ਪੈਸਾ ਕੰਮ ਨਹੀਂ ਆਉਣਾ ਕਿਸੇ ਦੇ ਵੀ ਨਹੀਂ ਆਉਣਾ ਮੇਰੇ ਵੀ ਨਹੀਂ ਆਉਣਾ ਕਿਸੇ ਹੋਰ ਦੇ ਵੀ ਨਹੀਂ ਆਉਣਾ ਜੋ ਥੋੜ੍ਹਾ ਬਹੁਤ ਪੈਸਾ ਹੱਕ ਦਾ ਹੈ ਦਿਓ ਆਪਾਂ ਪਿਆਰ ਨਾਲ ਇਸ ਮਸਲੇ ਨੂੰ ਸੋਲਵ ਕਰੀਏ ਅੱਗੇ ਵਧੀਏ ਕਾਨੂੰਨ ਦੀ ਲੜਾਈ ਬਹੁਤ ਲੰਬੀ ਬਹੁਤ ਔਖੀ ਹੈ ਔਰ ਇਹ ਵੀ ਗੱਲ ਸਮਝ ਤੋਂ ਪਰੇ ਹੈ ਕਿ ਇੰਨੀ ਜਾਇਦਾਦ ਲੈ ਕੇ ਜਾਣੀ ਵੀ ਕਿੱਥੇ ਹੈਗੀ ਹੈ ਕਿਉਂਕਿ ਕਰੋੜਾਂ ਦੇ ਜਿੰਨੇ ਵੱਡੇ ਵੱਡਿਆਂ ਦੇ ਹੱਥ ਖੜੇ ਕਰਤੇ ਜਿੰਨਾ ਲੰਮਿਆਂ ਬਾਤ ਹੱਥ ਖਾਲੀ ਹੱਥ ਚਲ ਗਏ ਜੀ ਉਹਨਾਂ ਨੂੰ ਵੀ ਅੱਜ ਇਦਾਂ ਲੱਗਦਾ ਕਿ ਸਾਡੇ ਕੋਲ ਕੁਝ ਵੀ ਨਹੀਂ ਹੈਗਾ ਜਦੋਂ ਬਿਮਾਰੀ ਇੰਨੀ ਵੱਡੀ ਖੜੀ ਹੋ ਗਈ ਹੈ ਤਾਂ ਉਹਨਾਂ ਉਹ ਤੁਸੀਂ ਦੇਖ ਲਓ ਕਿ ਇੰਨਾ ਪੈਸਾ ਹੋਣ ਦੇ ਬਾਵਜੂਦ ਅੱਜ ਇੱਕ ਵੈਕਸੀਨ ਬਣਾਉਣ ਲੱਗਿਆ ਪੂਰੇ ਵਿਸ਼ਵ ਦੇ ਜਿਹੜੇ ਵੱਡੇ ਮਾਹਰ ਲੱਗੇ ਹੋਏ ਨੇ ਇਸ ਕਰਕੇ ਪੈਸਾ ਉਹਨਾਂ ਕੋਲ ਕਮਾਓ ਜਿਨ੍ਹਾਂ ਕੋਲ ਪਹੁੰਚ ਸਕਦਾ ਹੈਗਾ ਸੋ ਹੁਣ ਸਾਨੂੰ ਦੋ ਇਜਾਜ਼ਤ ਅਤੇ ਪ੍ਰੋਗਰਾਮ ਨੂੰ ਸ਼ੇਅਰ ਤੁਸੀਂ ਜ਼ਰੂਰ ਕਰ ਦਿਓ ਤਾਂ ਜੋ ਜਿਹੜੀ ਤੁਹਾਡੀ ਆਵਾਜ਼ ਹੈਗੀ ਹੈ ਉਹ ਰਾਤ ਬਾਰਾਂ ਯੂਨੀਵਰਸਿਟੀ ਦੇ ਪ੍ਰਸ਼ਾਸਨ ਤੱਕ ਪਹੁੰਚ ਸਕੇ ਸਰਕਾਰਾਂ ਦੇ ਕੰਨਾਂ ਤੱਕ ਪਹੁੰਚ ਸਕੇ ਅਤੇ ਮੱਲਣ ਸਾਹਿਬ ਤੁਹਾਡਾ ਅਸੀਂ ਜ਼ਰੂਰ ਧੰਨਵਾਦ ਕਰਦੇ ਹਾਂ ਉਮੀਦ ਵੀ ਤੁਹਾਡੇ ਤੋਂ ਕਰਦੇ ਹਾਂ ਕਿ ਜੇ ਤੁਸੀਂ ਪ੍ਰੋਫੈਸਰ ਅਤੇ ਹੋਰ ਜਿਹੜੇ ਸਟਾਫ ਮੈਂਬਰ ਨੇ ਉਹਨਾਂ ਨੇ ਤੁਹਾਡੇ ਉੱਤੇ ਜਿਹੜਾ ਭਰੋਸਾ ਜਿਤਾਇਆ ਤੁਸੀਂ ਉਹਨਾਂ ਦਾ ਭਰੋਸਾ ਟੁੱਟਣ ਨਹੀਂ ਦਿਓਗੇ ਅਤੇ ਉਹਨਾਂ ਨੂੰ ਇਨਸਾਫ ਦਵਾ ਕੇ ਰਹੋਗੇ ਜੀ ਮੈਂ ਪੂਰੀ ਮਦਦ ਕਰਾਂਗਾ ਪੂਰੀ ਕੋਸ਼ਿਸ਼ ਕਰਾਂਗਾ ਔਰ ਪੂਰੀ ਇਮਾਨਦਾਰੀ ਨਾਲ ਕਰਾਂਗਾ ਜੀ ਜੀ ਪਰਮਾਤਮਾ ਕੋ ਡਰ ਕੇ ਇੰਨੀ ਗੱਲ ਕਹਿਣਾ ਜੀ ਜੀ ਸ਼ੁਕਰੀਆ ਜੀ ਹੁਣ ਸਾਨੂੰ ਦੋ ਇਜਾਜ਼ਤ ਤੁਸੀਂ ਦੇਖਦੇ ਰਹੋ ਹਮਦਰਦ ਟੀਵੀ ਸਤਿ ਸ਼੍ਰੀ ਅਕਾਲ